Assalamu alaikum. Allah khair. Main tenu kehne tu itthe ko khloti hai. Main paise plate wapas kar rahi si. Allah mere matthe lag. Oh pyar diyan gallan mere na, mohabbat diyan gallan mere na. Te khloti hai is naukar ko. Oh tu dasse na oh bagairta. Oh tambu kinne laune ne, bartan kinne kinne ne. Tenu pata hai mere bhra di shaadi hai. Tu itthe khlota hai. Oh janab main aap tambu laaye ne. Main aap tariyan bichhaiyan ne. Acha. Tariyan main bichhatiyan. Haan. Utte gitka main rakhtiyan. Bahut achhi. Yani mere bhra da nikah sare padan ge hain. चबला बगैरता हया करिया कर तेन कि नौकरे तो नौकरिया कर ऑटोग्राफ लैन लई आओगे ते मैं तुहानू ऑटोग्राफ नहीं देवांगा मैनू लिखना नहीं आउंदा वैसे मैं तुहानू जुत्ती ते लिखना मैं तुहानू दसा बदतमीजी कोई ना करी केड़ा एक्टर है जिहड़ा मैनू नहीं आउंदा मौले नू मौला ना मारे ते मौला नहीं मरदा शकुंतला याद करो पूरणमासी की वो रात जब मंदिर के पिछवाड़े इस राक्षस ने तुम्हारे साथ भौम संपत किया था भूल गई की बकवास है की बदतमीजी है तुम भी याद करो रोहित क्या राहुल हाँ तुम भी याद करो कि तुम्हारी रगों में भी मेरा खून दौड़ रहा है हाँ याद आया गोपी लेकिन तुम भी याद करो दिवाली की बारात तुम्हारे हाथ में जो दिया था वो मैंने ही दिया था और वही दिया तुमने इसे दिया था जिसने बाद में पूजा की थी भूल गई तुम भी शंकर क्या हुआ गोपी शंकर हाँ तुम्हारी माता की चिता को चिता खा गया शंकर ये हिंदी नहीं ये तुम्हारी बकवास है देखिए एक्टर एंजुम दली एक्टर अच्छा तू एक्टर ते है हाँ तनु पता मेनू भी बड़ा शौक है काम करने का फिल्म आज तू तेरा तो वाकफ है ही फिल्म आज तू काम करेंगी हाँ ते घर आज कौन करेगा ਲੋਕੀ ਆਸਾਮ ਇਦਾਂ ਲੈ ਕੇ ਬੈਠੇ ਨੇ ਤੁਸੀਂ ਫਿਲਮਾਂ 'ਚ ਟੁਰ ਪਈਆਂ ਓਏ ਤੈਨੂੰ ਮੈਂ ਕਿੰਨੀ ਦਫਾ ਕਿਹਾ ਨਾ ਮੈਨੂੰ ਯਾਦ ਕਰਾਇਆ ਕਰ ਗੁਰਬਤ ਘਰਾਂ ਦਾ ਕੰਮ ਇਹ ਕੀ ਹੋਇਆ ਭਲਾ ਹਾਂ ਕਿਉਂ ਓਏ ਵਾਕਫੀਅਤ ਦੱਸ ਮੈਨੂੰ ਫਿਲਮਾਂ ਮੈਨੂੰ ਕਹਿ ਰਹੀ ਹੈ ਵਾਕਫੀਅਤ ਸਈਏ ਨੂਰ ਨੂੰ ਜਾਣਨੀ ਹੈ ਹਾਂਜੀ ਉਹਦਾ ਛੋਟਾ ਭਰਾ ਮੇਰਾ ਵਾਕਫ ਹੈ ਮਈਤ ਨੂਰ ਲਾਸ਼ਾਂ ਤੇ ਫਿਲਮਾਂ ਬਣਾਉਂਦਾ ਇਹ ਤੇ ਕੋਈ ਵੱਡੀ ਗੱਲ ਨਹੀਂ ਤੁਹਾਡੀ ਐਡੀ ਵਾਕਫੀਅਤ ਅਸੀਂ ਅਲਹਮਦੁਲਿਲਾ ਬੜਾ ਕੰਮ ਕੀਤਾ ਹੈ ਅੱਛਾ ਜੀ ਆ ਕੱਲ ਟੀਵੀ ਵਾਲੇ ਮੇਰੇ ਪਿੱਛੇ ਆਏ ਸਨ ਉਹ ਕਿਉਂ ਬਈ ਉਹ ਕਿਸ਼ਤਾਂ ਤੇ ਲਿਆਂਦਾ ਹੈ ਨਾ तेरे सदके जावा तेरी वाकफियत ए वाकफियत नहीं है बगैती है अच्छा तेरा पुत्र हां सैयद नूर की सुन काम करना ते मेनू भी नहीं करन देना अच्छा आज क्या काम करेगा मैं करांगी ओ बंदे दीया पुत्रा बनो ओए फिल्मा च अगर भाई दा वे तन्नू चांस मिल भी गया ते तू की करांगी डांस करांगी आ ताडा बेड़ा ही तर जाए मां ना पहले कुड़ियां नु पूछीदा सी आपको क्या आता है मुझे खाना बनाना आता है मुझे सिलाई कढ़ाई आती है हुन जिन्नू पूछ लो मुझे डांस आता है किन्ना क नचना जी ओ नच नच के पूरा पाकिस्तान ते खराब कर दिता जे मां ना पहले ड्रामा करन आई दा सी जवान जवान मुंडे बैठे हुंदे सी वेख हुण केड़ी केड़ी पार्टी बैठी तुहाडा बेड़ा तर जे वे फ्राई पान नाल के सिर होए आए अगले हां चाचा जी भी आए ने और कसम चुका के पूछ लो घर साड़ी चाची नू कह के आए ने मैं जरा दाता साहब सलाम करके आया ओए बाबे ते बाबे तू ही ते साडे सूफी खराब कर दते ने ओए सूफी साहब और ए बड़े खोचल हो गए ने तुहाडी वजह तो खुदा दी कसम राती सामने बैठ के ड्रामा बैठ दे सवेरे कचहरियां जाके साडे खिलाफ जुलूस भी कढ़दे ने कंजरखाना बंद करो कंजरखाना बंद करो ਕਿੰਨਾ ਕਿ ਨੱਚਣਾ ਤੁਹਾਡਾ ਬੇੜਾ ਤਰ ਜਾ ਇੰਨਾ ਡਾਂਸ ਤੁਸੀਂ ਕੀਤਾ ਹੁਣ ਤੇ ਮੁਸਲਮਾਨਾਂ ਦਾ ਵਸ ਨਹੀਂ ਚੱਲਦਾ ਇਹ ਜਨਾਜ਼ੇ ਤੇ ਵੀ ਦੋ ਗਾਣੇ ਪਾ ਲੈ ਕਿ ਫੁੱਫੀ ਲੇਟ ਹੈ ਚਲੋ ਨਹੀਂ ਤੇ ਚਿੰਚਕਾ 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 ਮੁਰਦਾ ਵੀ ਉੱਠ ਕੇ ਬਹਿ ਜਾ ਦਫਨਾ ਤੇ ਤੁਸੀਂ ਦੇਣਾ ਹੀ ਹੈ ਆ ਜਾਂਦੀ ਭਾਰ ਦੇ ਦੋ ਗਾਣੇ ਵਹਾ ਦਿਓ ਯਾਰ ਹੁਣ ਤੇ ਇੰਨਾ ਚਸ ਪੈ ਗਿਆ ਪਾਕਿਸਤਾਨੀਆਂ ਨੂੰ ਇਹ ਟ੍ਰੇਨ ਦੀ ਟਿਕਟ ਲੈਂਦੇ ਨੇ ਪੁੱਛਦੇ ਨੇ ਵਿੱਚ ਕਿੰਨੇ ਗਾਣੇ ਨੇ ਉਹ ਬੰਦਾ ਪੁੱਛੇ ਰਾਹ 'ਚ ਟੀਟੀ ਨੱਚਦਾ ਜਾਏਗਾ ਬੈਠੋ ਬੈਠੋ ਪੰਜ लेट मुसलमान बैठो जेड़े काम आए हो बस शुरू होने वाला ही है बस इन्हों रस्सियां से खिंचना देना ने छिंच कच शुरू हो जाना भाई वाह भी वाह तू भी बड़ा नचता है जोरा बाई का मुंडा
ਜੋਦਾ ਬਾਈ ਹੁੰਦਾ ਹੈ ਆ ਜੋਰਾ ਬਾਈ ਵੀ ਹੈ ਬਗੈਰਤਾ ਕੀ ਕਰੇਗੀ ਡਾਂਸ ਕਰਕੇ ਡਾਂਸ ਕਰਾਂਗੀ ਔਰ ਕੀ ਕਰਾਂਗੀ ਓ ਉਤੋਂ ਤੁਹਾਨੂੰ ਸ਼ਰਮ ਨਹੀਂ ਆਉਂਦੀ ਜਿਹੜੇ ਗਾਣੇ ਤੇ ਤੁਸੀਂ ਨੱਚਦੀ ਹੋ ਕਿਹੜੇ ਗਾਣੇ ਖੁਦਾ ਦੀ ਕਸਮ ਇਹ ਜਿਹੜੇ ਗੰਦੇ ਸ਼ਾਇਰ ਨੇ ਇਹ ਜਿਹੜੇ ਗੰਦੇ ਗਾਣੇ ਲਿਖਦੇ ਨੇ ਇਹ ਮੈਨੂੰ ਮਿਲ ਜਾਣ ਮੈਂ ਇਹਨਾਂ ਦੇ ਮਹਿੰਦਿਆਂ 'ਚ ਠੁੱਡੇ ਮਾਰਾਂ ਕਿਉਂ ਜੀ ਉਹ ਬਗੈਰਤੋਂ ਜੋ ਰਾਤੀ ਵੇਖਦੇ ਹੋ ਸਵੇਰੇ ਉੱਠ ਕੇ ਲਿਖ ਦਿੰਦੇ ਹੋ ਉਹਨਾਂ ਦੀਆਂ ਆਪਣੀਆਂ ਕੋਈ ਧੀ ਪੈਣਾ ਨਹੀਂ ਇਹ ਕੀ ਗਾਣਾ ਲਿਖਿਆ ਮੈਂ ਨਵਾਂ ਗਾਣਾ ਸੁਣਿਆ ਅੱਲਾ ਦੀ ਕਸਮ ਪੱਪੀਆਂ ਦੇ ਪੈਸੇ ਵੱਖਰੇ ਜੱਫੀਆਂ ਦੇ ਵੱਖਰੇ ਹੁਣ ਆਪਣੇ ਮਾਂ ਦਾ ਦੱਸੋ ਚਾਚਾ ਜੀ ਤੁਹਾਡੇ ਕੋਲ ਜੋ ਸਿਰਫ ਪੱਪੀਆਂ ਦੇ ਹੁਣ ਤੁਸੀਂ ਤਾਂ ਮਰ ਗਏ ਬਿਸਤਰਾ ਕਰ ਲੈ ਉਹ ਇਹ ਕੀ ਗਾਣਾ ਜੱਫੀ ਪਾ ਤੂੰ ਇੱਕ ਵਾਰ ਗੁਜਰਾ ਬਾਕੀ ਕੌਮਾਂ ਢਿੱਲੀਆਂ ਨੇ ਯਾਰ ਇਹ ਕੀ ਗਾਣਾ ਚੱਲੀ ਸਾਵਾਂ ਦੀ ਹਨੇਰੀ ਦੋ ਅਨਾਰ ਹਿੱਲ ਗਏ ਇੰਨੀ ਹਨੇਰੀ ਚੱਲੀ ਸਿਰਫ ਅਨਾਰ ਹਿੱਲੇ ਇਹ ਚਾਚੇ ਦਾ ਸਰੂ ਕਿਉਂ ਨਹੀਂ ਹਿੱਲਿਆ ਯਾਰ ਗਾਣੇ ਬਿਲਕੁਲ ਨਹੀਂ ਚੰਗੇ ਆ ਆ ਕੀ ਗਾਣਾ ਅਖੇ ਕੁੰਡੀ ਨਾ ਖੜਕਾ ਸੋਹਣਿਆ ਸਿੱਧਾ ਅੰਦਰ ਆ ਦੱਸੋ ਇਹ ਗਾਣਾ ਤੇ ਨਹੀਂ ਇਹ ਤੇ ਦਾਵਤ ਹੈ ਆ ਅਖੇ ਚੱਖ ਲੈ ਅੰਗੂਰ ਭਾਵੇਂ ਚੂਸ ਲੈ ਤੂੰ ਅੰਬੀਆਂ ਇਹ ਗਾਣਾ ਤੇ ਨਹੀਂ ਇਹ ਤੇ ਫਰੂਟ ਦੀ ਮਸ਼ਹੂਰੀ ਹੈ ਕੀ ਗਾਣੇ ਨੇ ਜੱਫੀ ਘੁੱਟ ਕੇ ਜੇ ਭਾਵੇਂ ਇੱਕ ਵਾਰ ਗੁਜਰਾ ਦੱਸੋ ਜੇ ਗੁਜਰ ਜੱਫੀ ਪਾ ਕੇ ਬੈਠੇ ਰਹੇ ਤੇ ਦੁੱਧ ਮਰਾਸੀਆਂ ਵੇਚਣਾ ਦੇ ਜਵਾਬ ਉਹਨੂੰ ਦੱਸੋ ਯਾਰ ਕੁੜਤੀ ਹੈ ਗਿੱਲੀ ਗਿੱਲੀ ਲਾਚਾ ਹੈ ਗਿੱਲਾ ਗਿੱਲਾ ਦੱਸੋ ਤੇਰੀ ਮਾਂ ਨੂੰ ਬੰਦਾ ਮਿਲਿਆ ਉਹ ਵੀ ਢਿੱਲਾ ਢਿੱਲਾ ਤੇਰਿਆ ਪੁੱਤਰਾ ਇਹ ਕੀ ਗਾਣੇ ਨੇ ਇਹ ਗਲਤ ਗਾਣੇ ਨੇ ਗਾਣਾ ਤੇ ਗਾਇਆ ਇਹਦੀ ਅੰਮੀ ਨੇ ਵਾਹ ਵਾਹ ਉਹ ਆਪਣੀ ਕਿਤਾਬ ਦੇ ਵਿੱਚ ਫਰਮਾਉਂਦੇ ਨੇ ਜਵਾਨੀ ਦੇ ਅਸੂਲ ਦੇ ਵਿੱਚ ਕਿ ਮੰਜੀ ਤਾਂ ਟੁੱਟ ਗਿਆ ਬਾਵਾ ਸ਼ੇਰ ਮਮਦਾ ਸ਼ਾਵਾ ਸ਼ਾਵਾ ਦੱਸ ਬਗੈਰ ਤੋਂ ਇਹ ਕੀ ਗਾਣੇ ਨੇ ਇਹਦੇ ਚ ਇੰਨਾ ਖੁਸ਼ ਨਾ ਹੋ ਇਹਦੇ ਚ ਇੰਨਾ ਖੁਸ਼ ਨਾ ਹੋ ਇਹ ਤੇ ਉਸ ਮਸਕੀਨ ਦੀ ਮਜਬੂਰੀ ਹੈ ਗਾਣੇ ਕਿਹੜੇ ਨੇ ਗਾਣਿਆਂ ਦੀ ਗੱਲ ਹੋ ਰਹੀ ਬਕ ਬਕ ਨਾ ਕਰੋ ਤੁਹਾਨੂੰ ਪਤਾ ਮੈਂ ਤੇ ਕੜੀਆਂ ਗਾਣੇ ਕਰਦੀ ਨਹੀਂ ਤੂੰ ਕਿਹੜੇ ਕਰਨੀ ਹੈ ਮੈਂ ਤੇ ਉਹ ਕਰਨੀ ਹੈ ਜਿਹੜਾ ਨਵਾਂ ਆਇਆ ਕਿਹੜਾ ਪਾਪੀ ਚੁੱਲੋ ਅੱਲਾ ਬੇੜਾ ਗਰਕ ਕਰੇ ਜਿੰਨੇ ਉਹ ਗਾਣਾ ਲਿਖੇ ਇੱਕ ਬੱਚੀ ਤਕਲੀਫ 'ਚ ਸਾਰੇ ਉਹਦਾ ਮਜ਼ਾ ਲੈਣ ਡੇ ਇਹ ਕੀ ਗਾਣਾ ਟਨਨਨ ਆ ਅਨਿਨਨ ਉ ਅਨਿਨਨ ਆਈ ਇਹ ਕੀ ਗਾਣਾ ਉਤੋਂ ਪਾਕਿਸਤਾਨ ਚ ਇੱਟੋ ਹੀ ਚੀਜ਼ ਹਰ ਬੰਦਾ ਗਾਈ ਆਉਣ ਡਿਆ ਖੁਦਾ ਦੀ ਹਰ ਬੰਦੇ ਨੇ ਗਾਤੀ ਬਰਾਰੂ ਲੱਖ ਨੇ ਗਾਤੀ ਸਜਾਦ ਅਲੀ ਨੇ ਗਾਤੀ ਹੋਰ ਤੇ ਹੋਰ ਲਾਲੇ ਤਾਉਲਾ ਨੇ ਵੀ ਪਾਪੀ ਚੂਲੋ ਖਾਤਾ ਅੰਗਰੇਜ਼ਾਂ ਦੇ ਕਹਿੰਦੇ ਪਾਪੀ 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 ਚੂਲੋ ਰੀ ਵਰੀ ਵਾਹ ਓਰੀ ਵਰੀ ਬਾਹੂ ਤਾਉਲਾ ਨੇ ਕਿਵੇਂ ਗਾਏ ਨੀ ਪਾਪੀ ਚੂਲੋ ਟੁਰ ਜਾਣਗੇ ਨੀ ਪਾਪੀ ਚੂਲੋ ਟੁਰ ਜਾਣਗੇ ਫਿਰ ਲੱਭਦੀ ਫਿਰੇਂਗੀ ਰੀ ਵਰੀ ਵਾਹ ਨੀ ਸਸੀਏ ਆ ਨੀ ਸਾਂਵੜ ਉਹ ਨੀ ਮੋੜ ਜਾ ਤੂੰ ਕਿਉਂ ਨਹੀਂ ਮੈਂ ਫਿਲਮਾਂ 'ਚ ਕੰਮ ਕਰ ਸਕਦੀ ਹੂੰ ਤੁਸੀਂ ਨਹੀਂ ਕਰ ਸਕਦੀਆਂ ਫਿਲਮਾਂ 'ਚ ਕੰਮ ਤੁਹਾਨੂੰ ਕੀ ਪਤਾ ਹੋਵੇ ਕੀ ਅਮਾਨ ਨਾ ਬਾਹਰ ਦੀਆਂ ਔਰਤਾਂ ਨੂੰ ਪੁੱਛੋ ਅਮਰੀਕਾ ਕੈਨੇਡਾ ਉਹਨਾਂ ਨੂੰ ਪੁੱਛੋ ਆਪ ਕੀ ਕਰਤੀ ਹੈ ਮੈਂ ਜੀ ਪਾਇਲਟ ਹੂੰ ਮੈਂ ਇੰਜੀਨੀਅਰ ਹੂੰ ਮੈਂ ਡਾਕਟਰ ਹੂੰ ਅੱਛਾ ਬਲਾ ਗੁਜ਼ਾਰਾ ਹੋ ਜਾਂਦਾ ਹੈ ਇੰਡੀਆ ਦੀਆਂ ਔਰਤਾਂ ਕਿਉਂ ਮੀਡੀਆ 'ਤੇ ਛਾ ਗਈਆਂ ਕਿਉਂ ਉਹਨਾਂ ਨੂੰ ਪਤਾ ਕਿ ਟੀਵੀ 'ਚ ਕਿਵੇਂ ਆਈ ਦਾ ਕਿਵੇਂ ਦੱਸੀ ਦੀ ਸਾਰੀ ਗੱਲ ਅੱਛਾ ਪੀ ਟੀਵੀ ਲਾ ਲਓ ਟੱਕ ਉਹ ਹੀ ਔਰਤਾਂ 1965 ਦੀ ਵਜ੍ਹਾ ਤੋਂ ਜਿਹਨਾਂ ਜੰਗ ਲੱਗੀ ਸੀ ਉਹ ਹੀ ਖਬਰਾਂ ਪੜਨੀਆਂ ਮੁਲਤਾਨ ਮੈਂ ਤਿੰਨ ਬੰਦੇ ਮਰ ਗਏ ਆਪ ਖਬਰੇ ਸੁਣੇ ਮੈਂ ਬੱਚੇ ਕੀ ਦਵਾਈ ਲੈ ਕੇ ਆਤੇ ਹੋ ਉਰਦੂ ਨਹੀਂ ਠੀਕ ਲਾ ਜੀ ਚੈਨਲ ਮਾਨ ਇਮਾਨ ਤਾਜ਼ੋ ਇਹਨੇ ਨੇ ਕੁੜੀਆਂ ਨੇ ਕੱਪੜੇ ਪਾਏ ਨੇ ਆ ਕੇ ਇੰਝ ਕਰਦੀਆਂ ਹਰਿਆਣਾ 'ਚ ਤਿੰਨ ਮਰ ਗਏ ਤਿੰਨ ਹਰਿਆਣਾ 'ਚ ਮਰ ਗਏ ਦੋ ਸੁਣਨ ਵਾਲੇ ਫੁੜ ਗਿਆ ਐਂ ਜਗਲੀਆਂ ਟੱਪ ਦੇ ਵਿੱਚ ਲੰਮੇ ਪਈਆਂ ਹੁੰਦੀਆਂ ਇਹ ਨਹੀਂ ਉੱਤੇ ਚੱਗ ਹੁੰਦੀ ਹੈ ਇੰਝ ਬੋਤਲ ਫੜ ਕੇ ਕਹਿੰਦੀਆਂ ਲੀਜ਼ਾ ਸਪਰਾਈਟ ਸੇ ਨਹਾਤੀ ਹੈ ਅਮਾਨਾ ਉਹ ਤਾਂ ਨਹਾਉਂਦੀ ਰਹਿੰਦੀ ਹੈ ਚਾਚੇ ਵਰਗੇ ਇਹੋ ਹੀ ਧਿਆਨ ਰੱਖਦੇ ਚੱਗ ਹੁਣ ਥੱਲੇ ਹੋਈ ਹੁਣ ਥੱਲੇ ਹੋਈ ਚੱਗ ਥੱਲੇ ਨਹੀਂ ਹੁੰਦੀ ਚਾਚਾ ਉੱਤੇ ਟੁਰ ਜਾਂਦੇ ਤੁਸੀਂ ਨਹੀਂ ਕਰ ਸਕਦੀਆਂ ਜਾਓ ਕੰਮ ਨਾ ਜੀ ਨਾ ਨਾ ਜੀ ਨਾ ਚਲੋ ਨਿਕਲ ਇੱਥੋਂ ਚੱਲ ਚੱਲ ਜਾ ਕੇ ਪੂਰੀ ਛਾਂਜ ਨੂੰ ਉਠਾ ਮੈਨੂੰ ਧੱਕੇ ਨਾ ਦਿਆ ਕਰ ਮੈਂ ਤੇਰਾ ਲਿਹਾਜ਼ ਕਰਨਾ ਮੈਂ ਤੈਨੂੰ ਦੱਸਾਂ ਉਹ ਕਿਉਂ ਮਾਲਕ ਹੈ ਤੂੰ ਮੇਰਾ ਨਹੀਂ ਤਾਂ ਦੱਸੋ ਪਾ ਜੀ ਆਪਣੀ ਇਮਾਨਦਾਰੀ ਨਾਲ ਦੱਸੋ ਐਡਾ ਕਦ ਹੁੰਦਾ ਕਿਸੇ ਗੈਰਤਮੰਦ ਦਾ ਨਹੀਂ ਇਹ ਚੱਲ ਦਫਾ ਯਾਰ ਦੌੜ ਜਾ ਮੈਂ ਕਹਿ ਤਾਈ ਅੱਜ ਤੋਂ ਬਾਅਦ ਮੈਨੂੰ ਮੂੰਹ ਨਾ ਲਾਹੀ ਪੂਰੀ ਜਾਂਦੇ ਨੂੰ ਉਠਾ ਹੁਣ ਕਹ ਜੀ ਤਿਆਰ ਹੋ ਮੈਨੂੰ ਪਤਾ ਹੈ ਤੇਰੀ ਕੀ ਕਦਰ ਹੈ ਕੀ ਯਕੀਨ ਕਰ ਤੂੰ ਹੀਰੋ ਹੈ ਆਹਾ ਤੈਨੂੰ ਇਧਰੋਂ ਵੇਖੋ ਸ਼ੱਕ ਚੀਮਾ ਲੱਗਣਾ ਥੈਂਕ ਯੂ ਤੈਨੂੰ ਪਿੱਛੋਂ ਵੇਖੋ ਸ਼ਾਨ ਲੱਗਣਾ ਤੈਨੂੰ ਇਧਰੋਂ ਵੇਖੋ ਤੇ ਸ਼ਾਹਰੁਖ ਖਾਨ ਲੱਗਣਾ ਤੈਨੂੰ ਇੱਥੋਂ ਵੇਖੋ ਤੇ ਮੁਸਤਫਾ
ਹੀ ਲੱਗਣਾ ਇਹ ਤੇਰੇ ਚ ਤੇਰੇ ਪਿਓ ਵਾਲੀ ਕੋਈ ਗੱਲ ਨਹੀਂ ਇਹ ਗੱਲ ਕੀ ਜ਼ਮਾਨਾ ਆ ਗਿਆ ਭਰਾਵਾਂ ਦੇ ਖੂਨ ਸਫੈਦ ਹੋ ਗਏ ਨੇ ਬੰਦਾ ਜਾਵੇ ਤੇ ਜਾਵੇ ਕਿੱਥੇ ਔਰ ਨਾ ਮੁਰਾਦਾ ਤੂੰ ਇੱਥੇ ਖਲੋਤਾ ਤੇ ਅੰਦਰ ਜਾ ਕੇ ਵੇ ਸਾਡੇ ਵੀਰ ਨਾਲ ਕੀ ਹੋਣ ਡਿਆ ਓਏ ਤੂੰ ਇੱਥੇ ਇੰਜੋਏ ਕਰਨ ਡਿਆ ਉਹ ਅੰਦਰ ਖੱਜਲ ਹੋਣ ਡਿਆ ਜ਼ਲੀਲ ਹੋਣ ਡਿਆ ਬਸ ਕਰਦੇ ਵੀਰਾ ਬਸ ਕਰਦੇ ਤੂੰ ਤੇ ਮੇਰਾ ਗਲੇਜਾ ਹੀ ਚੀਰ ਦਿੱਤਾ ਓਏ ਇੱਕ ਭਰਾ ਤੇ ਪੀੜ ਬਣੀ ਹੋਵੇ ਤਾਂ ਦੂਜੇ ਨੂੰ ਪਤਾ ਨਾ ਲੱਗੇ ਓਏ ਇਹ ਤਾਂ ਕਦੀ ਮੈਂ ਜ਼ਿੰਦਗੀ 'ਚ ਸੋਚਿਆ ਵੀ ਨਹੀਂ ਸੀ ਜਾ ਕੇ ਵੇ ਇਹ ਕਰਨ ਤੋਂ ਪਹਿਲੇ ਮੈਂ ਮਰ ਕਿਉਂ ਨਾ ਗਿਆ ਸੁਣਨ ਤੋਂ ਪਹਿਲੇ ਮੈਂ ਮਰ ਕਿਉਂ ਨਾ ਗਿਆ ਰੱਬ ਦਾ ਵਾਸਤਾ ਹੀ ਮੈਨੂੰ ਇੱਕ ਵਾਰੀ ਦੱਸ ਦੇ ਮੇਰਾ ਵੀਰ ਕਿੱਥੇ ਹੈ ਓਏ ਮੇਰੇ ਵੀਰ ਨੂੰ ਕੁਝ ਹੋ ਗਿਆ ਤੇ ਮੈਂ ਦੁਨੀਆ ਨੂੰ ਅੱਗ ਲਾ ਦੇਗਾ ਓਏ ਰੱਬ ਦਾ ਵਾਸਤਾ ਹੀ ਮੇਰਾ ਵੀਰ ਕਿੱਥੇ ਹੈ ਓਏ ਮੇਰਾ ਵੀਰ ਮੈਨੂੰ ਬੁਲਾ ਦੇ ਕਿੱਥੋਂ ਆਏ ਹੋ ਜੀ ਤੁਸੀਂ ਅਸੀਂ ਇਹ ਜੀ ਤੁਹਾਡੀ ਪਿਛਲੀ ਗਲੀ ਚ ਕੈਸੀ ਇਤਫਾਕ ਦੀ ਗੱਲ ਹੈ ਤੁਸੀਂ ਸਾਡੀ ਪਿਛਲੀ ਗਲੀ ਚ ਰਹਿੰਦੇ ਹੋ ਅਸੀਂ ਤੁਹਾਡੀ ਅਗਲੀ ਗਲੀ ਚ ਰਹਿੰਦੇ ਆ ਸ਼ਾਦੀ ਹੋ ਗਈ ਜੀ ਤੁਹਾਡੀ ਜੀ ਨਹੀਂ ਤੁਸੀਂ ਅਸਰ ਕਰੋ ਸ਼ਾਦੀ ਹੁਣ ਕਰ ਲਓ ਕਬਜ਼ਾ ਭਾਵੇਂ 2 ਸਾਲ ਬਾਅਦ ਦੇ ਦੇਣਾ ਨਾ ਕੀ ਤੁਹਾਡਾ ਜੀ ਮੇਰਾ ਨਾਮ ਬਿੱਲੀ ਬਿੱਲੀ ਹਾਂ ਮੇਰੀ ਮਾਂ ਮੈਨੂੰ ਕਬੂਤਰ ਕਹਿੰਦੀ ਸੀ ਅੱਛਾ ਮੈਨੂੰ ਮੂੰਹ ਚ ਪਾ ਕੇ ਝਾੜੀਆਂ ਚ ਲੈ ਜਾ ਇੰਜੋਏ ਕਰ ਅਸਲ ਚ ਮੈਂ ਸ਼ਾਦੀ ਕਰਨਾ ਚਾਹਵਾਂ ਇਹ ਜਿਹੜਾ ਮੇਰਾ ਨਿੱਕਾ ਭਰਾ ਹੈ ਨਾ ਉਹਦਾ ਵਿਆਹ ਹੋਣ ਡਿਆ ਤੇ ਮੇਰਾ ਵਿਆਹ ਨਹੀਂ ਹੋਣ ਡਿਆ ਨਮਾਜ਼ ਪੜਿਆ ਕਰ ਰੋਜ਼ੇ ਰੱਖਿਆ ਕਰ ਅੱਜ ਹੀ ਆਏ ਨੇ ਮੌਲਵੀ ਖਾਲਦ ਪੁੱਛ ਲਓ ਇਹਨਾਂ ਨੂੰ ਨਹੀਂ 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 ਜ਼ਰਾ ਦੱਸ ਉਹ ਤੇ ਅੰਦਰ ਹੈ ਹੀ ਨਹੀਂ ਮੈਂ ਨਾ ਝੂਠ ਹੀ ਬੋਲ ਦਿੱਤਾ ਮੈਂ ਝੂਠ ਦਿਆ ਪੁੱਤਰਾ ਮੈਂ ਸ਼ਾਦੀ ਕਰਨਾ ਚਾਹੁੰਦੀ ਸਿੰਗਰ ਨਾਲ ਇੱਧਰ ਆਏ ਨੇ ਸਕਿੰਟਾ ਪਹਿਲੇ ਤੇ ਤੂੰ ਐਕਟਰ ਨਾਲ ਵਿਆਹ ਕਰਨਾ ਚਾਹੁੰਦੀ ਸੀ ਹੋ ਹੋ ਝੂਠ ਬੋਲਣ ਡਿਆ ਮੈਂ ਤੇ ਮੈਨੂੰ ਤੇ ਪਸੰਦ ਹੀ ਨਹੀਂ ਇਧਰ ਆ ਕੌਣ ਜਰਾ ਕੀ ਕਹਿ ਰਹੀ ਹੈ ਕੌਣ ਪਸੰਦ ਹੈ ਮੈਨੂੰ ਮੈਨੂੰ ਸਿੰਗਰ ਆ ਪਾਣੀ ਵਿੱਚ ਗਿਲਾਮ ਤੂੰ ਮੇਡੀ ਕੁਲਫੀ ਹੈ ਤੈ ਕੋ ਕਿਥੋਂ ਕਿਥੋਂ ਚੱਕ ਪਾਵਾਂ ਠੰਡਾ ਪਾਣੀ ਖੂਈ ਦਾ ਠੰਡਾ ਪਾਣੀ ਖੂਈ ਦਾ ਰੱਬ ਨੇ ਮਲਾਪ ਕੀਤਾ ਕਛੂ ਕੁਮੇ ਤੇ ਚੂਈ ਦਾ ਵਾ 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 ਅੱਕ ਦੇ ਬੂਟੇ ਗੁਲਾਬ ਥੀ ਗਏ ਨਹਿਰਾਂ ਦੇ ਪਾਣੀ ਸ਼ਰਾਬ ਥੀ ਗਏ ਬਾਬਾ ਇਹ ਜੱਟਣ ਦੀਆਂ ਆਈਆਂ ਲੰਡੇ ਦੀਆਂ ਪੈਂਟਾਂ ਅੱਜ ਕੱਲ ਦੇ ਛੂਰ ਨਵਾਬ ਥੀ ਗਏ ਇਹ ਕੀ ਬਕਵਾਸ ਕਰ ਰਹੇ ਹੋ ਭੈਣ ਤੁਸੀਂ ਸ਼ਾਦੀ ਕਰ ਰਹੇ ਆ ਇਹ ਸਾਨੂੰ ਲੜਾਉਣਾ ਚਾਹੁੰਦੀ ਹੈ ਕੀ ਮਤਲਬ ਕਦੀ ਕਹਿੰਦੀ ਸਿੰਗਰ ਪਸੰਦ ਹੈ ਤੇ ਕਦੀ ਕਹਿੰਦੀ ਐਕਟਰ ਪਸੰਦ ਹੈ ਫਿਰ ਇਹਨੂੰ ਅਸੀਂ ਆਪਣੇ ਫਨ ਦੀ ਮਾਰ ਦੇਵਾਂਗਾ ਵੈਰੀ ਗੁੱਡ ਸਿੰਗਿੰਗ ਕਰ ਮੈਂ ਉਹਦੇ ਅੱਗੇ ਐਕਟਿੰਗ ਕਰਾਂਗਾ ਓਕੇ ਜਿਹੜਾ ਉਹਨੂੰ ਪਸੰਦ ਹੈ ਦਾਣਾ ਉਹਦੀ ਚੋਲੀ 'ਚ ਸੁੱਟ ਦਿੱਤਾ ਓਕੇ ਓਕੇ ਚੱਲ ਭਾਈ ਬਾਹ ਫੜੋ ਦੀ ਤੂੰ ਮੇਰੀ ਸਕੀ ਭੈਣ ਹੈ ਇਹ ਫਿਲਮ 'ਚ ਸੀਨ ਹੈ ਹੀ ਨਹੀਂ ਓ ਯੈਸ ਓਕੇ ਐ ਤਵਜੋ ਹਾਂਜੀ ਸੋਨਾ ਨਾ ਚਾਂਦੀ ਨਾ ਕੋਈ ਮਹਿਲ ਜਾਣੇ ਮਲ ਦੁਜੁਗੋਮ ਦਜਮੋ ਫਿਰ ਵੀ ਇਹ ਵਾਦਾ ਹੈ ਤੁਸੇ ਤੂੰ ਜੋ ਕਰੇ ਪਿਆਰ ਮੁਝ ਝੂਟੋ ਜ਼ੁਗੁਰ ਤੁਜੁਗੋ ਆਜ਼ਾਦੀ ਬਣੂਗਾ ਸੋਨਾ ਨਾ ਚਾਂਦੀ ਨਾ ਕੋਈ ਮਹਿਲ ਜਾਣੇ ਮਲ ਤੁਜੁਗੋ ਮੈਂ ਤੂੰ ਪੁੱਤਰਾ ਸੀਡੀ ਚੇਂਜ ਕਰ ਲੈ ਚੇਂਜ ਕਰ ਲੈਂਦੇ ਛਣ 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 ਕਣ ਮੰਗਾ ਨੀ ਤੇਰੀਆਂ ਜਿੱਧਰੋਂ ਵੀ ਮੈਂ ਲੰਘਾ ਨੀ ਤੇਰੀਆਂ ਛਣ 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 ਕਣ ਮੰਗਾ ਵਾਹ ਤੇ ਸੀ ਸੀ ਬੋ ਸੋ ਸਰੀ ਕੇ ਨਮ ਡਾਕ ਤੇ ਗੱਜ ਗੱਜ ਕਾ ਦਾ ਦਾ ਰੇ ਸਾਂ ਸੇ ਪਤੀ ਕੇ ਚੁਕੋ ਸੋ ਸਰੀ ਕੇ ਨਮ ਡਾਕ ਤੇ ਗੱਜ ਗੱਜ ਕਾ ਦਾ ਦਾ ਰੇ ਸਾਂ ਸੇ ਪਤੀ ਕੇ ਚੁਕੋ ਸੋ ਸਰੀ ਕੇ ਨਮ ਡਾਕ ਤੇ ਗੱਜ ਗੱਜ ਕਾ ਦਾ ਦਾ ਰੇ ਸਾਂ ਸੇ ਪਤੀ ਕੇ ਚੁਕੋ ਸੋ ਸਰੀ ਕੇ ਨਮ ਡਾਕ ਤੇ ਗੱਜ ਗੱਜ ਕਾ ਦਾ ਦਾ ਰੇ ਸਾਂ ਸੇ ਪਤੀ ਕੇ ਚੁਕੋ ਦਾ ਦਾ ਟੀਕਾ ਪਾਪੀ ਪਾਪੀ ਚੂਲੋ ਚੂਲੋ ਰੱਬ ਦਾ ਵਾਸਤਾ ਹੈ ਮੱਝ ਨੂੰ ਚੋ ਲਓ ਪਾ ਅੰਨਾ ਹੋ ਗਿਆ ਭੈਣਾ ਉਹ ਕਾੜਿਓ ਬਸ ਕਿੱਥੋਂ ਮਿਲੇਗੀ ਓਏ ਮਰੇ ਬਗੈਰ ਤਾਂ ਮੈਨੂੰ ਤਾਂ ਮਾਰਨ ਵਾਲਾ ਕਰ ਦਿੱਤਾ ਤੂੰ ਡੱਡੂ ਕਿੱਥੇ ਡੱਡੂ ਮੈਨੂੰ ਕੀ ਪਤਾ ਓ ਡੱਡੂ ਓਏ ਕੌਣ ਓ ਡੈਡੀ ਡੈਡੀ ਡੱਡੂ ਓ ਤੇਰੇ ਨੈਣਾ ਨੇ ਆ ਓ ਤੇਰੇ ਨੈਣਾ ਨੇ ਕੀਤਾ ਓ ਕੀਤਾ ਐਸਾ ਜਾਦੂ ਮੇਰੇ ਤੇ
ਵੇ ਸੋਹਣੀਆਂ ਅੱਖਾਂ ਵਾਲੇ ਮੈਂ ਰਹਿ ਗਈ ਤੇਰੇ ਤੇ ਓ ਤੇਰੇ ਨੈਣਾ ਨੇ ਓ ਤੇਰੇ ਨੈਣਾ ਨੇ ਕੀਤਾ ਐਸਾ ਜਾਦੂ ਮੇਰੇ ਤੇ ਵੇ ਕਾਲੀ ਬੂਤੀ ਵਾਲਿਆ ਲਖ ਲਾਨਤ ਤੇਰੇ ਤੇ ਓ ਤੇਰੇ ਨੈ ਹੈਲੋ ਜੀ ਹੋ ਸਕੇ ਤੋ ਮੇਰਾ ਇੱਕ ਕੰਮ ਕਰੋ ਬੱਚੀ ਬੱਚੀ ਮਾਰਨੀ ਆਪਣੇ ਮਾਨ ਨਾ ਦੱਸ ਕਹਿੰਦਾ ਬੱਚੀ ਮਾਰਨੀ ਓਏ ਕਦੀ ਮਰੀਆਂ ਹਮੇਸ਼ਾ ਅਸੀਂ ਮਰਨੇ ਆ ਬੱਚਿਆਂ ਦੀਆਂ ਫੀਸਾਂ ਸੂਈ ਗੈਸ ਤੇ ਬਿੱਲ ਇੱਧਰ ਲੈ ਕੰਮ ਉੱਧਰ ਲੈ ਇਹਨਾਂ ਦਾ ਕੀ ਹੈ ਸ਼ੀਤਿਆ ਤੂੰ ਮਰ ਗਿਆ ਮੀਤਿਆ ਤੂੰ ਆ ਜਾ ਹੁਣ ਆ ਹੀ ਨਾ ਜਾਈ ਉੱਥੇ ਬੈਠਾ ਰਹੀ ਮਤਲਬ ਤੁਰ ਪਵੇ ਮੈਨੂੰ ਬੁਲਾ ਹਾਂਜੀ ਚਲੋ ਤੁਸੀਂ ਨਾ ਬਹੁਤ ਠੇਡਾ ਲੱਗਾ ਅਗਲਿਆਂ ਦੇ ਸਟਿੱਕਰ ਬਣ ਜਾਣੇ ਨੇ ਹੋ ਸਕੇ ਤੋ ਮੇਰਾ ਇੱਕ ਕੰਮ ਕਰੋ ਦਿਨ ਹੈ ਨਾਜ਼ੁਕ ਬੜੇ ਆਰਾਮ ਉਹ ਸੁਰ ਫਿਟੇ ਮੋਹ ਤੇਰਾ ਲੱਖ ਲਾਣ ਤੇਰੀ ਜ਼ਿੰਦਗੀ ਤੇ ਇਹ ਗਾਣਾ ਬੇਟੇ ਗਾਣਾ ਹੋ ਸਕੇ ਤੋ ਮੇਰਾ ਇੱਕ ਕੰਮ ਕਰੋ ਮਸੀਹ ਤੋਂ ਫਟਾ ਲੈ ਕੇ ਆ ਲੈ ਬੇੜ ਮਾਰ ਕੇ ਤੇਰੇ ਮੈਂ ਦੰਦ ਬੰਦ ਤੂੰ ਇੱਥੇ ਖਲੋ ਕੇ ਕੀ ਕਰ ਰਹੀ ਹੈ ਜਾਓ ਜਾ ਕਰਕੇ ਚਾਹ ਬਣਾ ਕਰਕੇ ਲਾਓ ਬਣਾ ਕਰਕੇ ਲਾਓ ਅਬੂ ਅਬੂ ਮੇਰਾ ਡੱਡੂ ਬੇਟਾ ਸੋ ਸਵੀਟ ਬੇਟਾ ਅਬੂ ਮੇਰਾ ਛੋ ਅਬੂ ਸਾਡੀ ਹਮਸਾਈ ਨਹੀਂ ਸ਼ੀਤਾ ਅੱਛਾ ਤੁਹਾਡੀ ਦਾਵਤ ਕਰਨਾ ਚਾਹੁੰਦੀ ਨਹੀਂ ਨਹੀਂ ਮੈਂ ਕਦੀ ਕਿਸੇ ਦੇ ਘਰੋਂ ਰੋਟੀ ਨਹੀਂ ਖਾਧੀ ਅਬੂ ਤਾਂ ਮੇਰੀ ਓਹੋ ਮੈਂ ਤੈਨੂੰ ਅੰਦਰ ਵੀ ਸਮਝਾਇਆ ਸੀ ਮੈਂ ਲਾਸਟ ਇੱਕ ਬਾਨਾ ਬੇਟਾ ਮੈਂ ਤੁਹਾਨੂੰ ਕਿਉਂ ਨਹੀਂ ਯਕੀਨ ਆਉਂਦਾ ਉਹ ਵੀ ਵਿਚਾਰੇ ਨਾਲੇ ਵਾਲੇ ਵੀ ਕੀ ਕਰਨ ਐਡੀ ਚਬੁਰਜੀ ਦਾ ਕੌਣ ਨਾਲਾ ਬਣਾਇਆ ਪਰੇ ਦਫਾ ਓਏ ਬਾਬਾ ਬੋਸ ਕਰਨ ਦਾ ਚਾਰ ਸੱਪ ਜੋੜ ਕੇ ਦਿੰਨੇ ਉਹ ਬਾਬਾ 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 ਓਏ ਮੈਂ ਕਦੀ ਕਿਸੇ ਕੋਲ ਰੋਟੀ ਨਹੀਂ ਖਾਦੀ ਬਸ ਅਬੂ ਤੁਹਾਡੀ ਪਸੰਦ ਦੀਆਂ ਡਿਸ਼ਾਂ ਮੇਰੀ ਪਸੰਦ ਦੀਆਂ ਹਾਂਜੀ ਮਸਲਨ ਕੀ ਕਾਬਲੇ ਨਟ ਬੋਲਡ ਸਾਈਕਲ ਦੇ ਟਾਇਰ ਪੁਰਾਣੀ ਜੁੱਤੀਆਂ ਬੇਟੇ ਮੂੰ ਤੇਰਾ ਮੈਂ ਇਹ ਚੀਜ਼ਾਂ ਖਾਣਾ ਇਹ ਹਲੇ ਸਲਾਹ ਦੇ ਉਹ ਦੁਰ ਲਾਨਤ ਓਏ ਪੇੜ ਮਾਰਿਓ ਤੁਹਾਡੀ ਮਾਂ ਸਵੇਰ ਦੀ ਮੇਰੇ ਨਾਲ ਲੜਨ ਰਹੀ ਉਹ ਕਹਿੰਦੀ ਹੈ ਤੂੰ ਸਭ ਤੋਂ ਛੋਟੇ ਦਾ ਵਿਆਹ ਕਰਨ ਡਿਆ ਵੱਡਿਆਂ ਦਾ ਕਿਉਂ ਨਹੀਂ ਕਰ ਰਿਹਾ ਗੱਲ ਤੇ ਬਿਲਕੁਲ ਠੀਕ ਹੈ ਅਬੂ ਜੇ ਸਾਡੇ ਵਿਆਹ ਨਹੀਂ ਕਰਨੇ ਸਾਡੀ ਆਪਰੇਸ਼ਨ ਹੀ ਕਰਾ ਦਿਓ ਓਏ ਓ ਨਲਾਇਕਾ ਅਪੈਂਡਿਕਸ ਦਾ ਆਪਰੇਸ਼ਨ ਹੋਵੇ ਤਾਂ ਕਿ ਅਸੀਂ ਫਿਰਦੇ ਰਹੀਏ ਬੇਟੇ ਮੂੰ ਤੁਹਾਡਾ ਤੁਸੀਂ ਨਲਾਇਕ ਹੋ ਤੁਹਾਡਾ ਵਿਆਹ ਨਹੀਂ ਹੋਣਾ ਸਾਰੀ ਜ਼ਿੰਦਗੀ ਸਾਦਾ ਹੀ ਫਿਰੋਗੇ ਡੈਡੀ ਪੂਰੀ ਦੁਨੀਆ ਦੇਖੇਗੀ ਯਾ ਤੇਰਾ ਬੇਟਾ ਪੂਰੀ ਸਕਰੀਨ ਪੈਗਾ ਅਪਨ ਸਾਲਾ ਕੇ ਸਾਥ ਮਗਜ਼ ਮਾਰੀ ਨਹੀਂ ਕਰਨੇ ਕਾ ਏਕਦਮ ਖਲਾਸ ਕਾ ਡਲੇਗਾ ਏ ਏ ਸਾਲਾ ਟਪੋਰੀ ਲੋ ਏ ਨਹੀਂ ਲੱਗਦਾ ਮਾ ਤੇਰਾ ਪੇ ਨਹੀਂ ਲੱਗਦਾ ਏ ਏ ਰਾਮ ਜਾਲੇ ਨਹੀਂ ਲੱਗਦਾ ਨਹੀਂ ਲੱਗਦਾ ਆ ਲੱਗਦਾ ਆ ਲੱਗਦਾ ਤੇਰੀ ਮੈਂ ਓਏ ਉੱਤੇ ਦਿਆ ਪੁੱਤਰਾ ਚਪੇੜ ਮਾਰੀ ਲੱਗਦਾ ਗੱਡ ਰਾ ਪਿਆ ਮੇਰੇ ਤੇ ਤੇ ਪਿਓ ਕਾ ਦੇ ਇਹ ਤੇ ਮਲਕ ਸਟੀਲ ਉਹ ਪਰੇ ਬਕਵਾਸ ਕਰੀ ਜਾਣ ਦੇ ਤੂੰ ਆ ਤੁਹਾਡੀ ਮਾਂ ਜਿਹੜੀ ਸਵੇਰ ਦੀ ਲੜ ਲੜ ਆ ਗਈ ਲੁਕ ਜਾ ਮੈਨੂੰ ਲੁਕ ਜਾ ਸਾਰੇ ਅਬਾ ਸੋਫੇ ਦੇ ਪਿੱਛੇ ਲੁਕ ਜਾ ਪੀੜ ਚੋਕੇ ਤੂੰ ਹੈ ਕਿੱਥੇ ਆਵੇਂ ਤੂੰ ਮਾਮਾ ਮਾਮਾ ਚੋਕੇ ਮਾਮਾ ਮਾਮਾ ਪਰਾ ਹਟ ਜਾ ਮੇਰਾ ਸੋ ਛੱਡ ਮੇਰਾ ਕਿਉਂ ਅੰਮੀ ਕਿੱਥੇ ਮੈਂ ਨਾਮ ਮਰਾਦ ਕੱਢ ਪਿਓ ਨੂੰ ਬਾਹਰ ਚੁੱਪ ਕਰੋ ਸੁਮਿਤਰਾ ਸੁਮਿਤ ਤੁਹਾਰੇ ਪਾਸ ਖੜਾ ਹੈ ਕੁੱਤੇ ਦੇ ਆ ਪੁੱਤਰਾ ਅਬੇ ਆ ਵੇ ਮਰ ਜਾਂ ਚੋਕਿਓ ਪਿਓ ਨੂੰ ਚੋਣ ਲੱਗੇ ਹੋ ਕਿਉਂ ਹੁਣ ਆਪਣੀਆਂ ਡਿਊਟੀਆਂ ਉਹਨਾਂ ਦੇ ਨਾ ਪਾ ਮੈਂ ਕਿਹੜੀ ਬਾਹਰ ਨਿਕਲ ਗਿਆ ਤੇਰਾ ਕੱਕ ਕੱਢਾ ਲੈ ਮਰੇ ਤੂੰ ਅੱਪਾ ਜੀ ਹਾਂਜੀ ਅੱਲਾ ਦੀ ਕਸਮੇ ਸਿੱਧੇ ਹੋਈਓ ਬਹੁਤ ਬੁਰੇ ਲੱਗ ਰਹੇ ਮੈਨੂੰ ਦੂਰੋਂ ਲੱਗਦਾ ਚਿੰਗ ਚਿੰਗ ਖਲੋਤਾ ਉਹ ਬਣੇ ਤਾਂ ਹਾਂ ਹੋਰ ਬਾਸ ਕਰੀ ਜਾਣ ਦੇ ਤਾੜੀ ਵੇਖਦਾ ਮਾਰ ਦੇ ਮੈਨੂੰ ਵੀ ਮਾਰ ਦੇ ਵੇਖ ਕਰੀ ਤੇਰਾ ਆ ਤੁਹਾਡੀ ਮਾਂ ਨਹਿਰ ਏ ਅੱਛਾ ਜੀ ਹਰ ਸਾਲ ਬੰਦਾ ਲੈਂਦੀ ਹੈ ਦਾ ਬੇੜਾ ਤਰਜ ਚਾਹੁੰਨੀ ਕੀ ਤੇਰਾ ਕੱਖ ਨਹੀਂ ਛੱਡਦਾ ਕੀ ਹਾਲ ਓਏ ਓ ਮੈਨੂੰ ਨਾ ਆਪਣੇ ਦੇ ਸੱਟ ਲਈ ਕੰਨਾਂ ਚੋਂ ਪਚਕਾਰੀਆਂ ਨਿਕਲ ਜਾਣੀਆਂ ਜੇ ਮੈਂ ਤੇਰੇ ਉੱਤੇ ਡਿੱਗ ਪਿਆ ਇਹ ਤੇ ਉਹ ਔਰਤ ਹੈ ਜਿਹਨੂੰ ਨਿਸ਼ਾਨੇ ਇਮਤਿਆਜ਼ ਮਿਲਣਾ ਚਾਹੀਦਾ ਕਿਉਂ ਮੈਨੂੰ ਇਹ ਉਹ ਮੁਜਾਹਿਦ ਔਰਤ ਹੈ ਜਿਨੇ ਏਟਾ ਵੱਡਾ ਰਿਸਕ ਲਿਆ ਜਦੋਂ ਦਾ ਅੱਬਾ ਤੇਰੇ ਨਾਲ ਵਿਆਹ ਹੋਇਆ ਪੂਰਾ ਮੱਲਾ ਸਾਡੀ ਮਾਂ ਨੂੰ ਕਹਿੰਦਾ ਕੀ ਆਪ ਦਾ ਗਾਜ਼ੀ ਬਿਲਕੁਲ ਠੀਕ ਕਹਿੰਦਿਆ ਮੇਰਾ ਮੁੰਡਾ ਮੈਂ ਆਪ ਦਾ ਗਾਜ਼ੀ ਆ ਇਹਦੀ ਮਾਂ ਨੂੰ ਨੇਪੀ ਪਾਉਣ ਲੱਗੀ ਫੜ ਕੇ ਮਰ ਗਈ ਸੀ ਮੈਨੂੰ ਤਾਂ ਤੂੰ ਤੇ ਗਾਜ਼ੀ ਸ਼ੁਕਰ ਕਰ ਬਚ ਗਈ ਪਹਿਲੀ ਰਾਤ ਹੀ ਖਬਰ ਲੱਗ ਜਾਣੀ ਸੀ ਕੀ ਕਿ ਬੱਚੀ ਮਲਬੇ ਤਲੇ ਆ ਕੇ ਜਾਂ ਬਾਹਰ ਇਹ ਮੇਰੀ ਕਿਸਮਤ ਦਾ ਅਮਰ ਦੱਸ ਗੱਲ ਕੀ ਹੋਈ ਏ ਤੈਨੂੰ ਅੱਜ ਜ਼ਰੂਰ ਪੁੱਛਾਂਗਾ ਕੀ ਦੱਸ ਤੇ ਸਹੀ ਇਹ ਰਕਸ਼ਾ ਖੋਲਿਆ ਕਿੰਜ ਸੀ ਉਹ ਤੇਰਾ ਫਿਟੇ ਮੂੰਹ ਏ
ابو نام دیا گل کی ہوئی سی امیتا پتر میں کتے کھولیا سی رکشہ تے ہم دا موڑ تو پوچھ لاؤ ہاں ہویا کی بھلا ہویا کی بھلا کی کی ہویا باجی ابا جی انج نہ کرو کیوں کی ہے کی ہے تینو کی ہے کی ہے یار اسی تیرے نال مذاق کرنے ہیں تو ٹڈھو لڑنے ہیں یار ਅਸੀਂ ਚੌਰੀ ਬੰਦੇ ਅਸੀਂ ਟਡੋ ਲੜੀਦਾ ਇਹ ਮਰ ਜਾਣਾ ਬੱਚੇ ਖਾਣ ਵਾਲੀ ਭਲਾ ਨਾ ਮੁਰਾਦ ਤੇਰਾ ਤੈਨੂੰ ਤੇ ਨਾਮ ਹੈ ਖਾਦਾ ਬੇਨ ਪੁੱਛੋ ਹੈ ਫੈਕਟਰੀ ਦੇ ਕਾਗਜ਼ਾਂ ਸੌਰੀ ਅਬ ਤਰ ਜਾਣਿਓ ਗੱਲ ਕਰਦੇ ਨਾਲ ਮਜ਼ਾਕ ਕਰਦੇ ਹੋ ਨਹੀਂ ਐਵੇਂ ਨਹੀਂ ਤੇ ਫੈਕਟਰੀ ਦੇ ਕਾਗਜ਼ਾਂ ਰੱਖੇ ਪਠਾਣ ਅੱਗੇ ਤੇ ਪੈਸੇ ਚੁੱਕੇ ਪਠਾਣ ਕੋਲੋਂ ਅਬੂ ਬੈਂਕ ਬੈਲੈਂਸ ਵੀ ਤੁਹਾਡੇ ਕੋਲ ਹੈ ਘਰ 'ਚ ਬੇਪਨਾਹ ਪੈਸਾ ਪਿਆ ਹੈ ਉਸ ਤੋਂ ਬਾਵਜੂਦ ਪਠਾਣ ਕੋਲੋਂ ਪੈਸੇ ਲੈ ਲੈ ਉਹ ਇਸ ਵਾਸਤੇ ਲੈ ਨੇ ਕਿ ਤੁਸੀਂ ਦੋਵੇਂ ਨਲਾਇਕ ਹੋ ਉਹ ਮੇਰਾ ਪੁੱਤਰ ਲੈ ਕੇ ਉਹ ਕਮਾ ਕੇ ਸਾਰੇ ਕਰਜ਼ੇ ਲਾ ਦੇਗਾ ਤੁਸੀਂ ਵੀ ਕਮਾਓ ਤੁਹਾਡਾ ਵੀ ਵਿਆਹ ਕਰਾ ਦੇਣਾ ਤੁਹਾਡੇ ਲਾਡ ਪਿਆਰ ਦੀ ਵਜ੍ਹਾ ਤੋਂ ਅਸੀਂ ਇਸ ਤਰ੍ਹਾਂ ਹੋ ਗਏ ਹਾਂ ਬਿਲਕੁਲ ਸੀਗਾ ਇਸ ਤਰ੍ਹਾਂ ਹੀ ਰਵੋ ਫਿਰ ਇੱਕ ਗੁਲੂਕਾਰ ਇੱਕ ਐਕਟਰ ਕਿਹਦਾ ਵਿਆਹ ਕਰਾ ਮੈਂ ਇਹ ਸਾਲਾ ਇਸੇ ਤਰ੍ਹਾਂ ਜਿਆਦੀ ਕਰੇਗਾ ਆ ਲਓ ਫਿਰ ਇਹ ਮੂੰਹ ਤੇ ਜਿਆਦੀ ਕਰੇਗਾ ਇਹ ਸਾਲਾ ਕਿਉਂਕਿ ਸਾਲਾ ਇੱਕ ਮੱਛਰ ਹਾਥੀ ਕੋ ਹਿਜੜਾ ਬਣਾ ਦਿੰਦਾ ਹੈ ਬੜੇ ਮਰ ਜਾ ਰਿਟੇਮ ਨੂੰ ਤੇਰਾ ਅੱਖਾ ਠੀਕ ਕਹਿੰਦਾ ਨਾ ਮੁਰਾਦਾ ਤੇਰੀ ਵਜ੍ਹਾ ਤੋਂ ਮੈਨੂੰ ਨਮੂਨੀਆ ਹੋ ਗਿਆ ਐਡਾ ਲਾਂਦੀ ਏ ਸਿੱਧਾ ਸਾਹ ਲੈਂਦਾ ਪੱਖਾ ਚੱਲਣਾ ਪੈਂਦਾ ਨਾ ਮੁਰਾਦ ਜੀ ਨਾ ਤੁਹਾਡੀ ਮਾਂ ਦੀ ਮੈਂ ਇੱਜ਼ਤ ਪਤਾ ਕਿਉਂ ਕਰਨਾ ਕਿਉਂ ਅਜ਼ੀਮ ਔਰਤ ਵਾਹ ਵਾਹ ਅਮਾਨ ਨਾਲ ਸਾਨੂੰ ਤਾਂ ਕਦੀ ਖੁਸਰਿਆਂ ਨੇ ਲਿਫਟ ਨਹੀਂ ਕਰਾਈ ਅਬੋ ਮੁੰਡਾ ਕਿੱਥੇ ਆ ਦੂਸਰੀ ਇਹ ਗੱਲ ਕਿ ਚੰਗਾ ਰਿਸ਼ਤਾ ਲੱਭਿਆ ਹਾਏ ਕੁੜੀ ਐਡੀ ਸੋਹਣੀ ਕਿਹੜਾ ਜ਼ਿਹਨ ਬਣਨ ਡਿਆ ਉਹ ਮੁੰਡਾ ਹੈ ਕਿੱਥੇ ਮੈਨੂੰ ਕੀ ਪਤਾ ਕਿੱਥੇ ਹੈ ਕਿੱਥੇ ਦਾ ਗਿਆ ਬਾਹਰ ਮੈਂ ਕਿਹਾ ਜਿਹਨੇ ਰਿਸ਼ਤਾ ਕਰਾਇਆ ਸੀ ਉਹ ਨਾਈ ਉਹਦਾ ਵੀ ਬਾਹਰ ਕੁੱਤਾ ਕਿਹੜਾ ਪਾਉਂਗਾ ਉਹ ਜਾ ਤੇਰਾ ਖਾਣਾ ਖਰਾਬ ਲਾਂਦੀ ਦੇ ਬੱਚੇ ਦਾ ਮੈਂ ਕਿਹਾ ਇਹ ਕੁੱਤੀ ਬਾਹਰ ਬੰਨੀ ਹੋਈ ਹੈ ਲਾਂਦੀ ਇਹਦਾ ਕੀ ਹੋਇਆ ਜਨਾਬ ਉਹ ਆਪਣੇ ਬੱਚਿਆਂ ਨੂੰ ਦੁੱਧ ਪਿਆਣ ਲਈ ਮੈਂ ਕੁੱਤੀ ਨੂੰ ਵੇਖਿਆ ਕੁੱਤੀ ਨੇ ਮੈਨੂੰ ਵੇਖਿਆ ਮੈਂ ਕਿਹਾ ਸੋਹਣੀ ਅੱਖਾਂ ਵਾਲੀਆਂ ਮੈਂ ਰਹਿ ਗਿਆ ਤੇਰੇ ਤੇ ਉਹ ਪੈ ਗਈ ਮੇਰੇ ਤੇ ਮੈਂ ਕਿਹਾ ਪਿਓ ਦੇ ਹੱਥੇ ਨਾ ਵੀ ਮੈਂ ਆਪਣਾ ਕੁੱਤਾ ਲੈ ਕੇ ਆਣਾ ਆ ਮੇਰੇ ਨਾਲ ਚਾਚਾ ਸਲਾਮ ਬਹੁਤ ਅਜ਼ੀਮ ਆਦਮੀ ਹੈ ਕਿਆ ਬਾਤ ਹੈ ਵਾਹ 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 ਐਸਾ ਰਿਸ਼ਤਾ ਲੈ ਕੇ ਦਿੱਤਾ ਇਹਨੇ ਮੈਂ ਕਹਿੰਦਾ ਮੈਂ ਤੇਰੀ ਇੱਜ਼ਤ ਨਹੀਂ ਸੀ ਸਾਰੀ ਜ਼ਿੰਦਗੀ ਕਰਨੀ ਜਿਸ ਕਿਸਮ ਦਾ ਤੇਰਾ ਨਾਕੇ ਨਾ ਬੜਾ ਟੁੱਟੀ ਹਾਕੀ ਵਰਗਾ ਨਾਕੇ ਹੈ ਕੁੜੀ ਇੰਨੀ ਸੋਹਣੀ ਹੈ ਕਿਆ ਬਾਤ ਲੰਮਾ ਕੱਦ ਵਾਹ ਬਲੌਰੀਆਂ ਅੱਖਾਂ ਵਾਹ ਚਿੱਟੇ ਵਾਲ ਲੰਮੀਆਂ ਲੰਮੀਆਂ ਮੁੱਛਾਂ ਵੇਚਣ ਆਇਆ ਐਡੀ ਸ਼ਰੀਫ ਕੁੜੀ ਕਿਸੇ ਨੂੰ ਨਾ ਹੀ ਨਹੀਂ ਕਰਦੀ ਬਿਲਕੁਲ ਤਾਜ਼ੇ ਫੁਲਕੇ ਪਕਾ ਕੇ ਦਿੱਤੇ ਉਸ ਤੇਰੇ ਪਿਓ ਨੇ 5000 ਰੁਪਏ ਰਿਸ਼ਤੇ ਵਾਸਤੇ ਅੱਲਾ ਕਰੇ ਤੇਰੀ ਉਮਰ ਯਾਦਗਾਰ ਤੋਂ ਉੱਚੀ ਹੋਵੇ ਆਮੀਨ ਲੋਕੀ 5-5 ਰੁਪਏ ਦੇ ਕੇ ਤੇਰੇ ਤੇ ਚੜ੍ਹਨ ਬਿਲਕੁਲ ਪਹਿਲਾ ਨੱਕ ਜਿਹੜਾ ਉਲਟਾ ਮੂੰਹ ਚ ਝਾਤੀਆਂ ਮਾਰਨ ਡੇ ਆ ਬੇਟਾ ਬੁਰਕੀਆਂ ਗਿਣਨ ਡੇ ਆ ਇਹਨੇ ਤਾਂ ਬੁੱਢੀ ਆਪਣੀ ਕਾਣੀ ਕਰ ਲਈ ਉਹਦੀ ਅੱਖ ਚ ਕੱਖ ਪਿਆ ਸੀ ਇਹ ਫੂਕ ਮਾਰਨ ਗਿਆ ਡੇਲੇ ਚ ਨੱਕ ਵੱਜ ਗਿਆ ਟਾ ਉਦੋਂ ਦੀ ਪੂਰੇ ਮੱਲੇ ਚ ਕਾਣੀ ਫਿਰਨ ਡਈ ਵੈਸੇ ਜਦੋਂ ਤੁਸੀਂ ਪੈਦਾ ਹੋਏ ਹੋਣੇ ਹੋ ਹਾਂਜੀ ਦਾਈ ਨੇ ਤੇ ਆ ਕੇ ਮੈਸੇਜ ਹੀ ਜੀਵ ਦਿੱਤਾ ਹੋਣਾ ਭੈਣਾ ਮੁਬਾਰਕ ਹੋਵੇ ਤੁਹਾਡੇ ਘਰ ਨੱਕ ਹੋਇਆ ਜੇ ਨਾਲ ਲਿਖਾ ਜਿਹਾ ਮੁੰਡਾ ਲੱਗਾ ਜੇ ਹੋਰ ਕੀ ਆ ਰਹੀ ਤੁਹਾਡਾ ਬੱਫੀ ਬਾਹਰ ਇੱਧਰ ਆ ਜਾ ਕਿਹੜੀ ਬੱਫੀ ਇੱਧਰ ਬੱਫੀ ਇੱਧਰ ਸੀਨੇ ਠੰਡ ਸੀਨੇ ਤੂੰ ਸੀਨੇ ਨਾਲ ਠੰਡ ਵਾ ਤੂੰ ਦਿਨੇ ਠੰਡ ਪਾਉਣ ਲੈ ਅੱਛਾ ਮੇਰੀ ਗੱਲ ਸੁਣੋ ਦੱਸੋ ਨਾ ਬਾਜੀ ਤੁਹਾਡੀ ਕੀ ਖਿਦਮਤ ਕਰੀਏ ਜੋ ਮਰਜੇ ਬੱਫੀ ਪਾ ਲਓ ਲੈ ਉਹ ਭਾਈ ਇੱਥੋਂ ਵੀ ਛੜੇ ਆ ਕੇ ਖੁਸ਼ੀ ਦਾ ਮੌਕਾ ਹੈ ਚਲੋ ਅੰਦਰ ਚਲੋ ਆਓ ਜਰਾ ਤੁਹਾਨੂੰ ਖਾਣ ਹਾਂ ਵਾਹ
ਕੰਡ ਨਾਲ ਕੰਡ ਜੋੜ ਲੈ ਸਾਡੀ ਸ਼ਾਦੀ ਓਏ ਜੇ ਸਾਡੀ ਸ਼ਾਦੀ ਨਹੀਂ ਅਸੀਂ ਕਿਸੇ ਦੇ ਵੀ ਨਹੀਂ ਆਉਣ ਦੇਾਂਗੇ ਠੀਕ ਨਾ ਖੇਡਾਂਗੇ ਨਾ ਖੇਡਣ ਦੇਾਂਗੇ ਹਾਂ ਉਹ ਕਿਸ ਨੂੰ ਨਹੀਂ ਖੇਡਣ ਲੈਣਾ ਤੂੰ ਬਗੈਰਤਾ ਚਵਲੇ ਮੁਬਾਰਕ ਹੋਵੇ ਯਾਰ ਮਾਫੀ ਚਾਹਨਾ ਦੋ ਦਿਨ ਪਹਿਲੇ ਤੈਨੂੰ ਮਿਲ ਨਹੀਂ ਸਕਿਆ ਵੱਡਾ ਦਿਨ ਮੁਬਾਰਕ मेरे भरा तेरे दोस्त दा मेरे यार दा व्याह दा ते मसहरी मेरे घर ही सजनी है क्यों मतलब ओए बचपन च बड़े वादे कीते ने बहुत अच्छे दो इटा याद नहीं जो तू कहना हों को वेखन डे मैं भी कहूं भाईजान आपकी शादी नहीं होती आप तो खुद प्राइवेट आदमी है कि बकवास कर रहे हैं मैं जरा छोटे सा जल्दी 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 ते तुम ही आंदे हो नचना शुरू करता तू ही खलो जाना सी ते मैं नच नहीं आई हूं तेरी मां दे खत्म ते आई हूं मां दे खत्म ते आई हूं की करना आई हूं मैं एक जंतरियां लिखनी है नचना चाहिए अच्छा मैं डांस के बारे बड़िया किताबा पढ़िया कंजर हो बड़ा नॉलेज है मैनू किताबा का अच्छा डांस का अच्छा डांस पर हक के ते करन वाला करन वाला कंजर है गुस्सा किता ना मेरी गल गुस्सा किता नहीं नहीं मैं किताब की गल की थी अच्छा करन वाला हाँ ते वेखन वाला ए मासूम ने ते करवान वाला ਉਹਦੀ ਕੋਈ ਮਜਬੂਰੀ ਹੋ ਸਕਦੀ ਬੜਾ ਤੂੰ ਤੇਜ਼ ਹੈ ਕੀ ਤੇਜ਼ ਆ ਅੱਛਾ ਮੈਂ ਹੱਥ ਨਾ ਲਾਈ ਮੈਨੂੰ ਕੀ ਲਾਉਣਾ ਦੱਸ ਦੇਣਾ ਮੈਂ ਤਾਂ ਪਹਿਲਾਂ ਹੱਥ ਹੀ ਲਾਣਾ ਖਬਰਦਾਰ ਮੈਨੂੰ ਹੱਥ ਲਗਾਇਆ ਮੈਨੂੰ ਸਿਰਫ ਕੋਈ ਹੱਥ ਲਗਾਏਗਾ ਜੋ ਸਿਟੀ ਬੈਂਕ ਦਾ ਕਾਰਡ ਦਿਖਾਏਗਾ ਉਹੀ ਹੱਥ ਲਗਾਏਗਾ ਹੈ बदतमीजी ना कर अच्छा फिर दफा हो एडा सेक खुशक सर्दी पै रही हर बंदा ते मच्छी नु पैन रिया सेक ही निकल परे हो के खलो काला सिया काला सिया तो मेरा स्टैंडर्ड ही नहीं कटिया आदमी ओ तेरा की तलक रंग नाल शक्ल नाल तू सिर्फ ए देखया कर चेक किन्ने दा क्यों मैं बैंक च काम करनी बैंक ही है थोड़ी रकम जमा हुई है बकवास ना कर अच्छा तू जानदा नहीं मेरे बड़ी बदतमीज कुड़िया मैं ले किड्डे नखरे आ गए तेरे च आहो शुक्र कर अल्लाह दा परवरदिगार दा सुपरस्टार हो गई है ना हो गया गड्डी ले लईए नहीं ते गरीब घरां च तेरे वर्गी टूटी लगी हुंदी उत्ते थल्ले टाकी वली हुंदी फिर चोन डई हुंदी तू ऐसे बड़ा टॉम क्रूज है ना ऐडा तू सोना रह गया टॉम क्रूज अपनी शक्ल नहीं देखता हां शक्ल नु की है अच्छा तू भी शुक्र कर काम कर रहे ते नाल खलोता वरना तेरे वरगे नु सी मुंह नहीं लांदे आ बिल्कुल तुसी मुंह नहीं लाउंदियां जब तक मुकी ना होवे गल तू मेनू की समझदा मैं शरीफ बच्ची हां बहुत शरीफ साडे महल्ले को कुकड़ी शरीफ ही अच्छा चार जर्दियां वाला अंडा देंदी जुड़वा ते सुनया सी चार केड़े है ਉਹ ਸ਼ਰੀਫ ਹੀ ਤਾਂ ਦੇਣ ਦੇਈ ਹੈ ਨਾ ਚਾਰ ਸਰਦੀਆਂ ਵਾਲਾ ਦੱਦ ਦਿੰਦੀ ਉਹਦੀ ਵਾਕਫੀਅਤ ਜ਼ਿਆਦਾ ਹੈ ਆ ਤੇ ਤੇਰਾ ਤਲਕ ਘੱਟ ਹੈ ਹੈ ਕੀ ਹੈ ਫਿਰ ਕੀ ਕੀ ਜਾਣਾ ਤੇਰਾ ਮਸਕੀਨ ਦਾ ਮਹੀਨਾ ਲੰਘ ਜਾਣਾ ਕਿੱਡਾ ਤੂੰ ਤਰਸਿਆ ਇਨਸਾਨ ਹੈ ਬਈ ਤਰਸਿਆ ਇਨਸਾਨ ਹੈ ਕੁੜੀ ਨਹੀਂ ਦੇਖੀ ਕਦੀ ਕੁੜੀ ਵੇਖੀ ਮੈਂ ਤੇ ਕੁੜੀਆਂ ਨੂੰ ਮੂੰਹ ਹੀ ਨਹੀਂ ਲਾਉਂਦਾ ਕਿਉਂ ਖੁਸਰੇ ਠੀਕ ਨੇ ਪੰਜੀ ਰੁਪਈਏ ਦਿਓ ਨਾਲ ਘੁੱਟਦੇ ਵੀ ਨੇ ਕੀ ਸਮਝੀ ਸਮਝੀ ਮੌਜਾਂ ਲੱਗੀਆਂ ਤੇਰੀਆਂ ਕੀ ਮੌਜਾਂ ਲੱਗੀਆਂ ਮੇਰੀਆਂ ਕੀ ਹੈ ਸਪੋਰਟਸਮੈਨ ਲੱਗਦੀ ਹੋ ਲੈ ਮੈਨ ਆ ਆ ਸਪੋਰਟਸ ਵੂਮਨ ਕਹੀਦਾ ਵੂਮਨ ਹਾਂ ਤੇ ਕੀ ਖੇਡਣੀ ਮੈਂ ਸਨੂਕਰ ਸਨੂਕਰ ਕੀ ਬਿਲੀਅਰਡ ਬਿਲੀਅਰਡ ਉਹ ਹਰਾ ਫਟਾ
ਪੇਂਡੂ ਆ ਪੇਂਡੂ ਅਸੀਂ ਬਿਲੀਅਰਡ ਤੁਸੀਂ ਖੇਡਦੀਆਂ ਚੰਗੀਆਂ ਲੱਗਦੀਆਂ ਹਾਂ ਕੀ ਬਾਤ ਹੈ ਜਦੋਂ ਇੰਜ ਕਰਕੇ ਤੁਸੀਂ ਡੰਡਾ ਫੜਦੀਆਂ ਜੇ ਇੰਜ ਨਹੀਂ ਸਹੀ ਤਰ੍ਹਾਂ ਫੜ ਆ ਬਿਲਕੁਲ ਅਗਲੇ ਥੋੜਾ ਧੀਮਾ ਹੋਣਾ ਪੈਂਦਾ ਹੈ ਉਹ ਅਗਲੇ ਨੂੰ ਨਹੀਂ ਪਤਾ ਹੁੰਦਾ ਤੁਸੀਂ ਦੱਸਣਾ ਹੁੰਦਾ ਇੰਜ ਨਹੀਂ ਇੰਜ ਇੰਜ ਕਰਕੇ ਜਦੋਂ ਤੁਸੀਂ ਡੰਡਾ ਫੜਦੀਆਂ ਜੇ ਹਾਂ ਡੰਡਾ ਗੋਲੇ ਨੂੰ ਮਾਰਦੀਆਂ ਜੇ ਗੋਲਾ ਮੋਰੇ 'ਚ ਜਾਂਦਾ ਫਿਰ ਤੁਹਾਡਾ ਹਾਸਾ ਨਿਕਲਦਾ ਫਿਰ ਕਹਿੰਦੀਆਂ ਜੇ ਗੁੱਡ ਸ਼ਾਟ ਤੂੰ ਨਾ ਕਹਿ ਤੇਰੇ ਕੋਲੋਂ ਤੇ ਗੁੱਡ ਸ਼ਾਟ ਵੱਜਦੀ ਨਹੀਂ ਮੇਰੇ ਕੋਲੋਂ ਨਹੀਂ ਗੁੱਡ ਸ਼ਾਟ ਵੱਜਦੀ ਪਤਾ ਹੈ ਮੈਨੂੰ ਮੇਰੇ ਕੋਲੋਂ ਠੀਕ ਵੱਜਦਾ ਟੁੱਲ ਇਹ ਕੀ ਹੁੰਦਾ ਇਹ ਹੁੰਦਾ ਮਹੱਲੇ 'ਚ ਦੋ ਚਾਰ ਬੰਦਿਆਂ ਨਾਲ ਲੱਗਾ ਹੁੰਦਾ ਕੀ ਮਤਲਬ ਕਿਵੇਂ ਅਖਲੋ ਕੇ ਨਹੀਂ ਮੁੰਡੇ ਗੱਲਾਂ ਕਰਦੇ ਯਾਰ ਇਹਦਾ ਬੜਾ ਟੁੱਲ ਲੱਗਾ ਹੋਈ ਆ ਟੁੱਲ ਹੁੰਦਾ ਦੇਸੀ ਗੇਮ ਗੁੱਲੀ ਡੰਡਾ ਅੱਛਾ ਮੈਂ ਕਿਹਾ ਪਤਾ ਨਹੀਂ ਕਿ ਅਨੋਖੀ ਗੱਲ ਦੱਸੇ ਨਹੀਂ ਨਹੀਂ ਐਡੀ ਕੋ ਗੁੱਲੀ ਹੁੰਦੀ ਹਾਂ ਕੁਛ ਨਹੀਂ ਦੱਸ ਨਾ ਤੂੰ ਦੱਸ ਤੂੰ ਕੁਛ ਪੁੱਛੇ ਕਿ ਨਹੀਂ ਦੱਸਾਂ ਗਲਾ ਮੈਂ ਕਿਉਂ ਪੁੱਛਾਂ ਮੈਂ ਪਾਗਲ ਹਾਂ ਚਲੋ ਐਡੀ ਕੋ ਗੁੱਲੀ ਹੁੰਦੀ ਹਾਂ ਡੰਡਾ ਆਪਣੀ ਮਰਜ਼ੀ ਦਾ ਹੁੰਦਾ ਕੀ ਸਮਝੀ ਤੇਰੀਆਂ ਨਜ਼ਾਕਤਾਂ ਮੇਰੇ ਕੋਲੋਂ ਬਰਦਾਸ਼ਤ ਨਹੀਂ ਹੋਣ ਡਈਆਂ ਕੀ ਤੈਨੂੰ ਵਿਆਹਿਆ ਹੋਵੇ ਇੱਧਰ ਖਾਨਗਾ ਡੋਗਰਾਂ ਵਾਲੇ ਪਾਸੇ ਤੈਨੂੰ ਲੱਗ ਸਮਝ ਆਏ ਅਗਲੇ ਨੇ ਕੰਮ ਕਰਾ ਕੇ ਤੇਰੀ ਮੱਤ ਮਾਰ ਦੇਣੀ ਹੈ ਸ਼ਾਮ ਨੂੰ ਤੂੰ ਥੱਕ ਟੁੱਟ ਕੇ ਮੰਜੀ 'ਤੇ ਪਈ ਹੋਣਾ ਸਾਰੀ ਰਾਤ ਕੱਟੇ ਨੇ ਮੂੰਹ ਚੱਟਦਿਆਂ ਰਹਿਣਾ ਉਹ ਫਿਰ ਬੇਹੋਸ਼ੀ 'ਚ ਕੱਟੇ ਨੂੰ ਕਹਿਣ ਡੀਆਂ ਹੁੰਦੀਆਂ ਨੇ ਕਾਲੇ ਦੇ ਅੱਬਾ ਨਾ ਕਰ ਉਹ ਸਵੇਰੇ ਪਤਾ ਲੱਗਦਾ ਕਾਲੇ ਦਾ ਅੱਬਾ ਤੇ ਪਰਸੋਂ ਦਾ ਹਾਫਜ਼ਾ ਬਾਅਦ ਗਿਆ ਫਿਰ ਕੱਟੇ ਨੂੰ ਕਹਿਣ ਡੀ ਨੇ ਮਰ ਜਾਣੇ ਤੂੰ ਸੇ ਮਰ ਜਾਣੇ ਤਾਂ ਐਡਾ ਫ੍ਰੀ ਹੁੰਦੀਆਂ ਕੱਟੇ ਨਾਲ ਗਿਫਟ ਲੈ ਕੇ ਆਉਂ ਤੁਹਾਰੇ ਲਈ ਹਾਂ ਅਸਤਗਫਾਰ ਤੇਰੇ ਹੱਥ 'ਚ ਤੇ ਫੁੱਲ ਵੀ ਕਾਲਾ ਲੱਗ ਰਿਹਾ ਫੁੱਲ ਕਾਲਾ ਹੀ ਹੁੰਦਾ ਕੋਈ ਗੱਲ ਤੇ ਸਿੱਧੀ ਕਰਿਆ ਕਰ ਫੁੱਲ ਲੈ ਕੇ ਆਇਆ ਤੇਰੇ ਲਈ ਬੇਵਕੂਫ ਪਿੱਛੇ ਕਰ ਇਹਨੂੰ ਪਰਾ ਕਰ ਓਏ ਤੇਰਾ ਫੁੱਲ ਹੈ ਤੇ ਮੇਰਾ ਹੀ ਹੈ ਹੋਰ ਬਗਾਨਾ ਫੜ ਕੇ ਪਿੱਛੇ ਕਰ ਐਡਾ ਛੋਟਾ ਫੁੱਲ ਤੈਨੂੰ ਮੈਂ ਫਿਰ ਲਿਆ ਕੇ ਦੇਣਾ ਗੋਭੀ ਦਾ ਵੇਖਤੇ ਸਹੀ ਕਿਉਂ ਵੇਖਾਂ ਮੈਂ ਇਹ ਹੱਥ ਤੇ ਅੱਬਾ ਸ਼ਾਬਾਸ਼ ਤੁਹਾਨੂੰ ਜਿਹੜੀ ਮਰਜ਼ੀ ਸਿੱਧੀ ਸ਼ੈ ਫੜਾਈਏ ਮਦੋਲ ਕੇ ਅਗਲੇ ਦੇ ਹੱਥ 'ਚ ਫੜਾ ਦਿੰਦੀਆਂ ਜੀ ਬਦਤਮੀਜ਼ੀ ਨਾ ਕਰ ਅੱਛਾ ਤੂੰ ਛੇੜਿਆ ਮੈਨੂੰ ਕੀ ਛੇੜਿਆ ਮੈਂ ਤੈਨੂੰ ਫੁੱਲ ਦਿੱਤਾ ਠੀਕ ਹੈ ਨਾ ਹਾਂ ਤੂੰ ਮੈਨੂੰ ਫੁੱਲ ਦਿੱਤਾ ਨਾ ਤੂੰ ਲਿਆ ਉਹ ਮੈਂ ਤਾਂ ਫੜਾਉਣ ਡਿਆ ਤੂੰ ਵੇਖ ਤੇ ਸਹੀ ਕਿਛੇ ਕਰ ਓਏ ਹੱਥ ਤੇ ਲਾ ਠਹਿਰ ਜਾ ਮੈਂ ਬੁਲਾਨੀ ਆਪਣੇ ਪਿਓ ਨੂੰ ਦੱਸੇਗਾ ਤੈਨੂੰ ਬਦਤਮੀਜ਼ੀ ਕਿਹੜਾ ਪਿਓ ਤੇਰਾ ਇੱਕੋ ਹੀ ਪਿਓ ਹੈ ਮੇਰਾ ਮੇਰੇ ਕਿਹੜਾ ਗੱਲ ਸੁਣ ਮੇਰੀ ਕਰਿਆ ਕਰ ਕਦਰ ਕਿਉਂ ਸਮਝ ਆ ਗਈ ਗੱਲ ਦੀ ਤੇਰੀ ਕਦਰ ਕਰਾਂ ਤੂੰ ਕੱਲ ਮਰ ਜਾਣਾ ਕੱਲ ਮਰ ਜਾਣਾ ਹਾਂ ਤਮਾਸ਼ਬੀਨ ਦੀ ਕਦਰ ਕਰੀ ਦੀ ਏ ਹਾਏ ਲਾਜੀ ਤਮਾਸ਼ਬੀਨ ਕੀ ਹੁੰਦਾ ਬੂਟੀ ਤਾਂ ਨਹੀਂ ਪੀਤੀ ਤੂੰ ਇਹ ਤਮਾਸ਼ਬੀਨ ਕੀ ਹੁੰਦਾ ਹਾਂ ਤਮਾਸ਼ਬੀਨ ਹੁੰਦਾ ਜਿਹੜਾ ਬੀਨ ਵਜਾ ਕੇ ਤਮਾਸ਼ਾ ਕਰਦਾ ਅੱਛਾ ਬੀਨ ਦਾ ਪਤਾ ਕਦੀ ਵੱਜਦੀ ਵੀ ਨਹੀਂ ਵੇਖੀ ਆ ਜੋਗੀ ਵੀ ਬੈਠਾ ਨਾ ਓਏ ਬੇਵਕੂਫੇ ਬੀਨ ਵਜਾਣ ਲੱਗਿਆ ਜੋਗੀ ਦੇ ਡੇਲੇ ਬਾਹਰ ਆ ਜਾਂਦੇ ਨੇ ਤੈਨੂੰ ਬੀਨ ਤੇ ਨਹੀਂ ਪਤਾ ਪਤਾ ਹੈ ਮੈਨੂੰ ਬਕਵਾਸ ਨਾ ਕਰ ਇਹ ਬੀਨ ਜਦੋਂ ਵੱਜਦੀ ਹੈ ਨਾ ਹਾਂ ਉਦੋਂ ਸੱਪ ਨਿਕਲਦਾ ਦੇਖੋ ਜ਼ਰਾ ਕਾਲਾ ਆ ਕਈ ਕਿਸਮਾਂ ਹੁੰਦੀਆਂ ਸੱਪਾਂ ਦੀਆਂ ਜ਼ਾਹਿਰੀ ਗੱਲ ਹੈ ਬੂਰਾ ਡੱਬੀਆਂ ਵਾਲਾ ਕਰੂੰਡੀਆ ਉੱਡਣਾ ਕਾਲਾ ਸ਼ੀਸ਼ਨਾਗ ਕਈ ਮਸਕੀਨ ਮਾੜੇ ਸੱਪ ਹੁੰਦੇ ਨੇ ਉਹਨਾਂ 'ਚ ਜ਼ਹਿਰ ਨਹੀਂ ਹੁੰਦਾ ਉਹ ਬੀਨ ਵੇਖ ਕੇ ਮਰ ਜਾਂਦੇ ਨੇ ਅੱਛਾ ਬਕਵਾਸ ਨਾ ਕਰ ਹੁਣ ਅਗਰ ਮੇਰੇ ਨਾਲ ਬਦਤਮੀਜ਼ੀ ਕੀਤੀ ਨਾ ਤੂੰ ਅੱਛਾ ਤੂੰ ਜਾਣਦਾ ਨਹੀਂ ਮੈਨੂੰ ਜੁੱਤੀਆਂ ਮਾਰ ਮਾਰ ਕੇ ਨਾ ਤੇਰਾ ਅਸ਼ਰ ਬੁਰਾ ਕਰ ਜੁੱਤੀਆਂ ਜੁੱਤੀ ਲਾ ਲਿਆ ਕਰ ਤੂੰ ਛੇਤੀ ਇਸ ਗੱਲੋਂ ਅੰਗਰੇਜ਼ ਚੰਗੇ ਜਿੰਨੇ ਮਰਜ਼ੀ ਮਸਰੂਫ ਹੋਣ ਜੁੱਤੀ ਨਹੀਂ ਲਾਉਂਦੇ ਅੱਪਾ ਜੀ
अब्बा जी मैं आना की हो गया थे काम काम केड़ा केड़ा थे क्यों की मसला तैनू है अपनी बहन नु कुछ आख्या ना उस मुंडे नु ओ मंजी वेख छड़ी जिंदे ते बैठे जबाल आदमी है तू मामे फुम्मण दी बच्ची नु छेड़िया तैनू हया ही नहीं आया इन्हें हाथ लाया तैनू अबा जी इन्हें हाथ भी लाया नाले ना मामा फुम्मन कोई आम बंदा नहीं पूरी दुनिया ते पूरी खलकत ते अपना ना है कोई ऐसा इस दुनिया का तमाशबीन नहीं जेड़ा मेरे को सेहत याब होके नहीं गया अच्छा जी चबल आदमी मोटरसाइकिल किन्ना दी मशहूर ने हौंडा बच्चियां मामे फुम्मण दियां हां जी अल्लाह दी रहमत या साइकिल किन्ना दियां मशहूर ने सुराब वालियां दियां ते बच्चियां मामे फुम्मण दियां चबड़ा आ फिल्मा फलाप हुंदियां पिया मैं अपनी बच्ची लेके गया स्टूडियो मैं कहा मेरी बच्ची फिल्मा च काम करेगी हां जी मैं जाके सैयद नूर नूं कहा मैं कहा कट मेरी बच्ची दे मुताबिक कोई हीरो उहने शान कढ़िया ओ एक मिंट नहीं कढ़िया बदर मुनीर कटिया एदू मैनू आप नू निकलना पिया अच्छा बड़ी टेंशन बच्चिया अल्लाह दी रहमत ना ऐसिया ने तू छड़ दे तू फुल भी फड़ाया इनू तैनू फड़ावा फुल तैनू पता लगे कि फड़ाई दे फुल मैं तो नहीं फिरना मामा जी नहीं फिर गुस्सा ना करो की कह तू प्रैक्टिकल करने है। अच्छा जी हेलो बाजी ड्राइवर ने मेरी बच्ची शीशा सेट कर लिया फिर मैनू चाड़ गुस्सा गया मैं थले ले आया मैं ड्राइवर नु गिरे बाण तू फड़ लिया मैं कहा चबड़ा मेरी बच्ची ले शीशा सेट किया तू पिछे बहो मैं आप चला लैंदा लख लानत तेरे ते कोई आम आदमी है मैं बेटा चल इस बगैर कुल नहीं खिलौना शादी का दिन है इतने बूंदी रज के आनी है तू मैनू फोन कर देना है पेमेंट मैं आपे ले लेता हमाम बड़ी लेट हो हमाम ही बड़ी लेट खोलिया लेट की मतलब मोटरसाइकिल ते जा रहे हैं इन्हू पुलिस वाले ने रोकया उन्हें कहा हेलमेट नहीं पाया अगो उन्हू गेड़ा देन दिया कहता हुण बंदा लैण भी ना जाए मुछा रखनी आहो इस बगैर ने ला के जेब च पाती है कहता रख ल चवल जमाने दा कैसा तू ब्याह दी तैयारियां नहीं कर रही बाहर मेहमान आए नहीं केड़े मेहमान ला लेके आ खलोते नहीं बाहर केड़े मेहमान ई कहेगा चवल बहुत बड़ा आया ई बाहर ओ कारियो कंजरो अस्सलाम वालेकुम अस्सलाम वालेकुम वाले क्या हाल है या अल्लाह ओ
ਸੁਣਾ ਓਏ ਅੰਗਰੇਜ਼ਾਂ ਦੇ ਬੱਚਿਆ ਹੋਰ ਸੁਣਾ ਤੂੰ ਵੇਲਾ ਫੇਰ ਫੇਰ ਕੇ ਮੂੰਹ ਹੀ ਵੱਡਾ ਕਰੀ ਜਾਣ ਦੇ ਹੋਰ ਕੀ ਵੱਡਾ ਕਰਾਂ ਅੱਲਾ ਮਾਫੀ ਦੇ ਘਰ ਜਾ ਕੇ ਆਪਣੀ ਬੀਵੀ ਨੂੰ ਕਹਿੰਦਾ ਬੂਹੇ ਬੰਦ ਕਰ ਦੇ ਬਾਰੀਆਂ ਬੰਦ ਕਰ ਦੇ ਉਹਨੇ ਬੰਦ ਕਰ ਦਿੱਤੀਆਂ ਕਹਿੰਦਾ ਬੱਤੀਆਂ ਵੀ ਬੰਦ ਕਰ ਦੇ ਉਹਨੇ ਬੱਤੀਆਂ ਬੰਦ ਕਰਕੇ ਪੁੱਛਿਆ ਹੋਇਆ ਕੀ ਚਵਲ ਕਹਿੰਦਾ ਵੇਖ ਮੇਰੀ ਘੜੀ ਬਲਦੀ ਜੁਗਤਾ ਸ਼ੁਗਤਾ ਤੇ ਮੈਂ ਕਰਦਾ ਰਹਿਣਾ ਅੱਜ ਮੈਂ ਜ਼ਰਾ ਪੀਸ ਤੇ ਮਗਰ ਕਹਿੰਦੀ ਹੁਣ ਤੇ ਉਹਦਾ ਵਿਆਹ ਕਰਦੇ ਮੈਂ ਨਰਗਿਸ ਦਾ ਭਰਾ ਵਾ ਇਹ ਤੇ ਤੂੰ ਸਾਰਿਆਂ ਕੋ ਘਰੇਲੂ ਜੀ ਇਹੀ ਗੱਲਾਂ ਕਰਨ ਲੱਗ ਪਿਆ ਤੇ ਸਾਡੇ ਵੀ ਤੇ ਸਮਝਾ ਕੇ ਇਹਦੇ ਚੱਕਰ ਚ ਆਇਆ ਫੀਨੀ ਹੈ ਬੱਸੇ ਇਹ ਜਿਹੋ ਜਿਹਾ ਤੇਰਾ ਨਾ ਕੇ ਸਾਲਿਆ ਤੂੰ ਤੇ ਨਿੱਛ ਮਾਰਨ ਨੂੰ ਤਰਸਦਾ ਹੁਣ ਚੱਲ ਨਹੀਂ ਆਈ ਅੱਧੀ ਰਾਤੀ ਮਾਂ ਪੁੱਤ ਕਮਰੇ 'ਚ ਫੋਟੋਆਂ ਖਿੱਚਣ ਡਿਆ ਮੈਂ ਕੋਈ ਕਰਨ ਕਹਿੰਦਾ ਨਵੇਂ ਸਾਲ ਦੀ ਤਾਸ਼ ਬਣਾਉਣੀ ਆ ਕਹਿੰਦਾ ਇਹ ਬਗੈਰ ਤੇ ਆਪਣਾ ਸੜਕ ਤੇ ਜਾ ਰਿਹਾ ਤੇ ਆਪਣਾ ਕੁੱਤੇ ਨੇ ਖੰਬੇ ਨਾਲ ਲੱਤ ਲਾਈ ਉਹਨੂੰ ਕਹੀ ਜਾਂਦਾ ਲੱਤ ਥੱਲੇ ਕਰ ਲੈ ਤੇਰੇ ਬੂਟ ਭਿੱਜਣ ਲੱਗੇ ਸਲਾਮਾਂ ਲੈ ਕੇ ਵਾਹ ਵਾਹ ਕੀ ਹਾਲ ਏ ਐ ਠੜਕੀ ਹੂੰ ਇੱਕ ਹੋਰ ਬਗੈਰ ਮਾਂ ਤੋਂ ਜੰਮਣ ਵਾਲਾ ਮਾਮੇ ਦੀ ਦੁਆ ਨਾਲ ਹੋਇਆ ਨਹੀਂ ਇਹੋ ਜਿਹੇ ਬੰਦੇ ਨੂੰ ਮਾਵਾਂ ਮੂਵਾਂ ਦੀ ਲੋੜ ਨਹੀਂ ਹੁੰਦੀ ਆਪਣਾ ਚਿੱਕੜ ਦੀ ਰੂੜੀ ਨੂੰ ਵਗ ਲਾਓ ਵਿੱਚੋਂ ਨਿਕਲਾਉਂਦੇ ਕੋਈ ਐਸੀ ਗੱਲ ਨਹੀਂ ਸ਼ਰਾਬ ਪੀ ਕੇ ਆਪਣੀ ਬੁੱਢੀ ਨੂੰ ਲੈ ਕੇ ਡੈਵਾ 'ਚ ਬੈਠਾ ਆਪਣੀ ਬੁੱਢੀ ਨੂੰ ਲੈ ਕੇ ਡੈਵਾ 'ਚ ਬੈਠਾ ਉਹ ਰਿਕਾਰਡਿੰਗ ਕਰਨ ਨਹੀਂ ਆਉਂਦੇ ਐਂ ਕਰਕੇ ਬਣਾ ਲਗੇ ਕਹਿੰਦਾ ਮੇਰੀ ਕੇਸਰ ਬਣਾ ਲਓ ਮੇਰੀ ਬੁੱਢੀ ਦੀ ਨਾ ਬਣਾਉਣਾ ਇਹਦੀ ਹਾਰ ਰੋਡ ਤੋਂ ਮਿਲ ਜਾਂਦੀ ਹੈ ਤੇ ਆ ਵੀ ਆਪਣੀ ਬੀਵੀ ਨੂੰ ਲਾਰੀ ਐਡੇ ਲੈ ਕੇ ਗਿਆ ਉੱਥੇ ਬੈਗ ਲੈਣ ਲੱਗਿਆ ਦੋ ਨੰਬਰ ਇਹ ਆਪਣੀ ਬੀਵੀ ਨੂੰ ਕਹਿੰਦਾ ਇਹਨਾਂ ਗੱਲਾਂ ਤੋਂ ਮੈਂ ਤੇਰੇ ਨਾਲ ਘਰੋਂ ਬਾਹਰ ਨਹੀਂ ਨਿਕਲਦਾ ਹੈਗਾ ਬੈਠੋ ਬੈਠੋ ਗਿਆ ਮੁੰਡਾ ਲੈਣ ਹੋਇਆ ਆ ਜਾਂਦਾ ਤੂੰ ਸਾਲਿਆ ਇਹਦਾ ਕੁੱਤਾ ਰੇਸ ਚ ਦੌੜਨ ਦੇ ਫਿਰ ਮਗਰੋਂ ਕਹਿੰਦਾ ਕਮ ਆਨ ਟੋਮੀ ਉਹ ਰੇਸ ਛੱਡ ਕੇ ਵਾਪਸ ਆ ਗਿਆ ਛੇ ਨਾਨ ਖਾ ਗਿਆ ਸਵੇਰੇ ਉੱਠਿਆ ਨਾਨਾ ਨੇ ਫਿਰ ਆਪਣਾ ਆਪ ਦੱਸਿਆ ਬਾਥਰੂਮ ਚ ਨਾਲੇ ਕਿਲਣ ਡਿਆ ਤੇ ਨਾਲੇ ਦੁਆ ਕਰਨ ਡਿਆ ਯਾ ਅੱਲਾ ਯਾ ਜਾਨ ਕੱਢ ਲੈ ਯਾ ਨਾਨ ਕੱਢ ਲੈ ਕਿੱਥੇ ਚੱਲੇ ਕਿੱਥੇ ਚੱਲੇ ਹੋਰ ਕਿੱਧਰ ਚੱਲੇ ਓਏ ਨਾਨ ਕੱਢਣ ਗਿਆ ਹੀ ਹੈ ਨਿਕਲ ਹੀ ਗਿਆ ਇਹਨੂੰ ਕਿੰਨਾ ਪਤਾ ਅੱਛਾ ਮੇਰੀ ਗੱਲ ਸੁਣੋ ਇੱਥੇ ਕੁੱਤੇ ਭੱਖ ਗਏ ਨੇ ਮੇਰਾ ਕੋਈ ਕੰਮ ਨਹੀਂ ਮੈਂ ਤੇ ਤੂੰ ਪਖਾਉਣ ਆਈ ਤੇ ਉਹ ਵਾ ਵਾ ਸ਼ਹਿਜ਼ਾਦਿਆ ਉਹ ਤੈਨੂੰ ਕਿਹਾ ਸੀ ਕਿ ਰੋਟੀ ਦਾ ਇੰਤਜ਼ਾਮ ਕਰ ਭੁੱਖ ਲੱਗੀ ਹੈ ਭੁੱਖ ਉਹ ਰੋਟੀ ਦਾ ਤੇ ਮੈਂ ਸਾਰਾ ਕੁਝ ਇਹਦੀ ਇੰਤਜ਼ਾਮ ਕਰ ਕਿੱਥੇ ਐ ਪਈ ਸਾਰੀ ਰੋਟੀ ਕਿੱਥੇ ਹੈ ਵੀ ਹੈ ਆ ਇਹ ਕੀ ਹੈ ਦਸਤਰਖਾਨ ਨਜ਼ਰ ਨਹੀਂ ਆਉਂਦਾ ਤੈਨੂੰ ਵਾਹ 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 ਖਾਣਾ ਯਾਰ ਲਾ ਹੀ ਦਿੱਤਾ ਵਾਹ ਵਾਹ ਭਾਜਨ ਇਹ ਕੀ ਹੈ ਸਾਰਾ ਕੁਝ ਹੀ ਰੋੜ ਦਿੱਤਾ ਹੀ ਬਗੈਰ ਤਾਂ ਹਲੀ ਲੱਗ ਤੇ ਉਹ ਦੇਈ ਦੇ ਕੋਲੇ ਚੋਂ ਹੱਥ ਕੱਢ ਬਾਹਰ ਬੈਠੋ ਬੈਠੋ ਅੱਛਾ ਕੀ ਹੋਇਆ ਹੱਡੀ ਚੁੱਪ ਗਈ ਮੈਂ ਤੇ ਪਕਾਈ ਦਾਲ ਬਗੈਰ ਤੇ ਜ਼ਮਾਨੇ ਦਾ ਓ ਰੋਡ ਫਸ ਗਈ ਐ ਲਵੋ ਠਹਿਰ ਜਾ ਮਿਹਰਬਾਨੀ ਮੈਂ ਆਪ ਹੀ ਖਾ ਲਾਂਗਾ ਡੋਂਗਾ ਕਿੱਥੇ ਹੀ ਮੈਂ ਨਜ਼ਰ ਆ ਗਈ ਮਜ਼ੇਦਾਰ ਕੀ ਪਕਾਈ ਜਦੋਂ ਤੈਨੂੰ ਨਜ਼ਰ ਹੀ ਨਹੀਂ ਆਉਣ ਡਿਆ ਫਿਰ ਮਜ਼ਾ ਕਾਹਦਾ ਆਇਆ ਤੈਨੂੰ ਕਿਉਂ ਖਾ ਰਿਹਾ ਫਿਰ ਖਾ ਰਿਹਾ ਬਾਈ ਨਜ਼ਰ ਆਉਣ ਡਿਆ ਸਮਝ ਗਿਆ ਪਿਆ ਪਿਆ ਹੀ ਡੋਂਗਾ ਮਿਰਚਾਂ ਲੱਗ ਗਈਆਂ ਇਹ ਤੇ ਹੈਗੀ ਖੀਰ ਸੀ ਲਿਆ ਵੀ ਤੁਸੀਂ ਵੀ ਆਪਣੇ ਭਾਂਡੇ ਕੱਢੋ ਮੈਂ ਰੋਜ਼ਿਆਂ 'ਚ ਮੇਰਾ ਇੱਕ ਰੋਜ਼ਾ ਰਹਿ ਗਿਆ ਸੀ ਹੋਰ ਆ ਜਾਓ ਹੁਣ ਤੂੰ ਨਹੀਂ ਖਾਣੀ ਹੋਰ ਬਸ ਹੋਰ ਕੁਛ ਭਾਈ ਫੁੱਲ ਹੋ ਗਿਆ ਫੁੱਲ ਰੱਜ ਗਿਆ ਆਹੋ ਇੱਥੇ ਤੇ ਹੈਗਾ ਹੀ ਕੁਛ ਨਹੀਂ ਸੀ ਰੱਜਿਆ ਕਿੱਥੇ ਨਾਲ ਰੱਜ ਗਿਆ ਆਹੋ ਮੂੰਹ ਸਾਫ਼ ਕਰ ਲਓ ਕੁਛ ਖਾਧਾ ਜੇ ਨਹੀਂ ਤੇ ਮੂੰਹ ਕਿਉਂ ਸਾਫ਼ ਕਰਦੇ ਆ ਬਗੈਰ ਦਾ ਦਫਾ ਹੋ ਜਾ
ਮੇਰੀ ਗੱਲ ਸੁਣੋ ਲਾਲਾ ਜੀ ਮੈਂ ਸਿਰਫ ਤੁਹਾਨੂੰ ਇਹ ਵੇਖ ਲਾ ਬਗਾਰਤ ਵਿਆਹ ਕੈਮਰਾਵਾਂ ਨੂੰ ਮਾਰ ਰਿਹਾ ਓਏ ਮਾਫ ਕਰ ਦਿਓ ਤੇਰੀ ਵਜ੍ਹਾ ਤੋਂ ਅਸੀਂ ਪੂਰੇ ਮੱਲੇ ਦੇ ਵਿੱਚ ਜ਼ਲੀਲ ਹੋ ਗਏ ਆ ਮੇਰੀ ਪਹਿਲੇ ਗੱਲ ਸੁਣੋ ਅੱਬਾ ਜੀ ਮੇਰਾ ਜ਼ਬਰਦਸਤੀ ਵਿਆਹ ਕਰ ਰਹੇ ਨੇ ਮੇਰੇ ਦੇ ਵਿੱਚ ਕੋਈ ਕਸੂਰ ਨਹੀਂ ਮੈਂ ਤਾਂ ਚਾਹ ਰਿਹਾ ਕਿ ਪਹਿਲੇ ਤੁਹਾਡੇ ਦੋਵਾਂ ਦਾ ਵਿਆਹ ਹੋ ਜੇ ਮੇਰਾ ਵਿਆਹ ਨਾ ਹੋਵੇ ਸਾਡੇ ਦੋਸਤ ਸਾਨੂੰ ਮਿਹਣੇ ਮਾਰਦੇ ਨੇ ਕਿ ਛੋਟੇ ਦਾ ਵਿਆਹ ਹੋ ਰਿਹਾ ਤੁਹਾਡਾ ਕਿਉਂ ਨਹੀਂ ਹੋ ਰਿਹਾ ਓ ਠੀਕ ਹੈ ਅੱਜ ਅਸੀਂ ਤੇਰੇ ਤੇ ਇਮਤਿਹਾਨ ਪਾਵਾਂਗੇ ਇਹਨਾਂ ਸਾਡੀਆਂ ਇੱਜ਼ਤਾਂ ਤੇਰੇ ਪੈਰਾਂ 'ਚ ਨਹੀਂ ਭਾਵੇਂ ਨਾ ਚੁੱਕ ਕੇ ਸਾਡੇ ਸਿਰਾਂ 'ਤੇ ਰੱਖ ਦੇ ਜਾਂ ਰੋਂਦ ਕੇ ਚਲਾ ਜਾ ਮੇਰੀ ਗੱਲ ਸੁਣੋ ਮੈਂ ਨਹੀਂ ਕਰਨਾ ਚਾਹ ਰਿਹਾ ਵਿਆਹ ਤੈਨੂੰ ਵਿਆਹ ਕਰਨਾ ਪਏਗਾ ਜੇ ਮਾਮਾ ਫੁੰਮਣ ਆ ਜਾਏ ਉਹ ਗੱਲ ਤੈਨੂੰ ਸਮਝਾਏਗਾ ਮਾਮਾ ਜੀ ਆ ਗਏ ਥੱਲੇ ਫਿਰੀ ਜਾਂਦੇ ਆ ਬਾਹਰ ਜਾ ਕੇ ਗਾਹ ਕਿ ਲੱਭ ਲਿਆਓ ਉਰਾ ਜਰਾ ਉਰਾ ਬੇਟਾ ਇਹਨੇ ਕਿਹੜਾ ਸੌਦਾ ਲਾਇਆ ਤੇ ਪੈਸੇ ਘਰ ਚ ਲਵਾਉਣ ਲੱਗੇ ਹੋ ਬੇਟਾ ਮੈਨੂੰ ਅੱਜ ਬੜੀ ਖੁਸ਼ੀ ਹੈ ਹਾਂਜੀ ਮਾਮਾ ਜੀ ਤੇਰੀ ਸ਼ਾਦੀ ਹੋ ਰਹੀ ਹੈ ਠੀਕ ਹੈ ਬੀਵੀ ਤੇਰੀ ਘਰ ਆ ਜਾਸੀ ਤੂੰ ਕੰਮ ਤੇ ਚਲਾ ਜਾਸੇ ਹਾਂ ਜੀ ਠੀਕ ਹੈ ਨਾ ਕੰਮ ਤੇ ਚਲਾ ਜਾਸਾਂ ਮੇਰਾ ਟੁਰ ਪਉ ਸੀ ਨਾ ਕੀ ਕਹਿ ਰਹੇ ਮਾਮਾ ਜੀ ਗੱਲ ਸੁਣ ਹਾਂਜੀ ਬੇਟਾ ਤੇਰੇ ਨਾਲ ਬੜਾ ਜ਼ਰੂਰੀ ਕੰਮ ਪੈ ਗਿਆ ਤੇਰੀ ਅੱਜ ਸ਼ਾਦੀ ਹੈ ਜੀ ਤੂੰ ਜਾਣਾ ਹੈ ਉਹਨਾਂ ਦੇ ਘਰ ਕੁੜੀ ਵਾਲਿਆਂ ਦੇ ਓਕੇ ਆਏ ਠੀਕ ਹੈ ਮਜ਼ੇ ਆ ਜਾਣੇ ਨੇ ਵਿਆਹ ਚ ਤਾਂ ਮੇਰਾ ਹੁਣ ਮੈਂ ਜਿੱਕੇ ਜਾਵਾਂ ਨਿਕਾਹ ਪੜਿਆ ਜਾਣਾ ਤੇਰਾ ਉਹਨਾਂ ਨੇ ਕਹਿਣਾ ਨਿਕਾਹ ਹੋ ਗਿਆ ਲੈ ਜਾ ਤੂੰ ਉਹਨੂੰ ਬਾਉਣਾ ਕਾਰ ਦੇ ਵਿੱਚ ਇੱਥੇ ਆ ਜਾਣਾ ਇੱਥੇ ਅਸੀਂ ਤੈਨੂੰ ਸਲਾਮੀਆਂ ਦੇਵਾਂਗੇ ਤੇਰੇ ਢੇਰ ਸਾਰੇ ਪੈਸੇ ਬਗੈਰ ਤਾਂ ਮੈਂ ਤੇਰਾ ਮੁਲਾਜ਼ਮ ਆ ਨਾਲ 3000 ਰੁਪਏ ਤਨਖਾਹ ਤੇ ਬੰਦਾ ਵੀ ਰੱਖ ਜਿਹੜਾ ਕਰੇ ਮੇਰਾ ਵਿਆਹ ਮੈਨੂੰ ਕਿਹੜੇ ਆ ਰਹੇ ਲਾਉਣ ਦੇ ਤੂੰ ਆ ਬਾਹਰ ਬਾਜੇ ਵਾਲੇ ਤੇਰਾ ਇੰਤਜ਼ਾਰ ਕਰਦੇ ਪਰ ਛੇਤੀ ਨਾ ਤਿਆਰ ਅੱਬਾ ਜੀ ਨੂੰ ਬੁਲਾ ਲਓ ਤਿਆਰ ਹੀ ਬੁਲਾ ਲਓ ਅੱਬਾ ਜੀ ਰੱਡੂ ਬਜਰੀ ਮਿਕਸ ਕਰਨ ਵਾਲੀ ਮਸ਼ੀਨ ਖਰਾਬ ਹੋ ਗਈ ਤੁਸੀਂ ਇਧਰੋਂ ਰੇਤ ਪਾਉਣੀ ਇਧਰੋਂ ਬਜਰੀ ਬਾਗ ਬੇਟਾ ਬੇਟਾ ਅੱਜ ਤੇਰਾ ਵਿਆਹ ਹੈ ਹਾਂਜੀ ਅੱਬਾ ਜੀ ਐਟਮਾ ਨਾ ਕਰ ਹੋਰ ਅੱਬਾ ਜੀ ਕਿਸੇ ਸ਼ੇਪ ਕਰਾਉਂਦਾ ਉਹ ਕਿੱਥੇ ਬਾਜੀ ਆ ਲੈ ਬਾਜੇ ਵਾਲੇ ਇੱਕ ਬਾਜੇ ਵਾਲਾ ਮਰ ਗਿਆ ਉਹਨਾਂ ਨੇ ਪੁੱਛਿਆ ਕਿਹਦਾ ਬੰਦਾ ਕਹਿੰਦਾ ਬਹੁ ਪੈਂਡ ਵਾਲਿਆਂ ਦਾ ਪਹਿਲੀ ਜੰਜ ਵੇਖੀ ਗੁਜਰਾਂ ਨੂੰ ਧੱਕੇ ਪੈਣ ਦਾ ਸਾਰੀ ਜੰਜ ਤੇ ਰੋੜ ਦਿੱਤੀ ਆਪੇ ਨੇ ਮੇਰੇ ਪਿੱਛੇ ਆ ਜਾਓ ਸ਼ੇਰਾਂ ਵਾਲੀ ਮਾਂ ਕਿੱਥੇ ਗਏ ਨੇ ਸਾਰੇ ਸਾਰੇ ਗਾਇਬ ਹੋ ਗਏ ਨੇ ਕਿੱਥੇ ਗਏ ਸਾਰੀ ਜੰਜ ਤੁਰ ਗਈ ਹੈ ਕਿੱਥੇ ਜਿੱਥੇ ਕੁੜੀ ਲੈ ਤੇ ਮੈਂ ਵੀ ਜਾਣਾ ਸੀ ਨਾਲ ਤੁਸੀਂ ਵੀ ਇੱਥੇ ਇਕੱਲੇ ਹੀ ਹੋ ਤੇ ਮੈਂ ਵੀ ਇੱਥੇ ਇਕੱਲੇ ਛੱਡ ਗਏ ਨੇ ਵੇਖ ਲਓ ਮੈਂ ਵੀ ਇੱਥੇ ਇਕੱਲਾ ਤੁਸੀਂ ਵੀ ਇਕੱਲੇ ਹੋ ਮੈਂ ਕਹਿੰਦਾ ਕਿਤੇ ਮੇਰੇ ਤੇ ਪਰਚਾ ਨਾ ਹੋ ਜਾਏ ਯਕੀਨ ਕਰ ਲਓ ਅੱਛਾ ਤੂੰ ਨੌਕਰ ਹੈ ਨਾ ਨੌਕਰ ਹੀ ਰੋ ਠੀਕ ਹੈ ਨਾ ਸੁਭਾਨ ਅੱਲਾ ਅਸੀਂ ਤੇ ਤੁਹਾਡੇ ਤਾਬੇਦਾਰ ਹਾਂ ਜੀ ਮੈਂ ਤੇ ਤੁਹਾਨੂੰ ਜਦੋਂ ਵੀ ਵੇਖਿਆ ਸੀੜੀਆਂ 'ਚ ਹੀ ਵੇਖਿਆ ਅੱਛਾ ਕਦੀ ਉੱਤੇ ਹੁੰਦੇ ਆ ਵੇਖਿਆ ਕਦੀ ਥੱਲੇ ਹੁੰਦੇ ਆ ਵੇਖਿਆ ਸੀੜੀਆਂ 'ਚ ਹੀ ਵੇਖਿਆ ਜੀ ਤੁਹਾਨੂੰ ਤੇ ਕੀ ਕਰਾਂ ਮੈਂ ਹੁਣ ਮੇਰੇ ਨਾਲ ਵਿਆਹ ਹੀ ਕਰਾ ਲਓ ਵੇਖੋ ਜੀ ਤੁਸੀਂ ਵੀ ਇਕੱਲੇ ਹੋ ਤੇ ਮੈਂ ਵੀ ਇੱਥੇ ਇਕੱਲਾ ਵਾਂ ਅੱਛਾ ਉੱਥੇ ਹੋ ਕੀ ਰਿਹਾ ਹੋਏਗਾ ਉੱਥੇ ਫੰਕਸ਼ਨ ਹੋ ਰਿਹਾ ਹੋਏਗਾ ਨਾਚ ਗਾਣਾ ਹੋ ਰਿਹਾ ਹੋਏਗਾ ਅੱਛਾ ਮੈਂ ਚਾਹਨਾ ਇੱਥੇ ਵੀ ਨਾਚ ਗਾਣਾ ਹੋਵੇ ਵਾਹ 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 ਬਹੁਤ ਅੱਛੇ ਬੇਗਮ ਬੜਾ ਮਜ਼ਾ ਆਇਆ ਬਈ ਬਈ ਵਾਹ ਵਾਹ ਕੀ ਬਾਤ ਹੈ ਕੁੜੀ ਬਹੁਤ ਚੰਗੀ ਹੈ ਮਾਸ਼ਾਅੱਲਾ ਹਰ ਵੇਲੇ ਰੋਂਦਾ ਹੀ ਰਹਿੰਦਾ ਆਹ ਮੈਂ ਕੁੜੀ ਵਾਲੇ ਦੇ ਘਰ ਗਿਆ ਉੱਥੇ ਬੂਆ ਹੀ ਨਹੀਂ ਸੀ ਚਲ ਉਹ ਬੋਰੀ ਟੰਗੀ ਸੀ ਮੈਂ ਆਵਾਜ਼ ਮਾਰਨ ਵਾਸਤੇ ਬੋਰੀ ਹਟਾਈਏ ਸਾਹਮਣੇ ਉਹਨੇ ਦੀ ਕੁੜੀ ਆਈ ਮੇਰੀ ਉਂਗਲ ਉਹਦੀ ਅੱਗ 'ਚ ਵੱਜ ਗਈ ਉਹਨੇ ਰੋਲਾ ਪਾਤਾ ਮੈਂ ਕਿਹਾ ਬੀਬੀ ਤੂੰ ਰੋਲਾ ਨਾ ਪਾ ਮੈਂ ਕੱਪੜਾ ਰੱਖ ਕੇ ਫੂਕ ਮਾਰ ਦੇਣਾ ਫੂਕ ਹੀ ਮਾਰੀਏ ਪਿੱਛੋਂ ਡਾਂਗ ਵੱਜੀ ਕਿਉਂ ਮੈਂ ਕੱਪੜਾ ਰੱਖਣਾ ਭੁੱਲ ਗਿਆ ਸਾ ਤੂੰ ਵੀ ਤਾਂ ਸਿੱਧੀਆਂ ਫੂਕਾਂ ਮਾਰਦਾ ਰਿਹਾ ਬਾਕੀ ਨੇ ਕਿੱਥੇ ਨੇ
साला ये शादी था ना को अग्नि को साक्षी मान के साथ फेरे हुए ना को मंगल सूत्र साला टपोरी लोग निकाह लाहौर होने दे निकाह बम्बे ले गए ना को साथ फेरे ना मुहूर्त अब जान जान रही है ए जान जा है किथे ओ जान जा रही है ओ तेल मंगा लो तेल के लिए तेल मिलता है नी कुड़ियो वासी तेल नहीं मिलिया वो ब्लेयर मिलिया चलेगा चल ओए केड़े खरात मशीन नु देना मोबाइल ले लेंदा ही दसो मोबाइल मंगवा ले है ओ साडी भाभी फस के चलदी है यार दफा भी होवे आ मैं तेल चो फड़ा पता कराओ हमार पूरे बुए नजीर सारा मोबाइल कर दे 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 शुक्र है थोड़ा तेल जे मेरी बारी ते भाई बोलू ते जाना पया से कुड़ी वड्डी उम्र दी है फिर की होया बदतमीजा तैनू पता ही नहीं पुरानिया मशीनां नू बहुता तेल चाहिदा हुंदा बहुत अच्छा जी खरे कदों दी बंद पई अचान जा रही है यार कम ऑन लाख लाल सारा तेल इथे ही जाया करता जे लाड़ा रोड है अब भाई दफा हो जा तेरा ब्याह रोटी की खई मार खलोती मना ठीक नहीं वो भी ठीक नहीं ए खुशी दी गल है खोते नू भंग किन्ने पियाई है तेरा प्यो कुत्ते दिया पुत्रा सॉरी अब्बा जी मेरे ज़हन से निकल गया मैं खोते पिया अब्बा जी ओत तबा हो जा ओने रोना है मेरी बोटी आ गई आओ ए की कर दे ये मेरी बीवी उन मैं इंप्रेस ना करा हुन ए की भी इंप्रेस हो दी ओए ओ पिंक पैंथर ना बाण जी अब्बा जी लो जी पहले रस्मा कर ली जी जी देख बेटे आ तेरे भरा ने बिल्कुल और तेरे नालो दोवें ही बड़े ने बिल्कुल ठीक है लिहाजा बोटी दी गोदी च ਦਿਓਰ ਬੈਨਾ ਹੁੰਦਾ ਯਾਨੀ ਛੋਟਾ ਭਰਾ ਬਿਲਕੁਲ ਠੀਕ ਹੈ ਉਹ ਤੇ ਹੁਣ ਹੈ ਕੋਈ ਨਹੀਂ ਜੀ ਜੀ ਤੇ ਰਸਮ ਵੀ ਕਰਨੀ ਹੈ ਬਿਲਕੁਲ ਠੀਕ ਹੈ ਤੇ ਹੈ ਕੌਣ ਕੌਣ ਮੈਂ ਅੱਬਾ ਜੀ ਕੁੜੀ ਦੀ ਗੋਦੀ ਨੂੰ ਗੋਦਾ ਨਾ ਬਣਾ ਦੇਣਾ ਕਿਤੇ ਤੁਸੀਂ ਮੈਂ ਉੱਥੇ ਆਪਣਾ ਸ਼ਨਾਖਤੀ ਕਾਰਡ ਰੱਖ ਕੇ ਆਇਆ ਹੈ ਹੈ ਜ਼ਮਾਨਤ ਇਹ ਬੁੱਢੀ ਲੈ ਕੇ ਆਇਆ ਤੂੰ ਕਿਸ਼ਤਾਂ ਦੇ ਫ੍ਰਿਜ ਲੈ ਕੇ ਆਇਆ ਹਾਂ ਇਹ ਤੂੰ ਗੋਦੀ ਤੋੜਨੀ ਆ ਮੈਂ ਗੋਦੀ ਚ ਬੈਠਾ अब्बा जी ना करो क्यों हर औरत चम्मी वाली कैपेसिटी नहीं सारिया गल छड़ दियो तानू अपनी पई है इधर आओ हाथ लाओ फटाफट हाथ लाओ लाओ हाथ हाथ लाओ की होया चलो इनू तो छुरी फेरो नहीं दे अब्बा जान चोगियो कुड़ी थकी तो भूखी थकी की होगी फंक्शन करके आई इधर आ जा भूखी चलो भले एक रोटी खवा ली चल ले तेरा काम हो गया जा सर तू किधर है अंदर कोई ना ओ बेटे तू मोटरसाइकिल वापस करके आ कराए मैं सिर्फ यही पता कराना सी कि तू भी एक डांसर का पुत्र शुक्र कर अल्लाह ने ना देता कपड़े आ गए सोने पैसे आ गए बहुते वरना तेरे वर्गिया औरत गली च मरूदा ना जाता मैं बुला के नहीं भरावा उन्हें आज ना मेरे लक का कड़ाका कटी मां भी बड़ी मशहूर है पिंडी च सारे कहंदे ने ढिड बड़ा सोहना मलदी है तू कदी मलवाया मैं क्यों मलवावा तेरी मां ने दाई है किसे दाई ने वजह तेरी मां ने ये भी केस खराब किया है ए
ਜਵਾਨ ਹੈ, ਕਦੀ ਕੁੜੀ ਨਹੀਂ ਵੇਖੀ। ਔਰ ਤੁਹਾਨੂੰ ਕੀ ਲੱਗੇ ਤੁਸੀਂ ਖੁਸਰਿਆਂ ਦੇ ਗਿੱਜੇ ਹੋ? ਨਹੀਂ ਨਹੀਂ ਇਹ ਗੱਲ ਨਹੀਂ, ਉਹ ਘਰ ਕਹਿ ਕੇ ਆਇਆ, ਮੈਂ ਨਰਗਿਸ ਨੂੰ ਨੇੜਿਓਂ ਵੇਖਣਾ। ਉਹ ਬਗੈਰਤਾ ਕੀ ਚਾਹਨਾ? ਉਹ ਸੁਣਿਆ ਇਹਨੂੰ ਤਰਸ ਆ ਜਾਂਦਾ। ਲੈ ਸਕਦੀਆਂ, ਕੁੜੀ ਵੱਡੀ ਉਮਰ ਦੀ ਹੈ। ਬਗੈਰ ਤਾਂ ਮੈਨੂੰ ਲੱਗਦਾ ਆਪਣੀ ਤੁਹਾਡੀਆਂ ਆ ਵੀ ਨਹੀਂ ਸਕਦੀਆਂ, ਕੁੜੀ ਵੱਡੀ ਉਮਰ ਦੀ ਹੈ। ਪਾਗਲਾ, ਜੇ ਕੁੜੀ ਵੱਡੀ ਉਮਰ ਦੀ ਹੈ ਤੇ ਫਿਰ ਇਹਦੀਆਂ ਤੇ ਆਣੀਆਂ ਚਾਹੀਦੀਆਂ ਨੇ। ਛੱਡੋ ਇਸ ਗੱਲ ਨੂੰ, ਪਹਿਲੇ ਤੁਸੀਂ ਆਪਣਾ ਤਾਰਫ ਕਰਾਓ, ਤੁਸੀਂ ਕੌਣ ਹੋ? ਮੈਨੂੰ ਇਹਨਾਂ ਨੇ ਪੁੱਛਿਆ ਹੀ ਨਹੀਂ, ਬਗੈਰ ਤਾਂ ਨਹੀਂ ਆਉਂਦੇ ਪੈਰਾਂ ਦੇ ਥਰਕੀ ਹੋਇਆ ਕੀ ਹੈ? ਕੀ ਹੈ? ਅਰੇ ਮਰ, ਤੇਰਾ ਮੈਂ ਤਰਲਾ ਨਹੀਂ ਮੰਨਾ, ਤੂੰ ਬੇਫਿਕਰ ਰਹੋ। ਸਰ ਭਰਾ ਹੈਗੇ ਕੌਣ ਹੋ ਤੁਸੀਂ? ਮੈਨੂੰ ਤਾਰ ਮੇਰੀ ਗੱਲ ਸੁਣੋ ਜੀ, ਮੈਂ ਇੱਕ ਸ਼ਰੀਫ ਤੇ ਮਾਸੂਮ ਬੱਚੀ ਆ। ਅੱਛਾ, ਮੈਂ ਹੀ ਵੋਟੀ ਦੇ ਨਾਲ ਆਈ ਆ, ਮੈਂ ਹੀ ਉਹਨੂੰ ਦੱਸਿਆ ਕਿ ਪੁੱਤਰ ਇੰਜ ਨਹੀਂ ਇੰਜ, ਮੈਂ ਉਹ ਮੈਂ ਉਹਨੂੰ ਦੱਸਿਆ ਕਿਹੜੀ ਚੀਜ਼ ਕਿੱਥੇ ਰੱਖਣੀ ਹੈ, ਕਾਰ ਕਿੰਜ ਸੰਭਾਲਣਾ ਹੈ। ਅੱਛਾ, ਤੇ ਬਿਲਕੁਲ ਠੀਕ ਹੈ, ਸਾਰਾ ਉਹੀ ਟਾਈਮ ਆ ਗਿਆ, ਬਸ ਤੁਸੀਂ ਅੰਦਰ ਆ ਕੇ ਦੱਸੋ ਕਿ ਕਿਹੜੀ ਚੀਜ਼ ਮੈਂ ਕਿੱਥੇ ਰੱਖਣੀ ਹੈ। ਸਾਰਾ ਸਮਾਨ ਰੈਡੀ ਪਿਆ, ਬਸ ਤੁਸੀਂ ਦੱਸੋ ਕਿ ਮੈਂ ਕਿਹੜਾ ਲੈਟ ਕਿੱਥੇ ਲਾਉਣਾ ਹੈ। ਬਸ ਜਾ ਕੰਮ ਕਰ। ਕਹਿੰਦਾ ਕਹਿੰਦਾ ਸਮਾਨ ਰੈਡੀ ਪਿਆ, ਜੇ ਸਮਾਨ ਰੈਡੀ ਹੁੰਦਾ ਆਪਣੀ ਮਾਂ ਨਾਲ ਦੱਸ, ਤੂੰ ਇੱਥੇ ਹੋਣਾ ਸੀ। ਓ ਮਾਈ ਗੋਡ, ਤੇਰਾ ਸਮਾਨ ਸੰਭਾਲਦੇ ਹੋਣਾ ਸੀ। ਤੇਰੇ ਜਿਹੇ ਤਾਂ ਚਲਾਕ ਕੁੜੀਆਂ ਹੁੰਦੀਆਂ, ਤੇਰੇ ਮੈਂ ਲੈ ਕੇ ਕਰੀ ਚਲਾਕ, ਮੈਂ ਤਾਂ ਅੱਜ ਤੋਂ ਚੋਰੀ ਜੰਮੀ ਆ। ਤੇਰੇ ਜਿਹੇ ਆਂਦਾ ਮੇਰੇ ਮਗਰ ਪੈ ਜਾਂਦਾ। ਤੇਰੇ ਜਿਹੇ ਕੁੜੀਆਂ ਬਰਾਬਰ, ਮੈਂ ਇੱਥੇ ਬਿਸਤੀ ਕਰਾਣ ਆਈ ਆ, ਐਡੇ ਸ਼ੌਕ ਹੈ ਇਹੋ ਜਿਹੀਆਂ ਕੁੜੀਆਂ। ਤੇਰੇ ਵਰਗੀਆਂ ਕੁੜੀਆਂ ਦਾ ਅਖਬਾਰ ਚ ਆਉਣ ਡਿਆ ਹੁੰਦਾ, ਸੀਨ ਖੇਤੋਂ ਮੈਂ ਅਕੇਲੀ ਜਾ ਰਹੀ ਸੀ, ਨੂਨ ਨੇ ਪਕੜ ਕੇ ਐਨ ਗੈਨ ਕਰਦੀ ਆ। ਹੋਰ ਕਿਹੋ ਜਿਹੀ ਹੁੰਦੀ? ਨਾਲ ਇਹੋ ਜਿਹੀ ਦੀ ਵੀ ਫੋਟੋ ਲੱਗੀ ਹੁੰਦੀ ਹੈ, ਮੇਰੀ ਭੈਣ ਜੀ ਤਾਂ ਚੁੱਕੀ ਗਈ ਸੀ, ਮੈਂ ਕੋਲ ਹੀ ਖਲੋਤਾ ਸੀ। ਇਹਨੇ 70,000 ਰੁਪਏ ਦਾ ਰਕਸ਼ਾ ਲਿਆ, ਸਾਰਾ ਦਿਨ ਚੌਂਕ ਚ ਲੈ ਕੇ ਫਿਰਦਾ ਰਿਹਾ, ਕੋਈ ਸਵਾਰੀ ਨਹੀਂ ਬੈਠੀ। ਸ਼ਾਮੀ 9:30 ਵਜੇ ਇੱਕ ਬੰਦਾ ਕਹਿੰਦਾ ਪਾਣੀ ਛਰੇ ਜਾਣਾ, ਇਹ ਚਮਕਦਾ ਕੋ ਸੱਜੇ ਹੱਥ ਹੋ ਜਾਓ। ਉਹ ਬਗੈਰ ਤਾਂ ਛੱਡ ਕੇ ਆ ਉਹਨੂੰ। ਹਾਂ ਮਾਈ ਸਵੀਟ ਹਾਰਟ, ਹਾਜਣ ਕੀ ਹਾਲ ਹੈ? ਵਾ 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 ਵਾ, ਇਹ ਉਹ ਜੀ ਮੱਖੋਂ ਮੀਆਂ ਨੇ ਖੈ ਤੁਰਦੇ ਤੁਰਦੇ ਆਂਡਾ ਦੇ ਦਿੰਦੀ ਨੇ। ਪਕ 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 ਦੇਖਣ ਦੇ ਤੇਰੇ ਤੇਰੇ ਆਂਡੇ ਦਾ, ਤੇਰੇ ਆਂਡੇ ਦਾ ਮੈਂ 500 ਰੁਪਏ ਦੇਗਾ। ਅੱਛਾ, ਕਿਉਂ ਸਾਹਮਣੇ ਦਿੱਤਾ? ਓਏ ਪਰ ਓਏ ਓਏ, ਮਹਿਮਾਨ ਆਏ ਨੇ, ਇੱਧਰ ਜਾ। ਆਸਾ ਰੱਖੋ ਬਗੈਰ ਤੋਂ ਇੱਥੇ ਉੱਪਰ ਹੋ ਗਈ ਬਕਵਾਸ ਹੈ। ਓਏ ਆਰਾਮ ਨਾਲ ਗੱਲ ਕਰੇ, ਬਗੈਰ ਤੇ ਗੱਲ ਹੋਏਗੀ ਤੇ ਦੱਸ ਦੇ। ਬਤਮੀਜ਼ੀ ਨਾ ਕਹੀ, ਮੈਨੂੰ ਦੱਸ ਰਿਹਾ ਸੀ ਇੱਥੇ, ਬਹੁਤੀ ਬਤਮੀਜ਼ੀ ਕੀਤੀ ਨਾ, ਮੈਂ ਤੈਨੂੰ ਦੱਸ ਰਿਹਾ ਇੱਥੇ ਕਲਾਸ਼ਨ ਕੋਫਾ ਚੱਲ ਜਣਗੀਆਂ, ਤੈਨੂੰ ਦੱਸ ਦਿਆ। ਮਜ਼ਾਕ ਬਣਾ ਲਿਆ ਤੁਸੀਂ ਬਗੈਰ ਤੋਂ, ਤੁਹਾਨੂੰ ਤਮੀਜ਼ ਨਹੀਂ? ਭੁੱਲ ਗਿਆ, ਇਹ ਕੀ ਲਾ ਰਹੇ ਹੋ ਜੀ? ਪਰਫਿਊਮ ਹੈ, ਪਰਫਿਊਮ ਹੈ, ਬੋਡੀ ਸਪਰੇਅ ਵੀ ਲਾ। ਨਹੀਂ ਪਾਇਲ, ਉਹ ਸਿਆਣੇ ਬੈਣੇ ਨੇ ਖੁੱਸਾ ਚਾਰ ਲਈ, ਉਹ ਨਹੀਂ ਲਾਉਂਦਾ ਯਾਰ। ਇਹ ਲੋ ਕਿੱਡੀ ਮਾਡਰਨ ਬਣੀ ਹੈ, ਓਏ ਕੁੜੀ ਨਾਲ ਇੰਜ ਕਿਉਂ ਕਰਨ ਡੈਣ? ਉਈ ਬੰਬਲ ਉਈ, ਉਹਨੇ ਜਾਣ ਕੇ ਨਾ ਫਸਾਓ। ਅੱਛਾ, ਇਹ ਭਾਈ ਜੀ, ਇਹ ਕੁੜੀ ਨਾਲ ਇੰਜ ਕਿਉਂ ਕਰਨ ਡੈਣ? ਇਹਨਾਂ ਨੂੰ ਪਤਾ ਉਹਨੇ ਈਦ ਤੋਂ ਬਾਅਦ ਸ਼ਰੀਫ ਹੋ ਜਾਣਾ। ਵੇ ਚੱਲ ਵੇ, ਤੁਹਾਨੂੰ ਕਿਹਨੇ ਕਿਹਾ ਪਾਗਲਾ? ਇਹ ਮੈਂ ਕਿਹਾ, ਮੈਂ ਕਿਹਾ ਤੇ ਫੰਕਸ਼ਨ ਮੈਂ ਹਰੇ ਆਂਦੇ ਫਿਲਮਾਂ ਵੀ ਸ਼ੁਰੂ ਕਰ ਦੇਣੀਆਂ। ਕਿੰਨੀਆਂ ਫਿਲਮਾਂ ਮਿਲੀਆਂ? ਮੈਂ 140 ਫਿਲਮਾਂ ਕੀਤੀਆਂ ਨੇ। ਨਹੀਂ ਹੁਣ ਕਿੰਨੀਆਂ ਮਿਲੀਆਂ? ਮੈਂ ਕਰਨਾ ਹੀ ਨਹੀਂ ਚਾਹੁੰਦੀ, ਮੈਂ ਸ਼ਰੀਫ ਬੱਚੀ ਆ, ਮੈਂ ਕਿਉਂ ਕਰਾਂ? 15 ਫਿਲਮਾਂ ਮਿਲੀਆਂ ਇਹਨਾਂ ਨੂੰ, ਕਿੰਨੇ ਗਾਣੇ ਕਰਨੇ ਹੀ ਨਹੀਂ।
ਮੇਰੇ ਵਰਗੀ ਸ਼ਰੀਫ ਬੱਚੀ ਕੌਣ ਹੋਣੀ ਆ ਬੜੀ ਸ਼ਰੀਫ ਤੇਰੇ ਵਰਗੀ ਤੇਰੀਆਂ ਸੀੜੀਆਂ ਵੇਖ ਵੇਖ ਕੇ ਤਾਂ ਸਾਡੇ ਪਾਪੇ ਖਰਾਬ ਹੋਏ ਉਹ ਸਵੇਰੇ ਨਮਾਜ਼ ਤੋਂ ਬਾਅਦ ਦਹੀਂ ਲੈਣ ਜਾਂਦੇ ਹੋਟਲ ਤੇ ਲੱਗੀ ਉੱਥੇ ਹੀ ਬਹਿ ਜਾਂਦੇ ਐਂ ਕਰ ਗਿਆ ਉਸ ਟਾਈਮ ਵੀ ਆ ਚੱਲਣ ਦੇ ਹੁੰਦਾ ਨਾ ਦਹੀਂ ਆਉਂਦਾ ਨਾ ਸਾਡਾ ਬਾਬਾ ਆਉਂਦਾ ਇਹ ਉਸੇ ਬਾਬੇ ਦੇ ਦੋਵੇਂ ਮੁੰਡੇ ਨੇ ਤੁਹਾਡੇ ਬਾਬੇ ਕਮਜ਼ੋਰ ਨੇ ਮੇਰਾ ਕੀ ਕਸੂਰ ਹੈ ਲਾੜੇ ਨੂੰ ਕੀ ਕਹਿੰਦੀਆਂ ਨੇ ਜੇ ਮੰਨਦੀ ਹੈ ਤੇ ਠੀਕ ਹੈ ਵਰਨਾ ਮੇਰੀ ਮੰਜੀ ਨੇਮ ਥੱਲੇ ਹੋ ਮੰਜੀ ਤੁਸੀਂ ਵਹਾ ਦਿਓ ਨਿੰਮ ਥੱਲੇ ਮੈਂ ਆਪ ਲੈ ਜਾਣਾ ਮੈਂ ਹੀ ਲਾਣਾ ਮੈਂ ਨਾ ਕਰ ਅੱਛਾ ਤੁਸੀਂ ਲਾਣਾ ਤੈਨੂੰ ਮੁਬਾਰ ਅੱਛਾ ਜੀ ਓਏ ਕੀ ਹੋਇਆ ਗਲਤੀ ਹੋ ਗਈ ਕੁੜੀ ਨਹੀਂ ਸੀ ਵਿਆਹਣੀ ਚਾਹੀਦੀ ਇਹਦੇ ਨਾਲ ਹੋਇਆ ਜੀ ਹੋਇਆ ਦੇ ਤੇ ਹੱਥ ਹੀ ਬੜੇ ਠੰਡੇ ਨੇ ਜਿਹਦੇ ਹੱਥ ਤੇ ਠੰਡੇ ਨੇ ਉਹ ਲੈ ਤੁਸੀਂ ਬੇਫਿਕਰ ਇਧਰ ਵਹਾਓ ਤੁਸੀਂ ਬੇਫਿਕਰ ਹੋ ਜਾਓ ਮੇਰਾ ਥਰਮੋਸ ਵਾਲਾ ਹਿਸਾਬ ਹੈ ਮੇਰੇ ਨਾਲ ਕਿਸੇ ਨੇ ਅਗਰ ਬਦਤਮੀਜ਼ੀ ਕੀਤੀ ਨਾ ਫੇਰ ਵੇਖਣਾ ਲੈ ਬਦਤਮੀਜ਼ੀ ਐ ਕਿਧਰ ਸੀ ਜੇ ਇੱਥੇ ਹੀ ਬੈਠਾ ਜਿਵੇਂ ਨਾਲ ਆਇਆ ਹੋਇਆ ਕੀ ਮਸਾਲੇ ਉਧਰ ਹਾਂ ਨਹੀਂ ਦਿੰਦੇ ਸਹੂਲਤ ਦਿਓ ਅੱਛਾ ਇੱਧਰ ਵੇਖੋ ਨੇ ਕੀ ਮੌਕੇ ਤੋਂ ਫਾਇਦਾ ਚੁੱਕਿਆ ਅਸਤਖਬਾਰ ਕਾਲਿਆ ਜਿਆ ਜਿਹਦਾ ਮੂੰਹ ਐਡਾ ਕਾਲਾ ਹੈ ਉਹ ਤੁਹਾਨੂੰ ਦਿਲ ਦਾ ਕਿੱਡਾ ਕਾਲਾ ਹੋਣਾ ਉਹ ਕਾਲੇ ਰੰਗ ਦੀ ਤੁਹਾਨੂੰ ਫਜ਼ੀਲਤ ਦੇ ਨਹੀਂ ਪਤਾ ਕੀ ਇਹ ਠੰਡਾ ਹੁੰਦਾ ਲੈ ਅੱਖਾਂ ਨਹੀਂ ਹੁੰਦਾ ਹੈ ਠੰਡਾ ਹੁੰਦਾ ਹੈ ਫਿਰ ਕੀ ਫਾਇਦਾ ਮੈਂ ਤਸਵੀਰ ਦੀ ਗੱਲ ਇਹੋ ਜਿਹੀਆਂ ਕੁੜੀਆਂ ਗੱਡੀ 'ਚ ਤੇਲ ਪੈਂਦਾ ਵੇਖ ਕੇ ਖੁਸ਼ ਹੁੰਦੀਆਂ ਮੈਨੂੰ ਗੱਲਾਂ ਕਰ ਰਿਹਾ ਆਪਣੀ ਮਾਂ ਦਾ ਵੀ ਨਾ ਇਹਦੀ ਮਾਂ ਪੈਟਰੋਲ ਪੰਪ ਤੇ ਲੈਟਾ ਵੇਖ ਕੇ ਉੱਥੇ ਦੁਆ ਸ਼ੁਰੂ ਕਰ ਦਿੰਦੀ ਯਾ ਬਾਬਾ ਪੈਟਰੋਲ ਸਾਈ ਟਾਈਮ ਲੱਗੇ ਤੇ ਸਾਡੇ ਘਰ ਆਈ ਇਹਦੀ ਮਾਂ ਪੈਟਰੋਲ ਪੰਪ ਤੇ ਜਾ ਕੇ ਕਹਿੰਦੀ ਗੱਲ ਸੁਣ ਲੈ ਪਹਿਲੇ ਮੈਂ ਤੇਰੇ ਕੋਲ ਰੈਗੂਲਰ ਲੀਤਾ ਹੁਣ ਸੁਪਰ ਲੈਣਾ ਹੈ ਨਾਲ ਹੀ ਇਹਦੀ ਮਾਂ ਖੜੀ ਸੀ ਉਹ ਕਹਿੰਦੀ ਮੈਂ 500 ਉੱਪਰ ਲੈਣਾ ਉਹ ਕਹਿੰਦੀ 500 ਉੱਪਰ ਲੈਣਾ ਇਹ ਹੋਈਆਂ ਕੁੜੀਆਂ ਰਕਸ਼ੇ ਵਾਲੇ ਨੇ ਇਹਦੀ ਗੱਲ ਤੋਂ ਲੜ ਪੈਂਦੀਆਂ ਵੇ ਭਰਾਵਾ ਹੌਲੀ ਇੰਨੇ ਝਟਕੇ ਤੇ ਮੇਰਾ ਬੰਦਾ ਨਹੀਂ ਲੱਗਦਾ ਯਾਰ ਗੱਲ ਸੁਣੋ ਜਨਾਬ ਗੱਲ ਤਾਂ ਸੁਣੋ ਇਹ ਜਿਹੜੀਆਂ ਦੁੱਧ ਜਲੇਬੀਆਂ ਨੇ ਇਹਨਾਂ ਨਾਲ ਕੋਈ ਫਰਕ ਵੀ ਪੈਂਦਾ ਕਿ ਗੱਲਾਂ ਬਣੀਆਂ ਚਪੇੜ ਮਾਰਾਂਗਾ ਤੇਰੇ ਮੂੰਹ ਦੇ ਬੇਗਮ ਬੇਗਮ ਗੁੱਸਾ ਨਹੀਂ ਕਰਨਾ ਇਹੋ ਜਿਹੀਆਂ ਕੁੜੀਆਂ ਨਾ ਇਹੋ ਜਿਹੀਆਂ ਕੁੜੀਆਂ ਤੈਨੂੰ ਐ ਪਤਾ ਇਹੋ ਜਿਹੀ ਕੁੜੀ ਤੂੰ ਮੇਰੇ ਹੀ ਮਗਰ ਰਹਿਣਾ ਬੌਟੀ ਤੂੰ ਆਪਣੇ ਘਰ ਨਹੀਂ ਜਾਂਦਾ ਸਾਰੀ ਦੁਨੀਆ ਤੇਰੇ ਘਰ ਜਾਂਦੀ ਤੂੰ ਜਾਂਦਾ ਹੀ ਨਹੀਂ ਬੌਟੀ ਦੇ ਨਾਲ ਆਉਂਦੀਆਂ ਇਹੋ ਜਿਹੀਆਂ ਲਾੜੇ ਨੂੰ ਕਹਿੰਦੀਆਂ ਆ ਛੁਆਰੇ ਖਾ ਲੈ ਆ ਦੁੱਧ ਪੀ ਲੈ ਆ ਮੱਛੀ ਵੀ ਖਾ ਲੈ ਜ਼ਾਇਆ ਤੇ ਹੋ ਹੀ ਜਾਣਾ ਖਾ ਪੀ ਲੈ ਮੈਂ ਪਾਗਲ ਹਾਂ ਇਹ ਮੈਂ ਤਾਂ ਨਹੀਂ
मेरे हाथी च बटेरा जे हाथा च दम ना दे गया फिर गल करे फड़ा तेरा बटेरे नाल की बनना तेनू फड़ाउना मैं चौरी नीफ दा कुकड़ नाले कहना तेरे को बटेरा है नाले कहना कुकड़ है ये दो कठे फिर एक कोई भूल गया होना है एक मिनट खलो जो मैं दसना हां शुरू शुरू च बटेरा सी कुत्ते दे आ पुत्रा ये केड़ियां टेक्निकल जोगता कर पहले बटेरा सी फिर कुकड़ हो गया हल हां जी देखो मेरी गल सुनो ना जी तुहाडी शान साफ साफ सुतरिया सुतरिया गल्लां करो अर्ज किया है शेर अर्ज कीता तुहाडी शान इन्हां नूं तुहाडी कदर की होवे बिल्कुल सही इस वेले चीती है बब्बर शेर है कली छाई है इस वेले शेर अर्ज कीता है नहीं तेरा निशेमन वाह नहीं तेरा निशेमन कसरे सुल्तानी के गुंबद पर तू नरगस है कब्जा कर पठानों की दुकानों पर शेर अर्ज कीता ऊंचे स्वरूप बैठ के बुलबुल ने ये कहा गरमाने आज किया है बाबा बुए बंद कंदा उचियां उते कच दे टोटे लाए सर काम बंद करता तेनु कादी खुशी तुसी शुरू करना है चलो जी सामी कर दी आज किया है बुए बंद कंदा उचियां उते कच दे टोटे लाए सर की चलो मैं कड़ी टपनी कर मारी जा रहे रश बड़ा सी मैं फिर पिछले बुए थाने निकल गया शेर अर्ज कीता जी बादल कम हूं तो बारिश बच्चा मैं छत ला पखा चला के तो फेर वहां कर दे बच्चों की पहुंच से दूर रख अर्ज कीता जी शेर अर्ज कीता जनाब अर्ज किया है बादल कम हो तो बारिश नहीं होती इंसान मर जाए तो खारिश नहीं होती जे अदबी शेर तो मैनू भी आंदा मार गई सानू यारां दी जुदाई मार गई सानू यारां दी जुदाई गोली 35 दी ते केटू 12 दी आई लो जी फेर अर्ज कीता बत्ती आउंदी है बत्ती जांदी है वाह वाह अर्ज कीता बत्ती आउंदी है बत्ती जांदी है क्या ये ट्रांसफार्मर च नुक्स है ये हर काम च कोई ना कोई अर्ज किया है जी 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 बनी के चेहरे पे सब निसार होते हैं क्या बनी के चेहरे पे सब निसार होते हैं
जब बनी बिगड़ती है तो दुश्मन हजार होते हैं। वाह वाह वाह। तो जी एक सच्ची मुच्ची तोड़े ते शेर लिख बैठा जी मैडम। शेर अर्ज कीता तोड़ी नजर करना चाहना। सच्ची मुच्ची आप लिखे है कि यहाँ लोगों के अंदाज बदलते रहते हैं। तो आप लिखे यहाँ लोगों के अंदाज बदलते रहते हैं। यहाँ दिन क्या यहाँ तो रात बदलते रहते हैं। इन हुस्न वालों का क्या एतबार करें। ये तो दौलत की खातर यार बदलते रहते हैं। तैनू क्या शेर सुना, तू अपनी अम्मी का कलाम सुनाता है। कच्ची पेंसिल ही कड लै। कच्ची कोई कड गया ही नहीं सुन लो। कच्ची पेंसिल पठान सिक्का तोड़ गया फिर। आ गल सुनो, जे तुहानू कोई शै नहीं ना लभदी इहदे ते लिखना जणा मेरे कोलों कोला ले लवो। ਤੁਹਾਡੇ ਹੁਸਨ ਦੇ ਇੱਕ ਸ਼ੇਰ ਲਿਖਿਆ ਹਨੀਫ ਖਰਾਤੀਏ ਨੇ। ਛੋਟੇ ਪੁੱਤਰ ਸ਼ੇਰ ਅਰਜ਼ ਕੀਤਾ ਕਿ ਆਇਆ ਤਾਂ ਤੇਰੇ ਦਰ ਪੇ ਸਵਾਲ ਨਹੀਂ ਬੰਨ ਕਰ। ਵਾਹ, ਓਏ ਤੂੰ ਸਾਡੇ ਕੋਈ 150 ਮੰਗ ਲੈ। कुत्ते दा पुत्रा तू भी खुश रही है। तेनू क्या बुढ़ी लिया तू पा हनीफ लै। बकवास कर रहे चमला। अल्लाह कुंडी फस गई सी। मैं आप कदों दा खोलन डिया सा। मैं तो जदों वेख्या मैं तो ओदी दौड़न नूं फिर डिया सा। ए कुंडी फस जाए ते तेल ला लईदा हुंदा। ओ ते सारा इन्हां ने इत्थे जाया करता सी। बुढ़ी मेरी है जलाया ते ठठे मामा भैणां नाल। छोटे तू मेरे आराम नहीं तेरी मैं बहुत इज्जत करना भाभी शुएब अख्तर। मैं क्या असीम साहब शुएब अख्तर है। हाँ तो इसलिए तो मैं हेलमेट पा के फिर डिया सा। बॉस की गल खैर है यार कर तो बची। अच्छा जी वे चल इस घर चो निकल चल। सुन रहे इसलिए ब्याह किया सी तेरा, इसलिए तेन जवान किया पालिया तेन हथी कटाया अज इस काबल किया। तेरी बीवी तेरे सामने मेनू कह दी चला जा बगैर तो बोलता क्यों नहीं। निकल जा। ओ यार अठ कु दिन का भूत है उतर जाएगा ते आ जी। ठीक है मैं अपने भरा की प्रॉब्लम हल वेख के जा रहा लेकिन तेन मैं निपड़ लांगा यकूब। यकूब बेगम केड़े केड़े बर्फ वाले फटे हैं ते रोलती रही है तू मैं दस दा। मेरी गल सुन। वाओ एंजॉय हो रहे ठीक है।
ਕਿਸ ਕਿਸਮ ਦਾ ਤੇਰਾ ਪਲੀ ਵਰਗਾ ਮੂੰਹ ਜਿਹੜਾ ਬਚਪਨ ਚ ਢੇਲੀ ਦੀ ਪਾਉਂਦਾ ਸੀ ਮਿੱਟੀ ਦਾ ਤੇਲ। ਹਾਂਜੀ ਚੱਲ ਅੱਗੇ ਲੱਗ, ਤੁਸੀਂ ਲੱਗੋ ਬੰਦੇ ਬੈਠੇ ਨੇ, ਇੰਨੀ ਕੁ ਤੇ ਇੱਜ਼ਤ ਰੱਖ ਨਾ। ਇਹ ਲੜੀ ਜਾਂਦੇ ਹੋ, ਮੈਨੂੰ ਅੱਗੇ ਲਾ ਲਓ। ਤੈਨੂੰ ਮੈਂ ਲਾਵਾਂਗਾ ਫਿਰ ਤੂੰ ਕਹੇਗਾ ਮੈਨੂੰ ਖੂਬ ਲਾਇਆ ਅਜੇ ਤੁਸੀਂ। ਵੇ ਚੱਲ ਅੱਗੇ ਲੱਗ। ਮੈਂ ਤੁਹਾਨੂੰ ਕਹਿਣਾ ਚਾਹ ਰਿਹਾ ਸੀ ਬੇਗਮ ਅਸਲ ਦੇ ਵਿੱਚ ਗੱਲ ਸੁਣੋ। ਬਾਜੀ ਡਰ ਗਈ, ਬਾਜੀ ਡਰ ਗਈ। ਰੱਬਾ ਮੈਂ ਅਮੀਰ ਹੋਣਾ ਚਾਹੁੰਦਾ, ਮੈਨੂੰ 50,000 ਦੇ ਦੇ, ਮੈਂ ਵਾਅਦਾ ਕਰਨਾ ਮੈਂ 25,000 ਤੇਰੀ ਰਾਹ 'ਚ ਖਰਚ ਕਰਾਂਗਾ। ਜੇ ਮੇਰੇ 'ਤੇ ਇਤਬਾਰ ਨਹੀਂ ਤੂੰ ਆਪਣੇ 25 ਰੱਖ ਲੈ, ਮੈਨੂੰ 25 ਦੇ ਦੇ। ਇੰਨੇ ਬਿਸਤੋ ਹੈ ਯਾਰ, ਇਸ ਤੋਂ ਜ਼ਿਆਦਾ ਬਿਸਤੀ ਨਹੀਂ ਹੋ ਸਕਦੀ ਭੈਣ ਸਾਡੀ। ਮਜ਼ਾਕ ਹੀ ਬਣਾ ਲਿਆ ਯਾਰ, ਲਿੱਤਰ ਮਾਰ ਕੇ ਮੈਨੂੰ ਸਾਈਕਲ ਵੀ ਦਿੱਤਾ ਸੀ, ਉਹ ਤਾਂ ਸ਼ੁਕਰ ਮੈਂ ਫੜਿਆ ਨਹੀਂ ਸਾਈਕਲ। ਓ ਬਿਸਮਿਲਲਾ, ਮਠਾਈ ਖੈਰ ਮੁਬਾਰਕ ਹੋਵੇ ਜੀ। ਕੀ ਹੋਇਆ? ਆ ਬਈ ਤੋਤਿਆਂ ਦੇ ਮੁਰਸ਼ਦ ਦੀਆਂ ਨਾਂ ਕੀ ਰੱਖਿਆ? ਕਿਹਦਾ? ਉਹ ਸਾਲ ਹੋ ਗਿਆ ਵਿਆਹ ਨੂੰ, ਨਾਂ ਕੁਛ ਨਹੀਂ ਰੱਖਿਆ। ਉਹ ਹਾਲੇ ਤਾਂ ਸਿਮ ਵੀ ਨਹੀਂ ਪਾਈ, ਉਹ ਖਾਲੀ ਨਵਾਂ ਮੋਬਾਈਲ ਹੈ। ਇਹ ਕਿਹੜਾ ਕਨੈਕਸ਼ਨ ਹੈ? ਜੈਜ਼ ਤੇ ਉਹ ਪਾ ਵਾਰਦ। ਉਹ ਚਲੋ ਉਹਨਾਂ ਦਾ ਅੱਲਾ ਵਾਰਦ। ਮੇਰਾ ਮਤਲਬ ਸਿਮ ਨਹੀਂ ਪਾਈ, ਹੁਣ ਕਨੈਕਸ਼ਨ ਵੀ ਅਸੀਂ ਦੇਵਾਂਗੇ। ਉਹ ਭਾਈ ਜੀ ਨਾ ਹੋਇਆ ਕੁਛ ਨਹੀਂ, ਕੁਛ ਹੋ ਜਾਣਾ ਸੀ। ਇੰਨਾ ਖਰਾਬ ਸਾਲ ਹੋ ਗਿਆ, ਸਾਨੂੰ ਘੰਟਾ ਮਿਲਿਆ ਹੋਵੇ, ਗੁੱਛੇ ਦੇ ਗੁੱਛੇ ਹੁੰਦੇ ਨੇ। ਤੇਰੀ ਵਜ੍ਹਾ ਤੋਂ ਸਾਰਾ ਕੁਛ ਹੋਇਆ। ਉਹ ਕੀ ਹੋਇਆ? ਗੈਂਡਿਆ, ਉਹ ਗੈਂਡਿਆ, ਤੂੰ ਆਪ ਗੈਂਡਿਆ। ਉਹ ਯਾਰ ਕਿਸ ਕਿਸਮ ਦੀ ਕੁੜੀ ਲਿਆਤੀ ਸਾਨੂੰ? ਉਹ ਬੜਾ ਤੇਰਾ ਸਾਈਕਲ ਦੀ ਗੱਦੀ ਵਰਗਾ ਨਾਕੇ ਹੋਇਆ, ਇੰਨੇ ਨੁਕਸ ਕੱਟਣ ਦੇ ਹੋ, ਕੁਦਰੇ ਹੋਰ ਕਰ ਦਿਓ। ਉਹ ਤੇਰਾ ਬੇੜਾ ਤਰਜਾ, ਤੈਨੂੰ ਕੱਖ ਨਹੀਂ ਰਹਿਣਾ ਤੇਰਾ। ਆ ਮੇਰੀ ਚੋਲੀ ਅੱਡੀ, ਅਸਤਗਫਾਰ। ਉਹ ਥੱਲੇ ਸ਼ਮੀਜ਼ ਵੀ ਨਹੀਂ ਪਾਈ, ਤੂੰ ਮਰ ਜਾਣਾ, ਤੈਨੂੰ ਕੀੜੇ ਪੈ ਰਹੇ ਨੇ। ਆ ਬੇੜਾ ਤਰਜਾ ਹੈਗਾ, ਦਾਦਾ ਬੇੜਾ ਗਰਕ ਜਾ ਤੁਹਾਡਾ। ਕੀ ਹੋਇਆ ਨਾ? ਸਾਨੂੰ ਪੁਰਾਣੀਆਂ ਮਾਈਆਂ ਵਰਗਾ ਢਿੱਡ ਵਹਾ। ਉਹ ਪਰੇ ਮਰ ਆਪੇ ਕਿਤੇ ਕਸਾਉਂਦੀ ਰਹੀ ਆ। ਮਾਫੀ ਲੱਗਣਾ ਚਾਹੁੰਦਾ, ਮਾਫ ਕਰ ਦੇ ਸਾਨੂੰ ਨਜ਼ੀਰ ਟਾਇਰਾਂ ਲਿਆ। ਤੇਰੇ ਸਦਕੇ ਜਾਵਾਂ, ਤੈਨੂੰ ਸੀਟ ਤੰਗ ਹੈ ਤੇ ਡਾਲੇ ਤੇ ਆ ਜਾ। ਸਾਡਾ ਆਪਣਾ ਸਿਆਪਾ ਉਧਰ ਭੇਜ ਦੇ, ਉਹਨੇ ਕਿੱਕ ਮਾਰ ਕੇ ਤੇਰਾ ਨੱਕ ਉਡਾ ਦੇਣਾ। ਜਿਨ੍ਹਾਂ ਭੈਣਾਂ ਦੇ ਭਰਾ ਜਿਉਂਦੇ ਹੋਣ ਉਹਨਾਂ ਦੀਆਂ ਅੱਖਾਂ ਚ ਅੱਥਰੂ ਚੰਗਾ ਨਹੀਂ ਲੱਗਦਾ। ਦੱਸ ਮੇਰੀ ਇਹ ਭੈਣੇ ਕੀ ਹੋਇਆ? 2.5 ਸਾਲ ਜੇਲ੍ਹ ਅੱਗੇ ਕੱਟੀਏ ਤੇ 25-30 ਸਾਲ ਹੋਰ ਵੀ ਕੱਟ ਸਕਣਾ। ਮਾਸ਼ਾਅੱਲਾ, 2.5 ਸਾਲ ਪਹਿਲੇ ਕੱਟੀਏ? ਆਹੋ, ਜਾਓ ਫਿਰ ਉਹਨਾਂ ਨੇ 2.5 ਸਾਲਾਂ ਲਈ ਤੁਹਾਨੂੰ ਹੋਰ ਬੁਲਾਇਆ। ਓ ਮੋਟੇ ਪਾਸ਼ਾ, ਖੁਦਾ ਦੇ ਵਾਸਤੇ ਨੂੰ ਛੁਰੀ ਨਾ ਮਾਰੀ, ਬੜਾ ਗੰਦ ਪੈਣਾ ਐਡਾ ਉਹ ਜਿਹੜਾ ਹੈਗਾ ਉਹਦਾ ਖਾਨਾ ਖਰਾ, ਉਹਦੀ ਧੁੰਨੀ ਮੇਰੇ ਮੂੰਹ ਵਰਗੀ ਤੇ ਧੁੰਨੀ ਹੈਗੀ ਬਗੈਰ ਦੀ।
नाला वंडिया गया अल्लाह मेरी तौबा आई करके पिस्तौल रखिया नहाता कपड़े पाए पिस्तौल जी का साबन रख लिया लड़ाई हुई पिस्तौल कटन जाए साबन कटिया पूरी लड़ाई झगो झग हो गई मशहूर है अल्लाह की मेहरबानी हाँ की मैं जाना बाहर चाह पी के जाई मैं मशवरा दिता भैन तुम साडे भैन नूं तंग करे जमीन ते मैं नहीं बहना चुकेगा तेरा प्यो बकरी दी आवाज कड बकरी जी शेर को बकरी दी आवाज कटा रहा तू शेर हाँ जी ये खोते वाला की वाक्य है ओ असल चेक नहीं माइये तू बकरी दी आवाज कट नहीं जी नहीं नहीं ओ मेरी बीवी है मैनू पता इनू केड़ी केड़ी आवाज आउंदी हां मैं दसा ना आवाज आई वीरा नचान इनू नचाणा किन्ना ढेर सारा जिन्नी तेरी मर्जी नच जिन्ना तेरी मर्जी नचा खुसरिया मैं बोल भूल गया तुम वेख के पाए तुम अंदर आओ तुम मैं चाह पानी पियाना पाइन गल सुनो मेरी गल सुनो मैं अंदर अपनी केसट लै आवा फिर मैं नच लैना मजाक ही बना लिया यार मैडम किस तरह जा सकते ने अमुने अब किधर मर गया तू शहजादिए मैं मझ बनेगा तुसी तारा इहदे मूंह ते मारनियां ने अच्छा मेरे ख्याल तेनू किसी ने दसिया नहीं मझ चोण तो पहले तारो दे मूंह च मारी दी तेरे वर्गे मुंडे ते फैक्टरी दी छत ते रोंदे हुंदे ने की होया पैसे नहीं देने मेरे कपड़े ते दे दे पिछे भी रोंदे हुंदा पा ना पैसे दे मैं कपड़े दे साथ लैण दे यार
लाड़े ने कपड़े पाए ने घर भुल गया अच्छा एहो जे खुसरे पिंडा दे विच चार दी फाड़ी तो नची जाते अच्छा भाईजान अपनी ईमानदारी ने दसो मैं नचना जरूर लेकिन एडा सस्ता नहीं नचदा वेख तू भी डांस नु जान देनी है हां अपनी बीवी की सलवार पा के फिरे क्यों मैं भाई कहना कुत्ता नहीं पैंदा एडी मशहूर सलवार वैसे लख लानत तेरी जिंदगी ते मैनू जलील करवाता ही शैतान दे तकरीबन दोस्ता ये ते है ही गरीब आदमी यादगार ते चढ़े ना कोई अमीरां दा बच्चा चढ़े उत्थे जाके मैं कर दित्ती पहले ताडा खाना कर गया अच्छा होर सुनाओ तुसी ठीक हो मैं की सुनावां वे होर सुनाओ मैं नाल तमीज नाल गल करी अल्लाह ने बड़ा पैसा दित्ता है जाहिर जी ताडे कोई पैसा चुनना हुंदा क्योंकि ताडा ते किते 1 रुपया नहीं लगना हुंदा वाह नाल ते बाप दा ले बिल जमा करा के कहंदे हुंदे ये आपका बिल जमा हो गया है ते असी गरीब आदमी बूहे नूं ताला मार के पेंड गए होइए बत्ती बना के थल्लो तुन के चले गए हाय हां अन्ने भाई जी ओ पिछली वाली बिल मेरे नाने दी अख च वजो आया करके वेखण दिया सी थल्लो ते तेरे नाने नूं किन्ने कहया सी थल्लो दी वेखे ते होर कित्थों वेखी नाले पैसा तुहाडा जिथों भी होवे पैसा तुहाडा अल्लाह दे फजल दे नाल अच्छा अल्लाह जेनू भी देवे उहने तुहानू देना हुंदा हैं इत्थे शूटिंग होएगी शूटिंग होएगी शूटिंग होएगी शूटिंग लैनी शूटिंग जी हीरो हां जी हीरो हां ना रहन दे क्यों तन्नू पहले फिल्म दी स्टोरी सुना मुंडा ठीक नहींगा फिर चलेरा होण नहीं है ठीक ही हां हुण इत्थे तन्नू यकीन दुवावा ना रहन दे जे ना ठीक होया तन्नू मेरी कसम है मेरी चौक च टेंड कर दई भावे मुंडे ने ते हर गाने तो बात करे लिया डाला मैं सारे देखो गल सुनो तुसी मेरे पीछे आ जाओ कोई ते ठीक निकलेगा अच्छा ते राजी लैन पागला बगैरता दी ट्रेन बनानी हो बगैरता दी ट्रेल बनानी नाल कंजरां दा यक्का भी बनाना ओबे ए देखो तुसी सिर्फ बड़का लाड़ियां ने बड़का कहंदा बड़का मेरे अर की बड़ा किने लाड़ी ला जिवें सारे पंजाबी बड़ा किस तरह लगदी के सरा जरा आ पर तुसी अंग्रेजी फिल्म वाली बड़क लानी है किवें साले ओनु बाले रचे ने चेंज जरा तू ला हजरा बड़क लख लानत तेरी जिंदगी दे कुत्ते दा क्यों एकड़ी बड़क होई मेरी गल सुन जी इन्हां नु समझा मैं मासूम बच्ची आ मैं नल गंदियां गंदियां गल्लां तुसी मासूम बड़ी मासूम बड़ी मासूम है भाई ए जड़ा फुट्टा हुंदा बच्चियां आला आहो ए किन्ने इंच हुंदे ओदे च सिद्धी जी गल है 12 इंच कादी तू मासूम है तैनू ते इंच इंच दा पता है मासूम ते ओ ने जिन्हां नु कुछ नहीं पता शादी सिस्टर दी कीती मकलावे दिन बनवैया आया उन्हें बड़े प्यार नाल पुछिया ने कहा भाईजान तुहाडे इलाके च कोई मशहूर चीज कहिंदा रात ही तू लै गए मच्छी तो मैं लिया के रखी है पर है थोड़ी है चलो इंज करदे थोड़ी थोड़ी मिल के खा लांगे या फिर खा के मिल लांगे नहीं खा के मिलांगे नहीं नहीं ए तो जे मैं फिल्म च पाणा गे ना एक्टिंग करा लो ठीक है ए हीरो हां तू इनवा के सेंटीमेंट तू जज्बाती आदमी मैं आवांगा भाई मैं क्या ओए कुड़ी नु फिल्म च ठहर जाओ हीरोइन दा भरा भी आ गया
ਇਹ ਕੌਣ ਰਜਿਆ ਭਾਈ ਲੱਗਦਾ ਡਕਾਰ ਫਸੇ ਨੇ ਹੋਏ ਭਾਜੀ ਸੈਵਨ ਆਪ ਪੀਓ ਇਜ਼ੀ ਤੇ ਹੋ ਜਾਓਗੇ ਬਦਮਾਸ਼ੀ ਉਹ ਕਾਲੇ ਜਾਣ ਵਾਲੀ ਬੱਸ ਰੋਕਦਾ ਖਬਰਦਾਰ ਆਪਣੀਆਂ ਆਪਣੀਆਂ ਸੀਟਾਂ ਤੇ ਕੋਈ ਨਾ ਉੱਠੇ ਉਹ ਇਸ ਕਰਕੇ ਕਿ ਕਰਸ਼ੈਦ ਦਾ ਮੁੰਡਾ ਆਪ ਕੁਲਫੀਆਂ ਲੈ ਕੇ ਆਏਗਾ ਤਾਂ ਆ ਤੂੰ ਬਦਮਾਸ਼ ਹੈ ਹਾਂਜੀ ਬਦਮਾਸ਼ ਇਹ ਤੇਰਾ ਅਸਲਾ ਹਾਂ ਇਹ ਮੇਰਾ ਅਸਲਾ ਉਹ ਇਹਦਾ ਅਸਲਾ ਵੱਡਾ ਛੋਟਾ ਵੀ ਹੋ ਜਾਂਦਾ ਜੀ ਦੱਸ ਉਹ ਛੁਰੀ ਦਾ ਵੀ ਮਜ਼ਾ ਲੈਣ ਲੱਗ ਪਈ ਇਹਨਾਂ ਕੋਲੋਂ ਕਿਹਾ ਹੈ ਇਹ ਓਏ ਆਹੋ ਏ ਇਹਨਾਂ ਮਜ਼ਾ ਲੈ ਐਵੇਂ ਓ ਵੈਰੀ ਗੁੱਡ ਯਾਰ ਵੈਰੀ ਗੁੱਡ ਅੱਛਾ ਇਹ ਨਾ ਕਰਾਈ ਤੇਰੀ ਰੱਖ ਪਤਾ ਲੱਗੇ ਨਾਲ ਕੀ ਉਹਦਾ ਇਹ ਅਸਲਾ ਵੀ ਵਿੱਚ ਟੁੱਟ ਜਾਂਦਾ ਬਦਮਾਸ਼ ਉਹਦੀ ਬਿਸਤੀ ਕਰ ਰਿਹਾ ਬਦਮਾਸ਼ ਜੇ ਬਦਮਾਸ਼ ਤੇ ਕਹਿ ਮੈਂ ਪੱਖਾ ਵਾਪਸ ਨਹੀਂ ਕਰਨਾ ਬਸ ਆਹੋ ਓਏ ਮੈਂ ਪੱਖਾ ਵਾਪਸ ਨਹੀਂ ਕਰਨਾ ਤੇ ਸਾਲਿਆ ਕਿਸ਼ਤ ਦੇ ਲੈ ਲਾਲੇ ਆਪ ਪ੍ਰੋਡਿਊਸਰ ਤੂੰ ਕੀ ਹੋ ਆ ਕਿਹਨੇ ਛੱਡ ਦੇ ਕਿਹਦੇ ਬਾਜੇ ਕੀ ਛੱਡ ਦੇ ਉਹ ਬਦਮਾਸ਼ ਹੈ ਅਗਲਾ ਭੈਣ ਕਹਿਣਾ ਜਰਾ ਮੈਂ ਪੱਖਾ ਵਾਪਸ ਨਹੀਂ ਕਰਨਾ ਓਏ ਮੈਂ ਪੱਖਾ ਵਾਪਸ ਨਹੀਂ ਕਰਨਾ ਬਦਮਾਸ਼ਾਂ ਦੀਆਂ ਬੜੀਆਂ ਬੜੀਆਂ ਰੋਟੀ ਰੱਜ ਕੇ ਖਾਦੀ ਮੈਂ ਪੱਖਾ ਵਾਪਸ ਨਹੀਂ ਕਰਨਾ ਅੱਛਾ ਇਹੋ ਜਿਹੇ ਬਦਮਾਸ਼ ਬੰਦੂਕ ਲੈ ਕੇ ਘਰੋਂ ਕਤਲ ਕਰਨ ਜਾਂਦੇ ਨੇ ਮਹੱਲੇ 'ਚ ਦੇਖ ਪੱਕਦੀ ਹੋਵੇ ਬੰਦੂਕ ਰੱਖ ਕੇ ਧਮਾਲ ਪਾਉਣ ਲੱਗ ਪੈਂਦੇ ਉਹ ਪਤਾ ਕਹਿੰਦਾ ਜਿੰਨੀ ਮਰਜ਼ੀ ਧਮਾਲ ਪਾ ਸੀ ਦੇਖ ਪਾਕ ਪਤਲ ਲੈ ਕੇ ਜਾਣੀ ਬੜੀ ਧਮਾਲ ਪਾਈ ਉਹ ਹੈ ਅੰਮੀ ਦਾ ਕੀ ਨਾਂ ਹੈ ਛੱਡ ਦੇ ਅੰਮੀ 'ਚ ਕੀ ਪਿਆ ਹੋਰ ਸੁਣਾ ਤੂੰ ਠੀਕ ਹੈ ਹਾਂ ਠੀਕ ਹੈ ਡੁੱਬ ਕੇ ਮਰ ਜਾ ਕੀ ਕਰਨ ਡੇ ਨਵੀਂ ਗੱਲ ਕਰ ਪਰਲਾ ਨੀ ਹੀਰੋ ਪਰਲਾ ਹੀਰੋ ਇਹਨੇ ਆਪਣੀ ਮਸ਼ੂਕ ਨੂੰ ਖਤ ਲਿਖਿਆ ਖੂਨ ਨਾਲ ਅੱਛਾ 8-9 ਸਫ਼ਿਆਂ ਦਾ ਉਹ ਕੋ ਨਰਸ ਸੀ ਉਹਨੇ ਜਵਾਬ ਭੇਜਤਾ ਉਹ ਪੋਜ਼ਿਟਿਵ ਬਗੈਰ ਤਾਂ ਜਵਾਬ ਦੇ ਹਸੀ ਜਾਨੇ ਜਵਾਬ ਦੇ ਉਹਦਾ ਸ਼ੂਟਿੰਗ ਹੋ ਗਈ ਇਹਦੇ ਜਵਾਬ ਹੀ ਹੋਏ ਸ਼ੂਟਿੰਗ ਹੈ ਹੀਰੋ ਹੀਰਵਾਨ ਨੇ ਤੂੰ ਇਹਦੇ ਕੋਲ ਗਿਆ ਅੱਛਾ ਜੀ ਮੈਂ ਹੀਰਵਾਨ ਅੱਛਾ ਯੈਸ ਆਪਣਾ ਤੁਮਸੇ ਪਿਆਰ ਕਰਤਾ ਹੂੰ ਤੁਸੀਂ ਆਪਣਾ ਮੈਂ ਦੇਖਾਂਗਾ ਚਾ ਪ੍ਰੋਡਿਊਸਰ ਪੈਸੇ ਲਾਏ ਤੂੰ ਮੇਰੇ ਪੈਸੇ ਲੱਗੇ ਮੈਂ ਕੈਮਰੇ ਮੈਂ ਤੇ ਕੈਮਰਾ ਕਿੱਥੇ ਹੈ ਕੈਮਰਾ ਜੀ ਇਹ ਕਿਹੜਾ ਕੈਮਰਾ ਇਹ ਸੋਨੀ ਤੋਂ ਬਾਅਦ ਕੋਈ ਨਹੀਂ ਅੱਛਾ ਉਹ ਕੈਮਰੇ ਦੇ ਵੱਡੇ ਛੋਟੇ ਹੋ ਜਾਂਦੇ ਤੇ ਗੌਰ ਕਰਵਾ ਹੀ ਵੱਡਾ ਹੋ ਜਾਂਦਾ ਅੱਛਾ ਫਿਲਮ ਪੰਜਾਬੀ ਬਣ ਰਹੀ ਪਸ਼ਤੋ ਨਹੀਂ ਇੱਧਰ ਆ ਜਾ ਅੱਛਾ ਜੀ ਮੈਂ ਕਿਹਾ ਕੈਮਰਾ ਉੱਚਾ ਕਰ ਭਾਈਨਾ ਇਹ ਕੈਮਰੇ ਦੀਆਂ ਬਗਲਾਂ ਲਵਾਓ ਜਾ ਉਧਰ ਹਾਂਜੀ ਇਹ ਪ੍ਰੋਡਿਊਸਰ ਹੈ ਨਾ ਹਾਂਜੀ ਤੁਸੀਂ ਪ੍ਰੋਡਿਊਸਰ ਮੈਂ ਪ੍ਰੋਡਿਊਸਰ ਬਾਂ ਠੀਕ ਹੈ ਮੈਂ ਉਤੋਂ ਫਿਲਮ ਦੇਖਾਂਗਾ ਠੀਕ ਉਹ ਤੁਸੀਂ ਮੈਨੂੰ ਬਣਾ ਕੇ ਦੇ ਦਿਓ ਤੋ ਮੈਂ ਆਪ ਹੀ ਲਵਾਂਗਾ ਠੀਕ ਹੈ ਅੱਛਾ ਇਹ ਪ੍ਰੋਡਿਊਸਰ ਜੀ ਹਾਂ ਸੱਚੀ ਬੁੱਝੀ ਚਲੋ ਜੀ ਅੱਛਾ ਕੈਮਰਾ ਐਕਸ਼ਨ ਇੱਕ ਮਿੰਟ ਹੈ ਜਰਾ ਹੋਰ ਕੋਈ ਲਿਆ ਹੁਣ ਪਤਾ ਕੀ ਗੱਲ ਹੈ ਛੋਟੇ 9 ਨੰਬਰ ਦੇ ਸਾਰੇ ਡਿਜ਼ਾਈਨ ਥੱਲੇ ਸੁੱਟ ਦੇ ਨਾ ਨਾ ਉੱਤੇ ਨੇ ਤੇ ਫਿਰ ਮੈਨੂੰ ਉੱਤੇ ਖੱਲੋ ਨਾਰਾਜ਼ ਹੋ ਗਿਆ ਤੁਸੀਂ ਬਹਿ ਜਾਓ 5 ਮਿੰਟ ਲੱਗ ਜਾਣੇ ਬਹੁਤ
बंदा टेक्निकल होना चाहिए था। मैं आप बड़ी कारीगर हां, तैनू मेरा नहीं पता, मैं ते टापे खोल के पुठे फिट कर देनी हां। मेनू भी एहो जी औरत चाहिए जी टापा खोल के रख देवे। मजेदार ने जे पहले तो खुलया होया, फिर हैं फिर ते टापा नहीं खुलया, नहीं उंज जरा, नहीं खुलया नहीं उंज जरा, हल्का जा ढिल्ला होया है। ढिल्ला कीता किने? ओए इत्थे हुण थोड़े बंदे ने, तुसी क्यों नहीं दसदे? तुसी की धीयां बहना लियो, कोई गल तो टोरा चले। केड़ी टोरी है? हां जी हां जी। की की ना की है? ए छड़ दे कोट ही, मगर ही पै गए ओदे। नहीं नहीं तानो नहीं ला बताया दा की अम्मा, जरा इन रखदा ना, जवानी विच निकल जांदी है। मैं एहतियात बड़ी करदा जी। जवानी निकल जांदी? आहो एदे च कितना कीमती दवाई ते नहीं लगाई? बंदे वे कुड़ी ए होई चाहिदी जिन्नू ए भी पता होवे। तू बेफिक्र रहो, कुड़ी नु बड़ा पता है। अच्छा जी, सारा काम तेरे घरों सीख के आई। अच्छा हां हां, दस दे सन अम्मी हरी। अम्मी हरी दस दे, एक बच्ची मैं कारीगर कीती है। एक नहीं पूरा मल्ला कारीगर कीता है। शुक्र है अल्लाह ने रिजक दिता ना उन्होंने। रिजक कमाना चाहिदा है। सफर मन नहीं गांडया पुत्र दा, इधर स्टैंड भी करन दे। नहीं मन जाना मुराद में गैरत हैरत हुंदी की है? लगा गल ते सही है, मन जाना। इदा मुंह की हो जाई है? बोलना ही अचानक चुम्मी लेके पाड़ देना हुंदा है, पर ये कीमा करने वाली मशीनर का मुंह कर कर के आए। देख लो मेरी की क्वालिटीयां ने। तीन घंटे हो गए हूं आए चाहिए गल। अच्छा बह जाओ, बह जाओ, मजहब हो रहा है। जिन्हां कोल बच्चियां दे रिमोट कंट्रोल ने, तुसीं बह जाओ यार, बह जाओ छड्ड दिओ बगैर तां सानूं बोतलां लगियां बह जाओ। भाई जी खंजर है, मेरी बगलां ही ला दे। तू त्रै घंटे काम कर, खेस पा दे। अच्छा ते तेरे ते इधर देखड़ा, इधर देखड़ा, अब एक तरसन दी क्यों नहीं आ रहा इधर? बात भी किधर जिधर है, फाड़ दे बगैर खंजर तो चंगा नहीं लगता। ये तो कुछ कुताड़ ये कटाल दे। वाह जी वाह, जाओ पाना पैसे कमाओ ये तो। अच्छा मेरा खंजर था, 3 फुट अंदर जाता, 2 फुट बाहर आता। जेड़ी गल लोकां ने नहीं मननी ओ दना करना। मैं मना के साल आ वापसी ते, वापसी ते कमी, वापसी ते, वापसी ते सारे जाके महीना के कहीं फिर उठे ही। यस ना भी नहीं आंदे। अच्छा जी वाह जी वाह, साडियां साडे ले दुआवां कर दे। ए बैठो, तुसी बैठो, हैं बैठो, बैठो कदले बैठो, कोई मैं बैठ नहीं, मैं लम्मा पैणा है।
ਬਹਿਣਾ ਤੂੰ ਤੂੰ ਤਿੰਨ ਘੰਟੇ ਅਗਰ ਖਲੋਤਾ ਹੈ ਭਾਈ ਜੀ ਮੇਰੀ ਗੱਲ ਸੁਣੋ ਕੀ ਖਾਣਾ ਇਹ ਬੰਦਾ 5 ਮਿੰਟ ਬਾਅਦ ਹੋਰ ਛੋਟਾ ਨਹੀਂ ਹੋ ਜਾਂਦਾ ਮਿੱਟ ਲਿਆ ਬੰਦਾ ਨਾ ਥੋੜਾ ਥੋੜਾ ਭੁਰ ਜਾਂਦਾ ਹਾਂ ਜੀ ਅਸੀਂ ਮਹਿਮਾਨ ਹੈ ਕੋਈ ਸਾਡੇ ਮੇਰੀ ਗੱਲ ਸੁਣ ਜੀ ਇਹ ਪ੍ਰੋਡਿਊਸਰ ਬਣ ਕੇ ਆਇਆ ਹੁਣ ਪੈਸਾ ਨਹੀਂ ਲਾ ਰਿਹਾ ਫਿਲਮ ਦਾ ਬੜਾ ਕਿੱਥੇ ਦੇ ਜ਼ਰਾ 100 ਰੁਪਈਆ ਲਾ ਕੇ ਵਾਪਸ ਕਰਾਂ ਉਹ ਮੇਰੇ ਕੋਲ ਤਾਂ ਠੀਕ ਹੈ ਮੈਂ ਤੱਤਾ ਕਰਕੇ ਰੱਖਿਆ ਹੈ ਤੈਨੂੰ ਕਿਸੇ ਨੇ ਤੱਤਾ ਕਰਕੇ ਦਿੱਤਾ ਹੋਣਾ ਨਹੀਂ ਜੀ ਦਿੱਤਾ ਠੱਡਾ ਸੀ ਮੈਂ ਤੱਤਾ ਕੀਤਾ ਅੱਛਾ ਮੇਰੀ ਗੱਲ ਇਹ ਬੜੀ ਮਿਹਨਤ ਦਾ ਕੰਮ ਹੁੰਦਾ ਤੱਤਾ ਕਰਨਾ ਮੈਂ ਇੱਥੇ ਵੋਟੀ ਦੇ ਨਾਲ ਆਈ ਸਾਂ ਕੀ ਵੋਟੀ ਦੇ ਨਾਲ ਆਈ ਸਾਂ ਮੈਂ ਹੀ ਵੋਟੀ ਨੂੰ ਸਾਰਾ ਕੁਝ ਦੱਸਿਆ ਸਮਝਿਆ ਕਰ ਅੱਛਾ ਤੁਸੀਂ ਨਾਲ ਆਉਂਦੇ ਹੋ ਹਾਂ ਚਲੋ ਫਿਰ ਤਾਂ ਚਲੋ ਚਲੀਏ ਕਿਉਂ ਸਕੀਮ ਦੀ ਸ਼ਾਦੀ ਕਰਾਂਗੇ ਇਹਨੇ ਤੇ ਨਾਲ ਆਣਾ ਹੀ ਆਣਾ ਕੁੜੀ ਪੱਕੀ ਹੋ ਗਈ ਹੈ ਕੁੜੀ ਪੱਕੀ ਹੋ ਗਈ ਚਲੋ ਮੈਂ ਵੀ ਤੁਹਾਡੇ ਨਾਲ ਹੀ ਲੈਣਾ ਕਿਉਂ ਮੈਂ ਵੀ ਤੁਹਾਡੇ ਨਾਲ ਤੇਰਾ ਨੀ ਦਿਲ ਕਰਦਾ ਹੋਣਾ ਨਾ ਵੱਡੀ ਗੱਡੀ ਲੈ ਬਸ ਅਸਲ ਜੀ ਗੱਲ ਆ ਮੇਰੀ ਗੱਲ ਸੁਣੋ ਤੂੰ ਤਾਂ ਰਾਹ ਚੋਂ ਹਟ ਤੇਰਾ ਚਵਲਾ ਮੇਰੀ ਗੱਲ ਸੁਣੋ ਮੈਨੂੰ ਘਰ ਤੱਕ ਛੱਡੋ ਦੁਬਾਰਾ ਕਿਹਨਾਂ ਤਰ੍ਹਾਂ ਮੇਰੀ ਗੱਲ ਸੁਣੋ ਮੇਰੀ ਗੱਲ ਸੁਣੋ ਆਓ ਪਹਿਲੇ ਮੇਰੀ ਸੁਣੋ ਕਿੱਧਰ ਗਿਆ ਜੇ ਆ ਜਾਓ ਥਾਂ ਬਣਾ ਲਈ ਕੀ ਏ ਜਗ੍ਹਾ ਬਣਾਉਣ ਡਿਆ ਸਾ ਕਾਦੇ ਲਈ ਬੱਚੇ ਦੇਣੇ ਨਹੀਂ ਉੱਥੇ ਕਾ ਖਬਰਦਾਰ ਹੱਥ ਲਾਇਆ ਕਰ ਮੈਨੂੰ ਪਲੀਤ ਆਦਮੀ ਮੈਂ ਵਜ਼ੂ ਕੀਤਾ ਹੈ ਬਹੁਤ ਅੱਛੇ ਤੇ ਮੇਰੇ ਹੀ ਤੜਵਾ ਦੇ ਬਕਵਾਸ ਨਾ ਕਰ ਅੱਛਾ ਉਹ ਬੇਵਕੂਫ ਹੋ ਗਈ ਤੂੰ ਕਿਉਂ ਤੈਨੂੰ ਬੰਦੇ ਦੀ ਕਦਰ ਦਾ ਨਹੀਂ ਪਤਾ ਲੱਗਣ ਡਿਆ ਕਿਹੜੀ ਕਦਰ ਮੈਂ ਬੜਾ ਪਹਿਲੀ ਦਫਾ ਬੰਦਾ ਦੇਖਿਆ ਓਏ ਅਮੀਰ ਬੰਦਾ ਤੇ ਕਦੀ ਵੇਖਿਆ ਤੂੰ ਅਮੀਰ ਲੈ ਤੇ ਹੋਰ ਕੀ ਆ ਸੱਚੀ ਉਹ ਕਰੋੜਪਤੀ ਆਦਮੀ ਆ ਦਿਖਾ ਕਰੋੜ ਕਰੋੜ ਦਿਖਾ ਇੱਥੇ ਦਿਖਾ ਰਿਹਾ ਤੈਨੂੰ ਦਿਖਾ ਅਗਰ ਤੇਰੇ ਕੋਲ ਲੈ ਦੇ ਦਿਖਾ ਕਿਹੜੀ ਗੱਡੀ ਆ ਤੇਰੇ ਕੋਲ ਮੇਰੇ ਕੋਲ ਹਾਂ ਸਿਵਿਕ ਸਿਵਿਕ ਝਟਕੇ ਜੰਪ ਲੱਗਦੇ ਹੋਣੇ ਯਾਦ ਰੱਖਿਆ ਮੇਰੀ ਗੱਲ ਸੁਣ ਤੇਰੇ ਕੋਲ ਜਹਾਜ਼ ਹੈ ਇੱਕ ਵਾਰੀ ਬਹਿਣਾ ਪੈਣਾ ਕਿਉਂ ਸਕੂਨ ਸਕੂਨ ਕਿਹੜਾ ਸਕੂਨ ਸੱਚੀ ਦੱਸਦਾ ਤੇਰੇ ਕੋਲ ਜਹਾਜ਼ ਹੈ ਅੱਲਾ ਦੀ ਕਸਮ ਮੈਨੂੰ ਨਹੀਂ ਪਤਾ ਮੈਨੂੰ ਜਹਾਜ਼ ਦਿਖਾ ਉਹ ਇੱਥੇ ਆਉਣਾ ਭਲਾ ਹਾਂ ਵੱਡਾ ਹੁੰਦਾ ਨਾ ਹਾਂ ਉਹ ਇੱਥੇ ਨਹੀਂ ਆਉਂਦਾ ਅੱਛਾ ਅੱਛਾ ਕਿਹੜਾ ਜਹਾਜ਼ ਹੈ ਤੇਰੇ ਕੋਲ ਜੰਗੀ ਬਦਤਮੀਜ਼ੀ ਆਹਿਸਤਾ ਆਹਿਸਤਾ ਕਰੀ ਦੀ ਇਹ ਨਾ ਨਾ ਹੋਵੇ ਜਿਹਦੇ ਨਾਲ ਬੰਦਾ ਬਦਤਮੀਜ਼ੀ ਕਰਨ ਡਿਆ ਉਹ ਅੱਗੋਂ ਬਦਤਮੀਜ਼ੀ ਕਰਨ ਲੱਗ ਪਵੇ ਬਦਤਮੀਜ਼ੀ ਹਮੇਸ਼ਾ ਆਹਿਸਤਾ ਕਰਦੇ ਹਨ ਹਾਂ ਤਾਂ ਕਿ ਚਪੇਟ ਚ ਪੂਰਨਾ ਪੈ ਜੇ ਹਾਂ ਬਿਲਕੁਲ ਜੰਗੀ ਜਹਾਜ਼ ਵੇਖਿਆ ਕਦੀ ਨਹੀਂ ਇਹ ਜੰਗੀ ਜਹਾਜ਼ ਹੁੰਦਾ ਛਾਉਣੀਆਂ ਤਬਾਹ ਕਰਦਾ ਸਾਡੇ ਘਰ ਦੀਆਂ ਵੀ ਛਾਉਣੀਆਂ ਉਹਨੇ ਤਬਾਹ ਕੀਤੀਆਂ ਸਨ ਨਹੀਂ ਨਹੀਂ ਕੋਈ ਐਸੀ ਗੱਲ ਨਹੀਂ ਛਾਉਣੀ ਦਾ ਪਤਾ ਨਹੀਂ ਨਹੀਂ ਪਤਾ ਜਦੋਂ ਤਬਾਹ ਹੋ ਗਈ ਫਿਰ ਤੈਨੂੰ ਪਤਾ ਲੱਗਣਾ ਜਨਾਬ ਛਾਉਣੀ ਹੁੰਦੀ ਹੈ ਮੈਂ ਪੁੱਛਿਆ ਤੇਰੇ ਕੋਲ ਕੀ ਹੁੰਦੀ ਹੈ ਆਪੇ ਦੱਸੀ ਜਾ ਰਿਹਾ ਸਵਾਲ ਤੇ ਸਵਾਲ ਆਪੇ ਹੀ ਲੇਕਿਨ ਮੈਂ ਫੌਜੀ ਦਾ ਪੁੱਤਰ ਹਾਂ ਮੈਂ ਦੱਸਣਾ ਹੀ ਦੱਸਣਾ ਚੱਲ ਦੱਸ ਚੱਲ ਦੱਸ ਚੱਲ ਛੇਤੀ ਦੱਸ ਐਟਮੀ ਤਾਕਤ ਦਾ ਪਤਾ ਹੋਣਾ ਚਾਹੀਦਾ ਚੱਲ ਦੱਸ ਇਹ ਛਾਉਣੀ ਹੁੰਦੀ ਹੈ ਜੀ ਦੁਸ਼ਮਣ ਦਾ ਟਿਕਾਣਾ ਠੀਕ ਹੈ ਦੱਸੀ ਜਾ ਮੈਂ ਰਿਐਕਟ ਹੀ ਨਹੀਂ ਕਰਨਾ ਹੈਂ ਠੀਕ ਹੈ ਦੱਸ ਹੋਰ ਦੱਸ ਤੂੰ ਨਾ ਰਿਐਕਟ ਕਰ ਮੈਂ ਦੱਸਣਾ ਸਮਝਣ ਵਾਲੇ ਨੇ ਸਮਝਣਾ ਚੱਲ ਦੱਸ ਨੌਲੇਜ ਵਿੱਚ ਇਜ਼ਾਫਾ ਕਰਨ ਦੇ ਠੀਕ ਹੈ ਨੌਲੇਜ ਵਿੱਚ ਇਜ਼ਾਫਾ ਠੀਕ ਹੈ ਇਹ ਛਾਉਣੀ ਹੁੰਦੀ ਹੈ ਦੁਸ਼ਮਣ ਦਾ ਟਿਕਾਣਾ ਠੀਕ ਹੈ ਇਹਦੇ 'ਚ
ਅਸਲਾ ਬਰੂਦ ਰੱਖੀਦਾ। ਠੀਕ ਹੈ ਠੀਕ ਹੈ ਚਲੋ ਹੈ ਠੀਕ ਹੈ। ਦਸਤੀ ਬੰਬ ਵੇਖੀ ਕਦੀ? ਉਹ ਤੁਹਾਡੇ ਝਗੜੇ ਹੁੰਦੇ ਰਹਿੰਦੇ ਨੇ ਨਾ। ਚੱਲ ਦੱਸ ਕੀ ਦਸਤੀ ਬੰਬ ਕੀ ਹੁੰਦਾ? ਇਹ ਦਸਤੀ ਬੰਬ ਹੁੰਦਾ ਜਦੋਂ ਕੋਈ ਹਥਿਆਰ ਨਾ ਲੱਭੇ ਉਦੋਂ ਚਲਾਈਦਾ। ਹੱਥ ਨਾਲ ਚੱਲਦਾ ਨਾ? ਹਾਂ ਠੀਕ ਹੈ। ਔਰ ਇਹ ਬੜਾ ਖਤਰਨਾਕ ਹਥਿਆਰ, ਇਹਦਾ ਪਤਾ ਕੋਈ ਨਹੀਂ ਹੁੰਦਾ, ਦਿਲ ਕਰੇ ਹੱਥ 'ਚ ਚੱਲ ਜਾਵੇ। ਮੈਂ ਇਕੱਲਾ ਨਹੀਂ, ਸਾਰੇ ਫੌਜੀ ਬੈਠੇ। ਬਹੁਤ ਵੈਸੇ ਤੂੰ ਬੁਰਾ ਆਦਮੀ ਹੈ, ਬਹੁਤ ਬੁਰਾ ਆਦਮੀ ਹੈ। ਰਾਕਟ ਲਾਂਚਰ ਵੇਖਿਆ ਜਿਹੜਾ ਹੁੰਦਾ, ਜੰਗ ਲਵਾਏ ਲਵਾਏ ਜੰਗ ਇੱਥੇ ਲੱਗੇਗੀ, ਲੱਗਣ ਦੇ ਕਈ ਸ਼ਹੀਦ ਹੋਣ ਆਏ। ਤੂੰ ਪਹਿਲਾਂ ਦੱਸ ਵੇਖੀ। ਤੇਰੇ ਕੋਲ ਹੈ ਤੇ ਫੇਰ ਦਿਖਾ। ਵੇਖੀ ਜੇ ਵੇਖੀ ਹੋਏ ਹਾਂ ਜਾਂ ਨਾ ਦਾ ਜਵਾਬ ਦੇ। ਜੇ ਵੇਖੀ ਹੋਏ ਫੇਰ ਫੇਰ ਚਲਾਵਾਂਗੇ। ਮੇਰਾ ਆਪਣਾ ਡਿਪੂ, ਮੈਂ ਰੁਕਣਾ। ਫਿਰ ਤੈਨੂੰ ਮੈਂ ਹੀ ਮਿਲੀ ਆ ਸਾਰੀਆਂ ਗੱਲਾਂ ਕਰਨ ਲਈ। ਚੱਲ ਗੱਲ ਸੁਣ। ਹਾਂ ਟੈਂਕ ਵੇਖਿਆ ਜੀ? ਤੂੰ ਇਹੋ ਜਿਹੀ ਗੱਲਾਂ ਨਾ ਕਰਿਆ ਕਰ, ਤੂੰ ਕਿਆ ਕਰ, ਫੂਕ ਵਾਲਾ ਬੰਬ ਦੇਖਿਆ ਹੀ ਕਦੀ? ਆਪਣੇ ਮੁਤਾਬਿਕ ਗੱਲ ਕਰੀ ਦੀ ਹੈ। ਬੰਬ ਨੂੰ ਫੂਕ ਨਹੀਂ ਮਾਰੀ ਦੀ, ਕਿਉਂ? ਗਰਮ ਹੋ ਜਾਂਦਾ ਬੰਬ, ਚੱਲਦਾ ਹੀ ਉਦੋਂ ਜਦੋਂ ਗਰਮ ਹੁੰਦਾ ਬੇਵਕੂਫਾ। ਕੀ ਤਾਂ ਗੱਲ ਕਰਦੇ, ਜੇ ਬਹੁਤੀ ਫੂਕ ਮਾਰੀਏ ਮਿਸ ਹੋ ਜਾਂਦਾ ਹੁੰਦਾ। ਬਹੁਤ ਬਦਤਮੀਜ਼ ਹੈ। ਤੇ ਜਿਹੜੀ ਗੱਲ ਮੈਂ ਪੁੱਛੀ ਉਹਦਾ ਕਰਨਾ? ਨਹੀਂ ਨਹੀਂ ਉਹ ਤੇ ਉਂਝ ਜਾਮ ਖਲੋਤੇ, ਜਿਹੜੇ ਨਸੇ ਜਾਂਦੇ ਨੇ ਉਹ ਦੱਸ। ਉਹ ਨੀ ਦੇਖੇ। ਇਹ ਟੈਂਕ ਹੁੰਦਾ ਇੱਕ ਫੌਜੀ ਵਿਚਕਾਰ ਬਹਿੰਦਾ। ਠੀਕ ਹੈ ਠੀਕ ਹੈ ਠੀਕ ਹੈ। ਪੂਰੇ ਟੈਂਕ ਨੂੰ ਲਈ ਫਿਰਦਾ। ਸਹੀ ਹੈ। ਹਾਂ ਹੋਰ ਕੀ ਹੁੰਦਾ? ਅਸਲੇ ਤੋਂ ਚੜਦਾ ਤੈਨੂੰ ਗੁੱਸਾ। ਹਾਂ ਕਿਉਂ? ਗਲੇਲ ਵੇਖੀ ਕਦੀ? ਅੱਛਾ ਸਿੱਧਾ ਟੈਂਕ ਤੋਂ ਗੁਲੇਲ ਤੇ? ਵਾਹ, ਮੈਂ ਕਿਹਾ ਕਿਤੇ ਤੇ ਗੱਲ ਮੁੱਕੇ। ਨਹੀਂ ਦੇਖੀ। ਫੇਰ ਹੁਣ ਕੀ ਸਲਾਹ ਤੇਰੀ? ਬਸ ਕਰ ਦੇ ਤਰਸੇ ਆਦਮੀਆ। ਕੀ ਹੋਇਆ? ਤੂੰ ਮੈਨੂੰ ਛੇੜਿਆ ਨਾ ਫੇਰ? ਫੇਰ ਤੂੰ ਮੇਰੇ ਬਾਰੇ ਆਪਣੇ ਦਿਲ ਚ ਸੋਚ ਰਿਹਾ ਗੰਦੀਆਂ ਗੱਲਾਂ? ਮੈਂ ਤੇਰੇ ਬਾਰੇ ਗੰਦੀਆਂ ਫਿਲਮਾਂ ਸੋਚਣ ਡਿਆ, ਤੂੰ ਗੰਦੀਆਂ ਗੱਲਾਂ ਦੀ ਗੱਲ ਕਰਨ ਡਈ। ਮੈਂ ਮਾਸੂਮ ਲੜਕੀ, ਤੂੰ ਗੰਦੀਆਂ ਫਿਲਮਾਂ? ਮੈਂ ਕਦੀ ਗੰਦੇ ਗਾਣੇ ਨਹੀਂ ਸੁਣੇ, ਸਿਰਫ ਕਰਨੀ ਆ। ਇਸ ਲਈ ਤਾਂ ਪਰੇਸ਼ਾਨ ਹੋ ਕੇ ਫਿਰਨ ਡਿਆ ਸੀ।
ਫਿਰ ਹੁਣ ਕੀ ਕਰਨਾ ਤੂੰ ਮੇਰੇ ਛੇੜੇ ਹੈ ਠੀਕ ਹੈ ਨਾ ਹੁਣ ਮੈਂ ਤੈਨੂੰ ਦੱਸਦੀ ਹਾਂ ਮੈਂ ਕੱਲੀ ਨਹੀਂ ਹੈਗੀ ਮੇਰਾ ਭਰਾ ਵੀ ਹੈ ਔਰ ਐਡਾ ਗੈਰਤਮੰਦ ਹੈ ਨਾ ਪਿਓ ਤਰ੍ਹਾਂ ਨਹੀਂ ਹੂੰ ਮੇਰੇ ਉਹ ਜਦੋਂ ਲੜੇ ਕਰੇ ਭਰਾ ਨੂੰ ਨਾ ਬੁਲਾਇਆ ਕਰ ਕਿਉਂ ਭੈਣ ਬੁਲਾਇਆ ਕਰ ਬੁਲਾ ਬੁਲਾ ਵੀਰਾ ਓਏ ਬਾਹਰ ਮਾਰ ਓਏ ਵੀਰਾ ਬਹੁਤ ਅੱਛੇ ਡਰਾਮੇ 'ਚ ਜਿਹੜੀ ਚੰਗੀ ਕੁੜੀ ਮੇਰੀ ਭੈਣ ਹੀ ਹੈ ਬੇਚਾਰੇ ਨੇ ਕਿੰਨਾ ਗੱਤ ਪੱਲਾ ਮਾਰ ਲਿਆ ਪੰਜਾਬ ਦੇ ਵੀਰ ਤੇ ਆਪਣੀਆਂ ਭੈਣਾਂ ਤੋਂ ਕੁਰਬਾਨ ਹੋ ਜਾਂਦੇ ਨੇ ਲੇਕਿਨ ਮੈਂ ਮਾਫੀ ਚਾਹੁੰਦਾ ਮੈਂ ਕੁਰਬਾਨ ਨਹੀਂ ਹੋ ਸਕਦਾ ਮੈਂ ਹੈਦਰਾਬਾਦ ਹੋਇਆ ਵਾਂ ਕੱਲ ਪੰਜਾਬ ਦੀ ਚੱਲਣ ਡਈ ਝੂਠ ਨਾ ਬੋਲ ਤੇਰੀ ਮਾਂ ਉਦੋਂ ਗੁਜਰਾਵਾਲੇ ਸੀ ਲੇਕਿਨ ਮੈਂ ਇਸਲਾਮਾਬਾਦ ਹੋਇਆ ਬਹੁਤ ਪ੍ਰੈਸ਼ਰ ਹੈ ਵੀ ਤੇਰੀ ਮਾਂ ਦਾ ਮੇਰੇ ਕੋਈ ਮਦਦ ਮੰਗ ਮੇਰੀ ਮਾਂ ਦੀਆਂ ਕੁਆਲਟੀਆਂ ਨਾ ਦੱਸ ਓਏ ਤੂੰ ਦੱਸ ਓਏ ਹਾਜੀ ਪਿਤਰਸ ਮਸੀਹ ਅਗਰ ਤੂੰ ਕਾਰਡ ਰੀਚਾਰਜ ਕਰਨਾ ਸੀ ਮੈਨੂੰ ਦੱਸਦਾ ਮੈਂ ਹਜ਼ਾਰ ਵਾਲਾ ਫੀਡ ਕਰਦਾ ਭਾਈ ਜੀ ਮੇਰਾ ਕੋਈ ਕਸੂਰ ਨਹੀਂ ਮੈਂ ਤੇ ਹਲਕਾ ਜਿਹਾ ਮੈਸੇਜ ਹੀ ਕੀਤਾ ਸੀ ਬਸ ਮੈਂ ਤੈਨੂੰ ਮੇਰੇ ਕੋਲ ਆ ਜਾ ਭੈਣਾ ਮੇਰੇ ਕੋਲ ਆ ਜਾ ਭੈਣ ਭਰਾ ਠਰਕੀ ਨਾ ਬਣ ਠਰਕੀ ਹੋਰ ਕੀ ਬਣੀ ਹੈ ਇੱਥੇ ਹੀ ਹੱਥ ਆਉਂਦੀਆਂ ਤੁਹਾਡਾ ਬੇੜਾ ਤਰ ਜਾ ਸਾਡੇ ਭਰਾ ਸਮਝਦੇ ਨੇ ਡਰਾਮੇ ਵਾਲੇ ਮੁੰਡੇ ਚੰਗੇ ਨੇ ਨਰਗਿਸ ਨੂੰ ਵੀ ਹੱਥ ਲਾ ਲਿਆ ਦੀਦਾਰ ਨੂੰ ਵੀ ਹੈ ਜੀ ਭਰਾ ਲੱਗਦੇ ਹੋ ਸੱਚੀ ਗੱਲ ਦੱਸਣ ਲੱਗਾ ਲਾ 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 ਮੁਹੰਮਦ ਰਸੂਲ ਅੱਲਾ ਤਗੇ ਦਾ ਫਾਇਦਾ ਨਹੀਂ ਜੇ ਇਹਨਾਂ ਕੋਲੋਂ ਸਾਨੂੰ ਬੇਵਕੂਫਾ ਕੋ ਪਤਾ ਹੁੰਦਾ ਮਨਜ਼ੂਰੀ ਦਾ ਕਿਹੜਾ ਟਾਈਮ ਹੈ ਬਗੈਰਤਾ ਉਹ ਤੂੰ ਡਰਾਮਾ ਕਰਨ ਆਉਣਾ ਜਾਂ ਮੌਜੇ ਦੀ ਤਲਾਸ਼ ਹੋ ਤੇ ਸ਼ਾਇਦ ਕਿਸੇ ਵੇਲੇ ਓਏ ਸ਼ੁਕਰ ਕਰੋ ਇਹੋ ਜਿਹੀਆਂ ਕੁੜੀਆਂ ਕੋਲ ਖਲੋਤੀਆਂ ਅਸੀਂ ਡਿਜ਼ਰਵ ਕਰਨੇ ਆ ਜਿਹੋ ਜਿਹੀਆਂ ਸਾਰੇ ਸਾਡੇ ਘਰ ਬੁੱਢੀਆਂ ਨੇ ਐ ਵੇਖੋ ਨਾ ਸਾਡੀਆਂ ਉੱਠਦੀਆਂ ਹੀ ਹੈਗੀਆਂ ਨੇ ਖੁਦਾ ਦੀ ਕਸਮ ਇਹਨਾਂ ਨੂੰ ਗੱਲ ਕਰੋ ਮੁੱਲ ਪਾ ਦਿੰਦੀਆਂ ਨੇ ਐ ਵੇਖੀ ਜ਼ਰਾ ਇਹ ਸੋਨੇ ਜੀ ਲਾਈਟ ਬੰਦ ਕਰ ਲੈ ਕਰ ਲੈ ਨਾ ਹਾਂ ਹਾਂ ਕੈਸਾ ਕਿਹਾ ਕਰ ਲੈ ਨਾ ਮੈਂ ਵੀ ਤੇਰੀ ਭਰਜਾਈ ਨੂੰ ਗੱਲ ਕਿਹਾ ਮੈਂ ਕਿਹਾ ਪੜੀਏ ਲੋਕੇ ਬੱਤੀ ਬੰਦ ਕਰ ਲਈਏ ਰਹਿਣ ਦਿਓ ਅੱਜ ਮੈਂ ਵੀ ਵੇਖਣਾ ਹੁੰਦਾ ਕੀ ਏ ਰਾਸਤੇ ਕੁਛ ਹੋ ਗਿਆ ਮਾਧੁਰੀ ਦੇ ਮੂੰਹ ਤੇ ਯਾਤਰਾ ਕੀਤੀ ਭਗਵਾਨ ਨਾ ਕਰੇ ਮੈਂ ਵੀ ਇਸੇ ਚਾਅ ਚ ਆਪਣੀ ਬੁੱਢੀ ਨੂੰ ਕਹਿ ਬੈਠਾ ਮੈਂ ਕਿਹਾ ਭਲੀਏ ਲੋਕੇ ਮੈਂ ਸਾਹੀਵਾਲ ਡਰਾਮਾ ਕਰਨ ਚੱਲਾਂ ਜੇ ਰਸਤੇ ਚ ਮੈਨੂੰ ਕੁਛ ਹੋ ਗਿਆ ਐਵੇਂ ਕੁੱਤੇ ਉਹ ਨਾ ਭੌਂਕੀ ਜਾਇਆ ਕਰੋ ਵਿਗੜੀਆਂ ਨੇ ਹਾਂ ਪਿਆਰ ਦਾ ਆਧਾਰ ਕਰਨਾ ਹੋਵੇ ਕੀ ਕਹਿੰਦੇ ਜੇ ਸਿੱਧਾ ਆਈ ਲਵ ਯੂ ਆਈ ਲਵ ਯੂ ਸਾਡੇ ਪਿੰਡਾਂ ਥਾਵਾਂ ਹੀ ਸਿੱਧਾ ਹੀ ਨਸਰੀਨ ਅੱਜ ਲਵ ਯੂ ਦੇਖੋ ਰੋਟੀ ਰੋਟੀ ਲੱਭ ਜਾਓ ਹਾਂ ਰੋਟੀ ਰੋਟੀ ਲੇਕਿਨ ਛੱਡ ਇਹਨਾਂ ਗੱਲਾਂ ਨੂੰ ਇਹ ਤੇ ਗੱਲਾਂ ਹੁੰਦੀਆਂ ਰਹਿਣਗੀਆਂ ਮੁਸਲਮਾਨ ਜਿਹੜੇ ਜਜ਼ਬੇ ਦੇ ਤਹਿਤ ਬੈਠੇ ਨੇ